ਸ਼ੇਰੇ ਪੰਜਾਬ 600 AM ਤੇ ਨਿੱਘਾ ਹਾਰਦਿਕ ਸਵਾਗਤ ਹੈ। ਮੈਂ ਤੁਹਾਡਾ ਮੇਜ਼ਬਾਨ ਹਰਜੀਤ ਸਿੰਘ ਗਿੱਲ। ਹਰਜੀਤ ਸਿੰਘ ਗਿੱਲ ਸ਼ੋਅ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। 10:16 ਹੋਏ ਨੇ ਤੇ 12 ਅਕਤੂਬਰ ਦਾ ਦਿਨ ਹੈ, ਵਰ੍ਹਾ 2022 ਦਾ, ਬੁੱਧਵਾਰ ਹੈ, 26 ਅੱਸੂ ਨਾਨਕਸ਼ੇ ਸੰਮਤ 554। ਨਿੱਘਾ ਹਾਰਦਿਕ ਸਵਾਗਤ ਹੈ ਜੀ। ਲਾਂਗੇ ਪੰਜਾਬ ਨੂੰ ਦੇਸ਼ ਪੰਜਾਬ ਦੇ ਝਰੋਖੇ ਚੋਂ ਸਰ ਨਮਕਿਨ ਸਿੰਘ ਪੱਤੀ ਨਾਲ ਗੱਲਬਾਤ ਹੋਏਗੀ। ਉਸ ਤੋਂ ਬਾਅਦ ਸਰੀ ਦੀਆਂ ਚੋਣਾਂ ਦੇ ਵਿੱਚ ਮੁੱਦੇ ਕੀ ਨੇ, ਮੁੱਦੇ ਜਿਹੜੇ ਵੱਡੇ ਨੇ ਉਹਨਾਂ ਤੋਂ ਅਸੀਂ ਭਟਕ ਕੇ ਸਿਰਫ ਇਸ ਮੁੱਦਿਆਂ 'ਤੇ ਖੜ੍ਹੇ ਹਾਂ। ਵਰਦੀ ਕਿਹੜੀ ਚਾਹੀਦੀ ਹੈ, ਵਰਦੀ ਦਾ ਇਕੱਲਾ ਰੌਲਾ ਸਰੀ ਦੇ ਵਿੱਚ, ਕੋਈ ਹੋਰ ਰੌਲਾ ਨਹੀਂ, ਕੋਈ ਹੋਰ ਇਸ਼ੂ ਨਹੀਂ। ਇਹਦੇ 'ਤੇ ਅੱਜ ਮੈਂ ਗੱਲਬਾਤ ਕਰਨੀ ਚਾਹੁੰਦਾ ਤੁਹਾਡੇ ਨਾਲ। ਤੁਸੀਂ 11:30 ਵਜੇ ਇਸ ਵਿਸ਼ੇ 'ਤੇ ਗੱਲ ਕਰਿਓ ਕਿ ਹੋ ਕੀ ਰਿਹਾ। ਇੰਨਾ ਤੇਜ਼ੀ ਅਤੇ ਇੰਨੀ ਐਡਵਰਟਾਈਜ਼ਮੈਂਟ ਦਾ ਜ਼ੋਰ ਚੜ੍ਹ ਗਿਆ ਕਿ ਸਿਰਫ ਅਤੇ ਸਿਰਫ ਵਰਦੀ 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 ਅਤੇ ਪੁਲਿਸ ਦੀ ਗੱਲ ਹੋ ਰਹੀ ਹੈ। ਹੋਰ ਸਾਡਾ ਕੋਈ ਇਸ਼ੂ ਨਹੀਂ ਕਮਿਊਨਿਟੀ ਦਾ। ਕੀ ਅਸੀਂ ਬਿਲਕੁਲ ਇਸੇ ਤਰ੍ਹਾਂ ਹੀ ਹਰ ਵਾਰ ਵੋਟਾਂ ਦੇ ਵਿੱਚ ਭਲੱਥੇ 'ਚ ਆ ਕੇ ਇਸੇ ਤਰ੍ਹਾਂ ਹੀ ਵੋਟਾਂ ਪਾਵਾਂਗੇ? ਬਈ ਇੱਕ ਮੁੱਦਾ ਲੈ ਲਿਆ, ਜਿੱਧਰ ਨੂੰ ਭੜਕਾਤਾ ਅਤੇ ਉੱਧਰ ਨੂੰ ਹੀ ਤੁਰ ਪਏ। ਸੋ ਇਸ 'ਤੇ ਗੱਲਬਾਤ ਅੱਜ ਕਰਾਂਗੇ। ਕਹਾਣੀ ਰਾਮ ਸਰੂਪ ਅਣਖੀ ਜੀ ਦੀ ਤੁਹਾਡੇ ਸਨਮੁਖ ਹੋਏਗੀ। ਤੁਹਾਨੂੰ ਪੁੱਛਿਆ ਸੀ ਵੀ ਕਿਰਪਾਲ ਕਜ਼ਾਕ ਉਹਨਾਂ ਦੀ ਸੁਣਨੀ ਹੈ ਜਾਂ ਰਾਮ ਸਰੂਪ ਅਣਖੀ ਦੀ। ਤੁਸੀਂ ਰਾਮ ਸਰੂਪ ਅਣਖੀ ਉਹਨਾਂ ਵੱਲ ਵੋਟ ਪਾਈ। ਕਿਰਪਾਲ ਕਜ਼ਾਕ ਦੀਆਂ ਕਹਾਣੀਆਂ ਦਾ ਵੀ ਮੁੱਲ ਨਹੀਂ, ਪਰ ਤੁਹਾਡਾ ਜਿਹੜਾ ਸਵਾਦ ਹੈ ਉਹ ਪੇਂਡੂ ਸੱਭਿਆਚਾਰ, ਪਿੰਡਾਂ ਦੀਆਂ ਗਲੀਆਂ, ਪਿੰਡਾਂ ਦੇ ਵਸੀਮਿਆਂ ਦੇ ਵਿੱਚ ਤੁਰਦਾ ਫਿਰਦਾ। ਕਜ਼ਾਕ ਹੋਣੀ ਵੀ ਪਿੰਡ ਦੀਆਂ ਗੱਲਾਂ ਲਿਖਦੇ ਨੇ, ਪਰ ਉਹਨਾਂ ਦੀ ਵੰਨਗੀ ਹੋਰ ਹੈ। ਉਹ ਰਾਮ ਸਰੂਪ ਅਣਖੀ ਜੀ ਦੀ ਕਹਾਣੀ ਖਾਰਾ ਦੁੱਧ। 604-204-0600 ਆਨ ਏਅਰ ਨੰਬਰ ਹੈ। 6042040600 ਅਤੇ 604-729-1224 ਵਟਸਐਪ 'ਤੇ ਟੈਕਸਟ ਲਈ ਨੰਬਰ ਹੈ। 6047291224 ਇਹ ਮੇਰਾ ਨੰਬਰ ਹੈ ਜਿੱਥੇ ਤੁਸੀਂ ਗੱਲਬਾਤ ਕਰ ਸਕਦੇ ਹੋ। 6047291224 ਵਟਸਐਪ ਟੈਕਸਟ ਲਈ ਮੈਨੂੰ ਵੀ ਸੌਖਾ ਤੁਹਾਡਾ ਜਵਾਬ ਦੇਣਾ। 6047291224 ਹਾਥੀ ਨੂੰ ਕਤੀੜਾਂ ਸਦਾ, ਚੋਰਾਂ ਨੂੰ ਪਤੀੜਾਂ ਸਦਾ, ਆਸ਼ਕਾਂ ਨੂੰ ਪੀੜਾਂ ਸਦਾ ਨੰਜੀ ਰਹਿਣ ਪੈਂਦੀਆਂ। ਪੈ ਜਾਵੇ ਘਾਟਾ ਕਿਤੇ, ਮੁੱਕ ਜਾਵੇ ਆਟਾ ਕਿਤੇ, ਚਿੱਟਾ ਹੋ ਜਾਏ ਝਾਟਾ ਕਿਤੇ, ਕਲਾ ਨਹੀਂ ਟੈਂਦੀਆਂ। ਗਲ ਤਾਈਂ ਕਰਜ਼ ਹੋਵੇ, ਲਾ ਇਲਾਜ ਮਰਜ਼ ਹੋਵੇ, ਨਿਭਾਉਣਾ ਜੇ ਫਰਜ਼ ਹੋਵੇ, ਚੱਕਰੀ ਨਹੀਂ ਪਈਦਾ। ਪੁੱਤਰ ਜੇ ਬਾਹਰਾ ਹੋ ਜੇ, ਗਲਤੀ ਦੁਬਾਰਾ ਹੋ ਜੇ, ਟੱਬਰ ਅਵਾਰਾ ਹੋ ਜੇ, ਸਾਹ ਕੁੱਟ ਲਈਦਾ। ਦਾਜ ਵਾਲੀ ਮੰਗ ਹੋ ਜੇ, ਮੰਗਤੇ ਨੂੰ ਸੰਗ ਹੋ ਜੇ, ਤੇਈਏ ਵਿੱਚ ਖੰਘ ਹੋ ਜੇ, ਰਾਤ ਔਖੀ ਲੱਗਦੀ। ਨੀਤ ਬਦਨੀਤ ਹੋ ਜੇ, ਬੁਢੇਪੇ 'ਚ ਪ੍ਰੀਤ ਹੋ ਜਾਵੇ, ਇੱਜ਼ਤ ਪਲੀਤ ਹੋ ਜੇ, ਢੋਈ ਵੀ ਨਾ ਲੱਭਦੀ, ਢੋਈ ਵੀ ਨਾ ਲੱਭਦੀ। ਹਾਥੀ ਨੂੰ ਕਤੀੜਾਂ ਸਦਾ, ਚੋਰਾਂ ਨੂੰ ਪਤੀੜਾਂ ਸਦਾ, ਆਸ਼ਕਾਂ ਨੂੰ ਪੀੜਾਂ ਸਦਾ, ਨੰਜੀ ਰਹਿਣ ਪੈਂਦੀਆਂ। ਨੰਜੀ ਧਾਲੀਵਾਲ। ਸਰ ਨਮਕਿਨ ਸਿੰਘ ਪੱਤੀ ਜੀ, ਸਵਾਗਤ ਹੈ। ਸਤਿ ਸ੍ਰੀ ਅਕਾਲ। ਸ਼ੁਕਰੀਆ ਜੀ ਗਿੱਲ ਸਾਹਿਬ। ਸਭ ਤੋਂ ਪਹਿਲਾਂ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਗਿੱਲ ਸਾਹਿਬ ਸਤਿ ਸ੍ਰੀ ਅਕਾਲ ਜੀ। ਤੇ ਕੇਰਲਾ ਦੇ ਵਿੱਚ ਕੀ ਖਬਰਾਂ ਆ ਰਹੀਆਂ ਨੇ? 2 ਇਸਤਰੀਆਂ ਦੀ ਜਿਹੜੀ ਬਲੀ ਦੇਣ ਦੀ ਗੱਲ ਚੱਲ ਪਈ, ਕਿੱਥੇ ਬਲੀ ਦੇਤੀ? ਆ ਸਮੇਂ 'ਚ ਵੀ ਬਲੀ ਦੇਈ ਜਾਂਦੇ ਆ ਜੀ। ਗਿੱਲ ਸਾਹਿਬ, ਬੜੀ ਮੰਦਭਾਗੀ ਘਟਨਾ ਇਹ ਕੇਰਲਾ ਤੋਂ ਸਾਹਮਣੇ ਆਈ ਹੈ। ਕੇਰਲਾ ਦੇ ਵਿੱਚ ਦਿਲ ਦਹਿਲਾਉਣ ਵਾਲਾ ਮਾਮਲਾ 21ਵੀਂ ਸਦੀ ਦੇ ਵਿੱਚ ਹੀ। ਇਹ 2 ਔਰਤਾਂ ਨੂੰ ਕਤਲ ਕੀਤਾ ਗਿਆ। ਕਤਲ ਵੀ ਗਿੱਲ ਸਾਹਿਬ ਬੜੀ ਬੇਰਹਿਮੀ ਦੇ ਨਾਲ ਕੀਤਾ ਗਿਆ। ਉਹਨਾਂ ਦੇ ਸਰੀਰ ਦੇ ਵਿੱਚੋਂ ਖੂਨ ਵਹਿਣ ਦਿੱਤਾ ਗਿਆ ਔਰ ਉਹਨਾਂ ਨੂੰ ਕੋਹ ਕੇ ਮਾਰਿਆ ਗਿਆ। ਬਲੀ ਦੇਣ ਦਾ ਤਰੀਕਾ ਮਤਲਬ ਇਹ ਸੀ ਕਿ ਪਹਿਲਾਂ ਉਹਨਾਂ ਦੀਆਂ ਛਾਤੀਆਂ ਵੱਡੇ ਜਾਣ ਦੀ ਗੱਲ ਆ ਜਿਹੜੀ ਉਹ ਸਾਹਮਣੇ ਆਈ ਹੈ ਔਰ ਖੂਨ ਦੇ ਵਹਿਣ ਕਰਕੇ ਉਹਨਾਂ ਦੀ ਮੌਤ ਹੋਈ। ਉਸ ਤੋਂ ਬਾਅਦ ਉਹਨਾਂ ਦੇ ਸਰੀਰ ਦੇ ਟੁਕੜੇ ਕੀਤੇ ਗਏ। ਇੱਕ ਔਰਤ ਦੇ ਸਰੀਰ ਦੇ 56 ਟੁਕੜੇ ਨੇ ਜਿਹੜੇ ਪੁਲਿਸ ਨੂੰ ਉਹ ਮਿਲੇ ਨੇ। ਉਸ ਤੋਂ ਬਾਅਦ ਇਹ ਵੀ ਹੈ ਕਿ ਤਾਂਤਰਿਕ ਨੇ ਜਿਹੜਾ ਟੂਣੇ ਟਾਮਣ ਕਰਦਾ ਸੀ, ਜਿਹਨੇ ਇੱਕ ਪਤੀ ਪਤਨੀ ਨੂੰ ਮਨਾਇਆ ਕਿ ਤੁਹਾਡੇ ਕੋਲੇ ਦੌਲਤ ਆਊ, ਸ਼ੋਹਰਤ ਆਊ, ਤੁਸੀਂ ਇੱਕ ਬਲੀ ਦਿਓ ਕਿਸੇ ਔਰਤ ਦੀ। ਔਰ ਉਹ ਤਾਂਤਰਿਕ ਆ ਜਿਹੜਾ ਖੁਦ ਇੱਕ 75 ਸਾਲਾ ਔਰਤ ਦੇ ਨਾਲ ਰੇਪ ਦੇ ਮਸਲੇ 'ਚ ਜੇਲ੍ਹ 'ਚ ਬੰਦ ਰਿਹਾ ਸੀ ਔਰ ਹੁਣ ਉਹ ਜੇਲ੍ਹ ਤੋਂ ਬਾਹਰ ਆਇਆ ਹੋਇਆ ਸੀ। ਉਹ ਤਾਂਤਰਿਕ ਨੇ ਕਿਹਾ ਕਿ ਮੇਰਾ ਪਹਿਲਾ ਮਸਲਾ ਥੋੜ੍ਹੀ ਆ, ਮੈਂ ਤਾਂ ਪਹਿਲਾਂ ਵੀ ਬਹੁਤ ਸਾਰੇ ਲੋਕਾਂ ਨੂੰ ਇਹ ਸਲਾਹ ਦੇ ਕੇ ਇਹ ਕੰਮ ਕਰਾਇਆ ਔਰ ਦੇਖੋ ਉਹਨਾਂ ਕੋਲੇ ਦੌਲਤ, ਸ਼ੋਹਰਤ, ਪੈਸਾ ਗਾ ਜਿਹੜਾ ਉਹ ਆਇਆ, ਤੁਹਾਡੇ ਕੋਲੇ ਵੀ ਆਊਗਾ। ਔਰ ਪਤੀ ਪਤਨੀ ਕੇਰਲਾ ਦੇ ਰਹਿਣ ਵਾਲੇ ਉਹਦੇ ਝਾਂਸੇ 'ਚ ਆਏ ਜਾਂ ਉਹਦੇ ਆਪਣੀ ਇਛਾਵਾਂ ਦੀ ਪੂਰਤੀ ਦੇ ਲਈ ਉਹਨਾਂ ਨੇ ਪਹਿਲਾਂ ਇੱਕ ਔਰਤ ਨੂੰ ਅਗਵਾ ਕੀਤਾ, ਉਹਦਾ
ਬੇਰਹਿਮੀ ਦੇ ਨਾਲ ਕਤਲ ਕੀਤਾ, ਟੁਕੜੇ ਕੀਤੇ। ਔਰ ਉਸ ਤੋਂ ਬਾਅਦ ਇਹ ਵੀ ਖਦਸ਼ਾ ਪੁਲਿਸ ਨੇ ਜ਼ਾਹਿਰ ਕੀਤਾ ਕਿ ਹੋ ਸਕਦਾ ਇਹਨਾਂ ਨੇ ਉਹਨਾਂ ਔਰਤਾਂ ਦੇ ਮਾਸ ਦੇ ਪੀਸ ਵੀ ਕੁਝ ਖਾਧੇ ਹੋਣ, ਜਿਵੇਂ ਤਾਂਤਰਿਕ ਨੇ ਕਿਹਾ ਹੋਵੇ। ਫਿਰ ਉਸ ਤੋਂ ਬਾਅਦ ਉਹਨਾਂ ਨੇ ਦੂਜੀ ਔਰਤ ਨੂੰ ਅਗਵਾ ਕੀਤਾ, ਉਹਦਾ ਕਤਲ ਕੀਤਾ। ਦੂਜੀ ਔਰਤ 52 ਸਾਲਾਂ ਦੀ ਸੀ, ਤਾਮਿਲਨਾਡੂ ਦੀ ਰਹਿਣ ਵਾਲੀ ਸੀ। ਦੋਨਾਂ ਔਰਤਾਂ ਦੇ ਵਿੱਚ ਇੱਕ ਗੱਲ ਸੇਮ ਸੀ ਕਿ ਦੋਨੇ ਲਾਟਰੀ ਵੇਚਣ ਦਾ ਕੰਮ ਕਰਦੀਆਂ ਸੀਗੀਆਂ। ਕੇਰਲਾ ਦੇ ਵਿੱਚ ਲਾਟਰੀਆਂ ਵੇਚਣ ਦਾ ਕੰਮ ਵੱਖ-ਵੱਖ ਥਾਵਾਂ ਦੇ ਉੱਤੇ ਕਰਦੀਆਂ ਸੀਗੀਆਂ। ਇੱਕ 49 ਸਾਲਾਂ ਦੀ ਰੋਜ਼ਲਿਨ ਸੀ, ਉਹ ਵੀ ਲਾਟਰੀਆਂ ਵੇਚਣ ਦਾ ਕੰਮ ਕਰਦੀ ਸੀ। ਤੇ ਦੂਸਰੀ 52 ਸਾਲਾਂ ਦੀ ਪਦਮਾ ਸੀ, ਜਿਹੜੀ ਤਾਮਿਲਨਾਡੂ ਦੀ ਰਹਿਣ ਵਾਲੀ ਸੀ। ਕੇਰਲਾ ਦੇ ਵਿੱਚ ਜਾ ਕੇ ਉਹ ਇਹ ਕੰਮ ਕਰਦੀ ਸੀ। ਕੇਰਲਾ ਦੇ ਵਿੱਚ ਹੁਣ ਇਹ ਕਤਲ ਦਾ ਮਾਮਲਾ ਸਾਹਮਣੇ ਆਇਆ। 3 ਵਿਅਕਤੀਆਂ ਨੂੰ, ਤਾਂਤਰਿਕ ਤੇ ਪਤੀ ਪਤਨੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈਗਾ। ਪੁਲਿਸ ਮੁਤਾਬਕ ਇਹ ਮਸਲਾ ਇਨਸਾਨੀ ਬਲੀ ਦੇਣ ਦਾ ਜਿਹੜਾ ਉਹ ਹੈਗਾ। ਔਰ ਇੱਕ ਜੋੜਾ ਤੇ ਇੱਕ ਵਿਅਕਤੀ ਹੈ ਜਿਹੜਾ ਉਹਨਾਂ ਤੋਂ ਹੋਰ ਪੁੱਛ ਪੜਤਾਲ ਆ ਜਿਹੜੀ ਕੀਤੀ ਜਾ ਰਹੀ ਆ। ਅੰਧ ਵਿਸ਼ਵਾਸ, ਤਾਂਤਰਿਕ ਟੂਣੇ ਟਾਮਣ ਇਹਦੀ ਜਿਹੜੀ ਬੁਨਿਆਦ ਹੈ, ਜਿਹੜੀ ਇਹਦੀ ਜੜ ਹੈਗੀ, ਉਹ ਦੱਸੀ ਜਾ ਰਹੀ ਹੈ। ਕੁਛ ਮਹੀਨੇ ਗਿੱਲ ਸਾਹਿਬ ਪਤਾ ਹੀ ਨਹੀਂ ਲੱਗਿਆ, ਅੱਜ ਮਸਲਾ ਖੁੱਲ ਕੇ ਸਾਹਮਣੇ ਆਇਆ ਇਹ ਅਸਲੀ ਰੂਪ ਦੇ ਵਿੱਚ। ਜੀ ਕਮਾਲ ਹੋ ਗਈ। ਅੱਛਾ, ਟੀਨੂ ਦੀ ਕੀ ਖਬਰ ਹੈ? ਟੀਨੂ ਕਿੱਥੇ ਹੈ? ਗਿੱਲ ਸਾਹਿਬ, ਟੀਨੂ ਦੇ ਬਾਰੇ ਤਾਂ ਇਹ ਜੋ ਜਾਣਕਾਰੀਆਂ ਮਿਲ ਰਹੀਆਂ ਕਿ ਉਹ ਵਿਦੇਸ਼ ਭੱਜ ਗਿਆ। ਚਲੋ ਜੀ, ਇਹ ਜਾਣਕਾਰੀ ਆ ਰਹੀ ਹੈ ਕਿ ਸ਼ਾਇਦ ਉਹ ਅਫਰੀਕਾ ਦੌੜ ਗਿਆ ਭੇਸ ਬਦਲ ਕੇ। ਔਰ ਪੁਲਿਸ ਤਾਂ ਗਿੱਲ ਸਾਹਿਬ ਅਸਲ 'ਚ ਟੱਕਰਾਂ ਹੀ ਹੋਰ ਥਾਂ ਮਾਰ ਰਹੀ ਆ। ਜਿਹੜੀ ਕੁੜੀ ਜਤਿੰਦਰ ਕੌਰ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ, ਜਿਹੜੀ ਕੁੜੀ ਉਹਦੀ ਗਰਲਫ੍ਰੈਂਡ ਹੈ ਜਿਹਨੂੰ ਉਹ ਮਿਲਣ ਗਿਆ ਸੀ, ਉਹ ਕੁੜੀ ਤਾਂ ਆਪ ਕਹਿ ਰਹੀ ਹੈ, ਕਹਿੰਦੇ ਪੁਲਿਸ ਦੇ ਕੋਲੇ ਰੋ ਰੋ ਕੇ ਵੀ ਮੇਰੇ ਨਾਲ ਵੀ ਧੋਖਾ ਕਰ ਗਿਆ। ਉਹ ਕਹਿੰਦੀ ਮੈਨੂੰ ਕਿਹਾ ਸੀ ਇੱਥੋਂ, ਮੈਂ ਭੱਜਣ 'ਚ ਮਦਦ ਕੀਤੀ, ਵੀ ਮੈਂ ਇੱਥੋਂ ਚੱਲਿਆ ਰਾਜਸਥਾਨ, ਆਪਾਂ ਕੱਲ੍ਹ ਨੂੰ ਮਿਲਾਂਗੇ ਬੰਬੇ, ਉੱਥੋਂ ਆਪਾਂ ਵਿਦੇਸ਼ ਨੂੰ ਭੱਜਾਂਗੇ। ਉਹ ਰੂਟ ਚੇਂਜ ਕਰ ਗਿਆ ਆਪਦਾ। ਉਹ ਕੁੜੀ ਉਹਨੂੰ ਬੰਬੇ ਡੀਕੀ ਗਈ, ਤਾਂ ਹੀ ਉਹ ਪੁਲਿਸ ਦੀ ਗ੍ਰਿਫਤ ਦੇ ਵਿੱਚ ਆ ਗਈ। ਨਹੀਂ ਉਹ ਵੀ ਨਿਕਲ ਜਾਂਦੀ, ਜੇ ਉਹ ਲਿਜਾਣੀ ਚਾਹੁੰਦਾ ਨਾਲ ਲਿਜਾ ਸਕਦਾ ਸੀ ਕਿਸੇ ਹੋਰ ਰੂਟ ਰਾਹੀਂ। ਉਹ ਬੰਬਈ ਦੇ ਵਿੱਚ ਡੀਕੀ ਗਈ ਉਹਨੂੰ ਕਿ ਉਹ ਆਊਗਾ ਔਰ ਜੋ ਉਹਨਾਂ ਦੇ ਪਹਿਲਾਂ ਵਾਅਦੇ ਕੀਤੇ ਹੋਣਗੇ ਉੱਧਰ ਨੂੰ ਤੁਰਾਂਗੇ, ਲੇਕਿਨ ਉਹ ਉੱਥੇ ਗਿਆ ਹੀ ਨਹੀਂ। ਇੰਨਾ ਤੇਜ਼ ਤਰਾਰ ਬੰਦਾ ਗਿੱਲ ਸਾਹਿਬ ਜਿਹੜਾ ਇਹ ਦੀਪਕ ਟੀਨੂ ਹੈ, ਪਹਿਲਾਂ ਹੀ ਪੁਲਿਸ ਦੀ ਗ੍ਰਿਫਤ ਦੇ ਵਿੱਚੋਂ ਭੱਜਿਆ ਹੋਇਆ ਇੱਕ ਵਾਰ। ਔਰ ਉਹਨੂੰ ਪਤਾ ਹੈ ਪੁਲਿਸ ਕਿਵੇਂ ਟਰੇਸ ਕਰਦੀ ਆ, ਲੋਕੇਸ਼ਨਾਂ ਚੇਂਜ ਕਰਦਾ, ਉਹ ਕਿਸੇ ਨੂੰ ਭੇਤ ਨਹੀਂ ਦਿੰਦਾ। ਇਸ ਤਰੀਕੇ ਦੇ ਨਾਲ ਨਿਕਲ ਗਿਆ। ਹੁਣ ਪੁਲਿਸ ਨੇ ਜਿਹੜਾ ਪ੍ਰਿਤਪਾਲ ਸਿੰਘ CIA ਦਾ ਸਬ ਇੰਸਪੈਕਟਰ ਇੰਚਾਰਜ CIA ਸਟਾਫ ਦਾ ਮਾਨਸਾ ਦਾ ਸਾਬਕਾ, ਉਹਨੂੰ ਅੱਜ ਕੋਰਟ 'ਚ ਪੇਸ਼ ਕੀਤਾ ਸੀ। ਕੋਰਟ ਨੇ ਉਹਦਾ ਰਿਮਾਂਡ ਨਹੀਂ ਦਿੱਤਾ ਅੱਗੇ ਪੁਲਿਸ ਨੂੰ ਔਰ ਜੇਲ੍ਹ ਭੇਜ ਦਿੱਤਾ ਉਹਨੂੰ 14 ਦਿਨ ਦੇ ਲਈ। ਜਿਹੜੇ 3 ਵਿਅਕਤੀ ਲੁਧਿਆਣਾ ਤੋਂ ਗ੍ਰਿਫਤਾਰ ਕੀਤੇ ਸੀ ਉਹਨਾਂ ਨੂੰ ਮਾਨਸਾ ਦੀ ਕੋਰਟ 'ਚ ਪੇਸ਼ ਕੀਤਾ ਗਿਆ। ਉਹਨਾਂ ਦਾ 7 ਦਿਨ ਦਾ ਪੁਲਿਸ ਰਿਮਾਂਡ ਹੈਗਾ ਜਿਹੜਾ ਪੁਲਿਸ ਨੂੰ ਮਿਲ ਗਿਆ। ਹੁਣ ਪੁਲਿਸ ਉਹਨਾਂ ਤੋਂ ਪੁੱਛਗਿੱਛ ਕਰ ਰਹੀ ਆ, ਜਿਹੜੀ ਉਹਦੀ ਗਰਲਫ੍ਰੈਂਡ ਆ ਉਹ ਤੋਂ ਪੁੱਛਗਿੱਛ ਕਰ ਰਹੀ ਆ। ਹੁਣ ਪੁਲਿਸ ਦੀਆਂ ਤੰਦਾਂ ਇਹ ਵੀ ਨੇ ਵੀ ਉਹਦੀ ਗਰਲਫ੍ਰੈਂਡ ਹੋਰ ਵੀ ਇੱਕ ਹੋ ਸਕਦੀ, ਹੋ ਸਕਦਾ ਉਹਨੂੰ ਵਿਦੇਸ਼ ਲੈ ਗਿਆ ਹੋਵੇ। ਤਾਂ ਪੁਲਿਸ ਇਸ ਮਸਲੇ ਦੇ ਵਿੱਚ ਅਸਲ ਦੇ ਵਿੱਚ ਬਹੁਤ ਪਿੱਛੇ ਆ। ਗੈਂਗਸਟਰਾਂ ਦੇ ਸੋਚਣ ਦਾ ਤਰੀਕਾ, ਗੁੰਡੇ ਬਦਮਾਸ਼ ਕਿਵੇਂ ਚੱਲਦੇ ਨੇ, ਉਹਨਾਂ ਦੇ ਕੋਲੇ ਕਿੱਦਾਂ ਦੇ ਹਥਿਆਰ ਨੇ, ਕਿਵੇਂ ਪੁਲਿਸ ਦੇ ਵਿੱਚ ਉਹਨਾਂ ਦੇ ਬੰਦੇ ਫਿੱਟ ਕੀਤੇ ਹੋਏ ਨੇ। ਬੰਦੇ ਤਾਂ ਏਜੰਸੀਆਂ ਫਿੱਟ ਕਰਦੀਆਂ ਹੁੰਦੀਆਂ ਸੀ, ਉਹ ਅਗਲੇ ਪੁਲਿਸ 'ਚ ਫਿੱਟ ਕਰੀ ਬੈਠੇ ਨੇ ਗੈਂਗਸਟਰ। ਤਾਂ ਇਹ ਜਿਹੜਾ ਪੂਰੇ ਦਾ ਪੂਰਾ ਤਾਣਾ ਬਾਣਾਗਾ, ਇਹ ਤਾਣੇ ਬਾਣੇ ਨੂੰ ਸਮਝਣ ਦੇ ਲਈ ਸਰਕਾਰ ਕੋਲੇ ਜ਼ਿੰਮੇਵਾਰ ਬੰਦੇ ਚਾਹੀਦੇ ਆ, ਤਜਰਬੇਕਾਰ ਅਫਸਰ ਚਾਹੀਦੇ ਨੇ। ਲੇਕਿਨ ਗੱਲ ਇਹ ਹੈ ਗਿੱਲ ਸਾਹਿਬ, ਇਹਨਾਂ ਦਾ ਧਿਆਨ ਹੀ ਨਹੀਂ ਪੰਜਾਬ 'ਚ। ਨਹੀਂ, ਮੁੱਖ ਮੰਤਰੀ ਸਾਹਿਬ ਗੁਜਰਾਤ ਤੁਰੇ ਫਿਰਦੇ ਨੇ, ਮੰਤਰੀ ਇਹਨਾਂ ਦੇ ਦਿੱਲੀ ਜਾ ਕੇ ਤਰੀਕਾਂ ਭੁਗਤਦੇ ਫਿਰਦੇ ਨੇ ਆਪਦੀ ਹਾਈ ਕਮਾਂਡ ਦੇ ਕੋਲੇ। ਤਾਂ ਇਸ ਤਰ੍ਹਾਂ ਨਹੀਂ ਕੰਮ ਚੱਲਣਾ ਜੀ। ਉਹ ਜਿਹੜੀ ਹੁਣ ਰਹਿ ਗਈ ਫੜੀ ਫਿਰਦੇ ਨੇ, ਨਾ ਸੁੱਤੀ ਨਾ ਕੱਤਿਆ ਜੀ ਨੇ, ਉਹ ਕੀ ਉਹਨੇ ਕੀ ਖੱਟਿਆ ਇਹਦੇ ਵਿੱਚੋਂ? ਯਾਰ ਤਾਂ ਉੱਡ ਗਿਆ ਤੇ ਫਿਰੇ ਗੇੜੇ ਕੱਢਦੀ ਹੁਣ ਜੇਲ੍ਹਾਂ ਦੇ ਵਿੱਚ ਖਟਮਲ ਖਾਣਗੇ ਤੇ ਸੜੇ ਹੋਏ ਭੂਰੇ ਲੈ ਕੇ ਪਊ, ਪਤਾ ਲੱਗੂ ਵੀ ਕੀ ਕਹਿੰਦੀ ਆਸ਼ਕੀ। ਤੇ ਨਾਲ ਹੀ ਇਹ ਦੱਸਿਓ ਬਈ ਜਿਹੜਾ ਬਾਬਾ ਸਿਰਸੇ ਵਾਲਾ ਉਹ ਫੇਰ ਆ ਰਿਹਾ ਜੀ ਬਾਹਰ, ਹੋ ਗਈ ਜ਼ਮਾਨਤ ਜੀ? ਜੀ ਜੀ ਨਾ ਰਿਹਾ, ਕੁਛ ਪੈਰੋਲ ਮਿਲੀ ਹੈ? ਅੱਛਾ ਜੀ ਜੀ, ਉਹਨੂੰ ਪੈਰੋਲ ਮਿਲ ਰਹੀ ਹੈ ਜੀ। ਉਹਨੂੰ ਮਨਜ਼ੂਰੀ ਦੇਤੀ ਗ੍ਰਹਿ ਵਿਭਾਗ ਨੇ। ਗ੍ਰਹਿ ਵਿਭਾਗ ਜਦੋਂ ਮਨਜ਼ੂਰੀ ਦੇ ਤੇ ਸਾਰੀ ਕਾਰਵਾਈ ਹੋ ਗਈ ਹੈਗੀ ਲੋਕਲ ਲੈਵਲ ਦੇ ਉੱਤੇ। 40 ਦਿਨ ਦੇ ਲਈ ਉਹਨੂੰ 1 ਅੱਧੇ ਦਿਨ ਦੇ ਵਿੱਚ ਛੱਡਿਆ ਜਾ ਰਿਹਾ ਹੈਗਾ। ਇਹ ਪੂਰੀ ਦੀ ਪੂਰੀ ਤਿਆਰੀ ਹੋ ਚੁੱਕੀ ਆ। ਸੋ ਇਹ ਗਿੱਲ ਸਾਹਿਬ ਅਸਲ ਦੇ ਵਿੱਚ ਪਿਛਲੇ ਦਿਨਾਂ ਤੋਂ ਰਿਪੋਰਟਾਂ ਆ ਰਹੀਆਂ ਸੀ, ਇਹਦਾ ਜਿਹੜਾ ਪਰਿਵਾਰ ਹੈ, ਪਰਿਵਾਰ ਦਾ ਵੱਡਾ ਹਿੱਸਾ, ਬੇਟੀਆਂ ਬੇਟਾ, ਉਹ ਵਿਦੇਸ਼ ਮੂਵ ਕਰ ਗਿਆ ਸੀ ਪਿਛਲੇ ਦਿਨਾਂ ਦੇ ਵਿੱਚ। ਹਨੀਪ੍ਰੀਤ ਦਾ ਨਾਂ ਗਾ ਜਿਹੜਾ, ਜਿਵੇਂ ਦੇਸੀ ਭਾਸ਼ਾ 'ਚ ਕਹਿਣਾ, ਰਾਸ਼ਨ ਕਾਰਡ ਤੇ ਚੜ੍ਹ ਗਿਆ ਸੀਗਾ। ਉਹਨੂੰ ਇਹਨੇ ਮਤਲਬ ਧਰਮ ਦੀ ਧੀ ਜਿਹੜਾ ਉਹਦੇ ਤੇ ਲਿਖਿਆ। ਔਰ ਉਸ ਤੋਂ ਬਾਅਦ ਜਿਹੜੀ ਡੇਰੇ ਦੀ ਮੈਨੇਜਮੈਂਟ ਆ ਉਹ 'ਚ ਵੀ ਚੇਂਜ ਕੀਤੀ ਗਈ ਪਿਛਲੇ ਦਿਨਾਂ ਦੇ ਵਿੱਚ। ਉਹ 'ਚ ਵੀ ਹਨੀਪ੍ਰੀਤ ਨੂੰ ਵੱਧ ਜਿਹੜੀਆਂ
ਅਹਿਮੀਅਤਾਂ ਉਹ ਦਿੱਤੀਆਂ ਗਈਆਂ। ਉਦੋਂ ਹੀ ਲੱਗਦਾ ਸੀਗਾ ਕਿ ਡੇਰਾ ਮੁਖੀ ਹੈ ਜਿਹੜਾ ਬਹੁਤ ਜਲਦ ਬਾਹਰ ਆ ਰਿਹਾ ਹੈ, ਔਰ ਬਾਹਰ ਆਉਣ ਤੋਂ ਬਾਅਦ ਡੇਰਾ ਮੁਖੀ ਦੁਬਾਰੇ ਫਿਰ ਆਪਦੇ ਪੈਰੋਕਾਰਾਂ ਨੂੰ ਇਕਜੁੱਟ ਕਰਨ ਵਾਲੇ ਪਾਸੇ ਨੂੰ ਵਧੂਗਾ। ਤਾਂ ਉਹਦੇ ਤੋਂ ਤੁਸੀਂ ਦੇਖੋ ਕਿ ਬਹੁਤ ਥੋੜੇ ਦਿਨਾਂ ਦੇ ਵਿੱਚ ਪੁਲਿਸ ਨੇ ਔਰ ਵਿਭਾਗ ਨੇ ਜਿਹੜਾ ਇੱਕ ਵੱਡੀ ਕਾਰਵਾਈ ਕਰਦਿਆਂ ਗ੍ਰਹਿ ਵਿਭਾਗ ਤੋਂ ਮਨਜ਼ੂਰੀ ਵੀ ਲੈ ਲਈ 40 ਦਿਨਾਂ ਦੀ ਪੈਰੋਲ ਦੀ, ਤੇ DC ਤੋਂ ਹੋਰ ਸਾਰੇ ਪਾਸਿਓਂ ਜਿਹੜੇ ਨੇ ਕਾਰਵਾਈਆਂ ਵੀ ਪੂਰੀਆਂ ਕਰ ਲਈਆਂ। ਔਰ ਇਸ ਤੋਂ ਪਹਿਲਾਂ ਵੀ 2 ਵਾਰ ਇਹਨੂੰ ਪੈਰੋਲ ਮਿਲ ਚੁੱਕੀ ਹੈ। ਪਹਿਲੀ ਵਾਰ ਹਰਿਆਣਾ ਸਰਕਾਰ ਨੇ ਫਰਵਰੀ ਦੇ ਵਿੱਚ ਇਹਨੂੰ ਪੈਰੋਲ ਦਿੱਤੀ ਸੀ, ਜਦੋਂ ਪੈਰੋਲ ਦੇ ਉੱਤੇ ਬਾਹਰ ਆਇਆ ਜੈਡ ਪਲੱਸ ਸੁਰੱਖਿਆ ਦਿੱਤੀ ਆ, ਗਨਮੈਨ ਦਾ ਕਾਫਲੇ, ਗੱਡੀਆਂ ਸਰਕਾਰੀ ਆਸੇ ਪਾਸੇ। ਉਸ ਤੋਂ ਬਾਅਦ ਦੂਜੀ ਵਾਰ ਜੁਲਾਈ ਮਹੀਨੇ ਦੇ ਵਿੱਚ ਪੈਰੋਲ ਦਿੱਤੀ ਸੀ। ਪਹਿਲੀ ਵਾਰ ਪੰਜਾਬ ਇਲੈਕਸ਼ਨ ਵੇਲੇ ਦਿੱਤੀ ਸੀ, ਦੂਜੀ ਵਾਰ ਗਿੱਲ ਸਾਹਿਬ ਜਿਹੜੀ ਹੈਗੀ ਉਹ ਵੀ ਇਲੈਕਸ਼ਨ ਸੀਗੀ, ਉਹਦੇ ਕਰਕੇ ਪੈਰੋਲ ਦਿੱਤੀ ਸੀ। ਉਹ ਪੰਜਾਬ ਤੋਂ ਬਾਹਰ ਸੀ ਇਲੈਕਸ਼ਨ, ਉਦੋਂ ਮਹੀਨੇ ਦੀ ਦਿੱਤੀ ਸੀ। ਯੂਪੀ ਦੇ ਬਾਗਪਤ ਆਸ਼ਰਮ ਦੇ ਵਿੱਚ ਉਦੋਂ ਰਿਹਾ ਸੀਗਾ। ਔਰ ਹੁਣ ਤੀਜੀ ਵਾਰ ਜਿਹੜਾ 40 ਦਿਨ ਦੇ ਰਹੀਏ ਪੈਰੋਲ ਦੇ ਉੱਤੇ ਆ ਰਿਹਾ। ਹੁਣ ਵੀ ਉਹ ਯੂਪੀ ਦੇ ਬਾਗਪਤ ਜਿਹੜਾ ਆਸ਼ਰਮ ਹੈ ਉੱਥੇ ਰਹੇਗਾ। ਇਹ ਪੂਰੀ ਦੀ ਪੂਰੀ ਬਿਆਨਬੰਦੀ ਹੋ ਚੁੱਕੀ ਆ। ਹੁਣ ਇਹ ਜਿਹੜੀ ਸਭ ਤੋਂ ਮੰਦਭਾਗੀ ਗੱਲ ਇਹ ਹੈ ਕਿ ਇੱਕ ਪਾਸੇ ਉਹ ਲੋਕ ਨੇ ਜਿਹੜੇ 26 ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ, ਬੰਦੀ ਸਿੰਘ, ਔਰ ਉਹਨਾਂ ਨੂੰ ਅਜੇ ਤੱਕ ਪੈਰੋਲ ਨਹੀਂ ਦਿੱਤੀ ਜਾ ਰਹੀ। ਜੇ ਕੇਂਦਰ ਸਰਕਾਰ ਕੋਲੇ ਮਸਲਾ ਗਿਆ ਤਾਂ ਲਾ ਐਂਡ ਆਰਡਰ ਦਾ ਮਸਲਾ ਕੀ ਗੱਲ ਵੀ ਇਹਨੂੰ ਜੈਡ ਪਲੱਸ ਸੁਰੱਖਿਆ ਦੇ ਕੇ, ਇੰਨੇ ਗਨਮੈਨ ਦੇ ਕੇ, ਇੰਨੀਆਂ ਗੱਡੀਆਂ, ਤੇਲ, ਸਾਰੇ ਖਰਚੇ ਦੇ ਕੇ ਇਹਨੂੰ ਜਿਸ ਤਰੀਕੇ ਦੇ ਨਾਲ ਗੈਸਟ ਹਾਊਸਾਂ ਦੇ ਵਿੱਚ ਰੱਖਿਆ ਜਾ ਰਿਹਾ ਗਾ, ਤਾਂ ਦੂਜੇ ਪਾਸੇ ਜਿਹੜੇ ਸਿਆਸੀ ਕੈਦੀ ਨੇ, ਪੋਲੀਟੀਕਲ ਪ੍ਰਿਜ਼ਨਰ, ਔਰ ਉਹਨਾਂ ਨੂੰ ਜਿਹੜਾ ਗਾ ਉਹ ਰਿਹਾ ਨਹੀਂ ਕੀਤਾ ਜਾ ਰਿਹਾ, ਪੈਰੋਲ ਵੀ ਨਹੀਂ ਦਿੱਤੀ ਜਾ ਰਹੀ। ਸੋ ਇਹ ਦੋਹਰਾ ਪੈਮਾਨਾ ਹੈਗਾ। ਉਮਰ ਕੈਦ ਤਾਂ ਗਿੱਲ ਸਾਹਿਬ ਸਾਰਿਆਂ ਨੂੰ ਬਰਾਬਰ ਹੋਣੀ ਚਾਹੀਦੀ ਹੈ। ਜੇ ਉਮਰ ਕੈਦ ਹੈ, ਇੱਕ ਪਾਸੇ ਪਿੰਕੀ ਕੈਦ ਕਰਕੇ ਥੋੜੇ ਦਿਨ ਨਾਭਾ ਦੀ ਓਪਨ ਜੇਲ੍ਹ 'ਚ ਲਾਏ, ਉਦੋਂ ਬਾਅਦ ਬਾਹਰ। ਸੰਜੇ ਦੱਤ, ਸਲਮਾਨ ਖਾਨ ਦੇ ਮਸਲੇ ਤੇ ਕੇਸ ਹੋਰ ਹੈ, ਗੁਰਮੀਤ ਰਾਮ ਰਹੀਮ ਦੇ ਮਸਲੇ ਤੇ ਹੋਰ ਹੈ, ਤੇ ਜਦੋਂ ਉਹੀ ਜਿਹੜੇ ਨੇ ਉਹ ਪੋਲੀਟੀਕਲ ਪ੍ਰਿਜ਼ਨਰ ਨੇ ਫਿਰ ਮਸਲਾ ਹੋਰ ਹੈ। ਸੋ ਇਸ ਕਰਕੇ ਦੋਹਰਾ ਪੈਮਾਨਾ ਹੈਗਾ ਜੀ। ਭਾਰਤ ਭੂਸ਼ਣ ਆਸ਼ੂ ਦਾ ਕਿਹੜਾ ਚੇਲਾ ਫੜਿਆ ਫਿਰ? ਜੀ ਗਿੱਲ ਸਾਹਿਬ, ਭਾਰਤ ਭੂਸ਼ਣ ਆਸ਼ੂ ਦਾ ਅੱਜ ਇੱਕ ਨਵਾਂ ਚੇਲਾ ਫੜਿਆ। ਭਾਰਤ ਭੂਸ਼ਣ ਆਸ਼ੂ ਵੀ ਖੁਦ ਰਿਮਾਂਡ ਦੇ ਉੱਤੇ ਦੁਬਾਰੇ ਚੱਲ ਰਿਹਾ ਗਾ। ਪਿਛਲੇ ਦਿਨਾਂ ਦੇ ਵਿੱਚ ਘੇਰਾ ਤਾਂ ਜੇਲ੍ਹ ਦੇ ਵਿੱਚ ਜਾ ਕੇ ਜੇਲ੍ਹ ਦੀਆਂ ਗਿੱਲ ਸਾਹਿਬ ਇਹ ਲੱਗ ਗਿਆ ਸੀ ਸਲਾਬੀਆਂ ਖਾਣ। ਉਸ ਤੋਂ ਬਾਅਦ ਹੁਣ ਪੁਲਿਸ ਆ ਗਈ ਜਿਹੜੀ ਦੁਬਾਰੇ ਇਹਨੂੰ ਭਾਰਤ ਭੂਸ਼ਣ ਆਸ਼ੂ ਨੂੰ ਰਿਮਾਂਡ ਦੇ ਉੱਤੇ ਲੈ ਕੇ ਆਈ ਆ। ਦੁਬਾਰੇ ਫਿਰ ਇਹ ਤੋਂ ਪੁੱਛਗਿੱਛ ਆ ਜਿਹੜੀ ਉਹ ਕੀਤੀ ਜਾ ਰਹੀ ਆ। ਉਸੇ ਪੁੱਛਗਿੱਛ ਦੇ ਦੌਰਾਨ ਜਿਹੜਾ ਗਾ ਭਾਰਤ ਭੂਸ਼ਣ ਆਸ਼ੂ ਦਾ ਸਭ ਤੋਂ ਨੇੜਲਾ ਬੰਦਾ ਜਿਹੜਾ ਸਣੀ ਭੱਲਾ ਲੁਧਿਆਣੇ ਦਾ ਇੱਕ ਮਸ਼ਹੂਰ ਕਾਰੋਬਾਰੀ ਹੈ, ਔਰ ਵਿਜੀਲੈਂਸ ਨੇ ਬਹੁਤ ਕਰੋੜੀ ਟੈਂਡਰ ਘਪਲੇ ਦੇ ਵਿੱਚ ਅੱਜ ਬਾਅਦ ਦੁਪਹਿਰ ਸਣੀ ਭੱਲਾ ਨੂੰ ਜਿਹੜਾ ਗ੍ਰਿਫਤਾਰ ਕੀਤਾ। ਇਹ ਸਣੀ ਭੱਲਾ ਹੀ ਆ ਜਿਹੜਾ ਗਿੱਲ ਸਾਹਿਬ ਪਿੱਛੇ ਜੇ ਧਮਕੀਆਂ ਦਿੰਦਾ ਫਿਰਦਾ ਸੀਗਾ। ਔਰ ਸਣੀ ਭੱਲਾ ਦੀ ਗ੍ਰਿਫਤਾਰੀ ਆ ਜਿਹੜੀ, ਇਹ ਤੋਂ ਪਹਿਲਾਂ ਠੇਕੇਦਾਰ ਤੇਲੂ ਰਾਮ ਨੇ ਵੈਸੇ ਬੜਾ ਕੁਛ ਦੱਸਿਆ, ਸਾਰੇ ਚਿੱਠੇ ਫਰੋਲੇ ਹੋਏ ਨੇ ਭਾਰਤ ਭੂਸ਼ਣ ਆਸ਼ੂ ਦੇ ਨੇੜਲਿਆਂ ਦੇ। ਉਧਰੋਂ ਕੈਪਟਨ ਸੰਦੀਪ ਸੰਧੂ ਭੱਜਿਆ ਫਿਰਦਾ ਜ਼ਮਾਨਤ ਦੇ ਲਈ। ਸੋ ਲੁਧਿਆਣੇ ਦੇ ਵਿੱਚ ਤਾਂ ਸਕੰਜਾ ਖਾਸਾ ਕੱਸਿਆ ਹੋਇਆ ਹੈਗਾ ਜੀ ਗਿੱਲ ਸਾਹਿਬ। ਅੱਛਾ ਜੀ, ਨਾਲ ਇਹ ਦੱਸਿਓ ਬਾਬਾ ਫਰੀਦ ਯੂਨੀਵਰਸਿਟੀ ਦੇ ਉਪ ਕੁਲਪਤੀ ਦੀ ਨਿਯੁਕਤੀ ਦਾ ਮਾਮਲਾ ਕੀ ਹੈ? ਜੀ ਗਿੱਲ ਸਾਹਿਬ, ਦੇਖੋ ਬਾਬਾ ਫਰੀਦ ਯੂਨੀਵਰਸਿਟੀ ਦੇ ਜਿਹੜੇ ਉਪ ਕੁਲਪਤੀ ਨੇ, ਵਾਈਸ ਚਾਂਸਲਰ, ਉਹਨਾਂ ਦੀ ਨਿਯੁਕਤੀ ਦਾ ਪੇਚ ਫਸ ਗਿਆ ਦੁਬਾਰੇ। ਪਹਿਲਾਂ ਕੀ ਸੀ ਕਿ ਡਾਕਟਰ ਰਾਜ ਬਹਾਦਰ ਬਾਬਾ ਫਰੀਦ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸੀ। ਪੰਜਾਬ ਦੇ ਨਵੇਂ ਬਣੇ ਸਿਹਤ ਮੰਤਰੀ ਚੇਤਨ ਸਿੰਘ ਜੌੜਾ ਮਾਜਰਾ ਨੇ ਜਦੋਂ ਦੌਰਾ ਕੀਤਾ ਸੀਗਾ ਸ੍ਰੀ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ ਦਾ, ਤਾਂ ਉਸ ਵਕਤ ਉਹਨਾਂ ਨੇ ਗੱਦੇ ਦੇ ਉੱਤੇ ਪੈਣ ਲਈ ਵਾਈਸ ਚਾਂਸਲਰ ਨੂੰ ਕਿਹਾ ਸੀ। ਉਹ ਸਾਰਾ ਮਸਲਾ ਆਪਣੇ ਸਰੋਤਿਆਂ ਨੂੰ ਪਤਾ ਹੈਗਾ ਕਿਵੇਂ ਵਾਈਸ ਚਾਂਸਲਰ ਸਾਹਿਬ ਗੁੱਸੇ 'ਚ ਅਸਤੀਫਾ ਦੇ ਗਏ ਸੀ। ਉਸ ਤੋਂ ਬਾਅਦ ਹੁਣ ਭਗਵੰਤ ਮਾਨ ਹੋਰਾਂ ਦੀ ਸਰਕਾਰ ਨੇ ਨਵਾਂ ਵਾਈਸ ਚਾਂਸਲਰ ਆ ਜਿਹੜਾ ਗੁਰਪ੍ਰੀਤ ਸਿੰਘ ਬਾਂਦਰ ਨੂੰ ਚੁਣਿਆ। ਗੁਰਪ੍ਰੀਤ ਸਿੰਘ ਬਾਂਦਰ DMC ਦੇ ਹਾਰਟ ਸਪੈਸ਼ਲਿਸਟ ਡਾਕਟਰ ਨੇ। ਗਿੱਲ ਸਾਹਿਬ, ਜਿਹੜੀ ਅਸਲ ਦੇ ਵਿੱਚ ਗੱਲ ਹੁੰਦੀ ਆ ਉਹ ਇਹ ਹੁੰਦੀ ਆ ਕਿ ਸਰਕਾਰ 3 ਨਾਂ ਭੇਜਦੀ ਆ ਗਵਰਨਰ ਕੋਲੇ, ਰਾਜਪਾਲ ਸਾਹਿਬ ਕੋਲੇ, ਕਿ ਆਹ 3 ਨਾਂ ਨੇ ਜੀ, ਅਸੀਂ ਇਹ 3 ਨਾਵਾਂ ਦੇ ਵਿੱਚੋਂ ਇੱਕ ਨੂੰ ਵਾਈਸ ਚਾਂਸਲਰ ਚੁਣਨਾ ਚਾਹੁੰਦੇ ਆ। ਉਹਦੇ ਤੇ ਜਿਹੜੇ ਰਾਜਪਾਲ ਸਾਹਿਬ ਨੇ ਉਹ 3 ਨਾਵਾਂ ਚੋਂ ਇੱਕ ਨਾਂ ਦੇ ਉੱਤੇ ਮੋਹਰ ਲਾਉਂਦੇ ਨੇ, ਕਿਉਂਕਿ ਚਾਂਸਲਰ ਆ ਜਿਹੜਾ ਯੂਨੀਵਰਸਿਟੀ ਦਾ ਉਹ ਗਵਰਨਰ ਹੈ। ਵਾਈਸ ਚਾਂਸਲਰ ਦੀ ਨਿਯੁਕਤੀ ਗਵਰਨਰ ਨੇ ਕਰਨੀ ਹੁੰਦੀ ਹੈ ਸਰਕਾਰ ਦੀ ਸਿਫਾਰਿਸ਼ ਦੇ ਉੱਤੇ। ਔਰ ਭਗਵੰਤ ਮਾਨ ਹੋਰਾਂ ਦੀ ਸਰਕਾਰ ਨੇ ਕੀ ਕੀਤਾ, ਕੋਈ 3 ਨਾਂ ਨਹੀਂ ਚੂਜ਼ ਕੀਤੇ, ਕੋਈ 3 ਨਾਂ ਭੇਜੇ ਨਹੀਂ ਗਵਰਨਰ ਸਾਹਿਬ ਕੋਲੇ। ਵਾਈਸ ਚਾਂਸਲਰ ਦੀ ਕਰਕੇ ਨਿਯੁਕਤੀ ਗੁਰਪ੍ਰੀਤ ਸਿੰਘ ਬਾਂਦਰ ਦੀ ਵੀ ਆਹ ਲਾਤੇ ਜੀ ਅਸੀਂ ਵਾਈਸ ਚਾਂਸਲਰ, ਕਰਾ ਕੇ ਮੂੰਹ ਮਿੱਠੇ ਬਿਠਾ ਕੇ ਕੁਰਸੀ ਤੇ। ਥੋੜੇ ਦਿਨਾਂ ਬਾਅਦ ਫਾਈਲ ਆ ਜਿਹੜੀ ਉਹ ਗਵਰਨਰ ਸਾਹਿਬ ਕੋਲੇ ਭੇਜਤੀ ਕਿ ਆਹ ਲਓ ਜੀ ਲਾ ਦਿਓ ਮੋਹਰ, ਅਸੀਂ ਨਿਯੁਕਤ ਕਰਤੇ ਗਵਰਨਰ ਸਾਹਿਬ।
ਜਿਹੜੇ ਵਾਈਸ ਚਾਂਸਲਰ ਨੇ। ਹੁਣ ਜੇ ਤਾਂ ਮਾਹੌਲ ਹੋਵੇ ਗਿੱਲ ਸਾਹਿਬ ਸਿਖਾਵਾਂ ਆਪਸ ਦੇ ਵਿੱਚ, ਮਾਹੌਲ ਗਵਰਨਰ ਤੇ ਚੀਫ ਮਿਨਿਸਟਰ ਦਾ ਹੋਵੇ ਸਿਖਾਵਾਂ, ਜਾਂ ਕਹਿਣਾ ਹੋਵੇ ਕੇਂਦਰ 'ਚ ਵੀ ਉਹਦੀ ਸਰਕਾਰ ਹੋਵੇ, ਸੂਬੇ 'ਚ ਵੀ ਉਹਦੇ ਗਵਰਨਰ ਵੀ ਉਹਨਾਂ ਦਾ ਹੋਵੇ, ਫਿਰ ਤਾਂ ਸਾਰਾ ਕੁਛ ਇਵੇਂ ਚੱਲ ਜਾਂਦਾ। ਪਰ ਜਦੋਂ ਹੁਣ ਤਨਾਤਨੀ ਦਾ ਮਾਹੌਲ ਹੈ, ਗਵਰਨਰ ਤੇ ਚੀਫ ਮਿਨਿਸਟਰ ਦੇ ਵਿਚਾਲੇ ਪੇਚ ਫਸਿਆ ਹੋਇਆ ਪੰਜਾਬ 'ਚ ਵੀ ਦਿੱਲੀ ਦੇ ਵਿੱਚ ਵੀ, ਤਾਂ ਉਸ ਵਕਤ ਫਿਰ ਗਵਰਨਰ ਸਾਹਿਬ ਨੇ ਕਹਿਤਾ ਵੀ ਨਹੀਂ ਐਂ ਕਿਵੇਂ ਫਾਈਲ ਤੇ ਸਾਈਨ 3 ਨਾਂ ਭੇਜੋ। ਹੁਣ ਇਹਨਾਂ ਦਾ ਪੇਚ ਇਹ ਵੀ ਫਸੂਗਾ। ਹੋ ਸਕਦਾ ਹੁਣ ਜਿਹੜੇ 3 ਨਾਂ ਭੇਜਣਗੇ, ਪੈਨਲ ਭੇਜਣਗੇ, ਉਹਦੇ ਵਿੱਚ ਗੁਰਪ੍ਰੀਤ ਸਿੰਘ ਬਾਂਦਰ ਦੇ ਨਾਂ ਦੇ ਉੱਤੇ ਮੋਹਰ ਨਾ ਲਾਉਣ, ਰਾਜਪਾਲ ਸਾਹਿਬ ਹੋਰ ਕਿਸੇ ਨੂੰ ਨਿਯੁਕਤ ਕਰ ਸਕਦੇ ਨੇ। ਸੋ ਇਸ ਕਰਕੇ ਪੰਜਾਬ ਸਰਕਾਰ ਇਸ ਮਸਲੇ ਦੇ ਉੱਤੇ ਦੁਚਿੱਤੀ 'ਚ ਫਸ ਗਈ। ਇੱਕ ਪੁਆਇੰਟ ਤਾਂ ਇਹ ਆ। ਦੂਜਾ ਪੁਆਇੰਟ ਗਿੱਲ ਸਾਹਿਬ ਇਹ ਆ ਕਿ ਪੰਜਾਬ ਸਰਕਾਰ ਨੂੰ ਅਫਸਰ ਰਹਿ ਹੀ ਨਹੀਂ ਦਿੰਦੇ। ਹੁਣ ਇਹ ਗੱਲ ਹੈ ਜਿਹੜੀ ਬੜੀ ਸੌਖੀ ਜਿਹੀ ਗੱਲ ਹੈ, ਸਾਰੇ ਅਫਸਰਾਂ ਨੂੰ ਪਤਾ ਹੈ। ਈਵਨ ਜਿਹੜਾ ਵਾਈਸ ਚਾਂਸਲਰ ਲੱਗਣ ਜਾ ਰਿਹਾ ਉਹਨੂੰ ਵੀ ਪਤਾ ਹੋਊ ਵੀ 3 ਨਾਂ ਭੇਜੀ ਦੇ ਹੁੰਦੇ ਨੇ, ਉਹ 'ਚੋਂ ਗਵਰਨਰ ਸਾਹਿਬ ਇੱਕ ਸਿਲੈਕਟ ਕਰਦੇ ਨੇ। ਤਾਂ ਆਮ ਤੌਰ ਤੇ ਇਹ ਵੀ ਹੁੰਦਾ ਵੀ ਜਦੋਂ ਚੀਫ ਮਿਨਿਸਟਰ 3 ਨਾਂ ਦੇਣ ਜਾਂਦਾ ਉਦੋਂ ਅਨਆਫੀਸ਼ੀਅਲੀ ਗਵਰਨਰ ਸਾਹਿਬ ਨੂੰ ਕਹਿ ਦਿੰਦਾ ਕਿ ਗਵਰਨਰ ਸਾਹਿਬ ਮੈਂ ਨਾ ਆਹ 3 'ਚੋਂ ਇਹਨੂੰ ਥੋੜਾ ਜਿਹਾ ਮਤਲਬ ਚਾਹੁੰਦਾ ਕਿ ਜੇ ਤੁਸੀਂ ਮੋਹਰ ਲਾ ਦਿਓ ਤਾਂ ਦਾ ਬੈਸਟ, ਉਹ ਲਾ ਆਉਂਦੇ ਨੇ। ਤਾਂ ਇਹ ਪ੍ਰੋਸੀਜਰ ਅਡੋਪਟ ਨਹੀਂ ਕੀਤਾ ਗਿਆ। ਗਿੱਲ ਸਾਹਿਬ ਇਹ ਪਹਿਲਾ ਮਸਲਾ ਨਹੀਂ ਜਦੋਂ ਪੰਜਾਬ ਸਰਕਾਰ ਨੂੰ ਇਸ ਤਰੀਕੇ ਦੇ ਨਾਲ ਲਾਹਨਤਾਂ ਪੈ ਰਹੀਆਂ ਜਾਂ ਇਸ ਤਰੀਕੇ ਦੇ ਨਾਲ ਕੜਿੱਕੀ 'ਚ ਫਸੀ ਹੈ। ਇਦੋਂ ਪਹਿਲਾਂ ਵੀ ਬਹੁਤ ਵਾਰ ਅਫਸਰਸ਼ਾਹੀ ਜਾਂ ਤਾਂ ਇਹਨਾਂ ਨੂੰ ਰਾਏ ਨਹੀਂ ਲੈਂਦੀ, ਜਾਂ ਫਿਰ ਇਹ ਅਫਸਰਾਂ ਨੂੰ ਮੰਨਦੇ ਨਹੀਂ ਵੀ ਅਫਸਰ ਕੌਣ ਆ, ਚੱਕੀ ਚੱਲੋ ਆਪਦੇ ਹਿਸਾਬ ਦੇ ਨਾਲ ਫੱਟੇ। ਜੀ ਗਿੱਲ ਸਾਹਿਬ। ਅੱਛਾ ਜੀ, ਡਿਸਕਸ ਥਰੋਅਰ ਜਿਹੜੀ ਕੁੜੀ ਹੈ ਕਮਲਪ੍ਰੀਤ ਕੌਰ, ਉਹਦੇ ਤੇ ਪਾਬੰਦੀ ਕਿਉਂ ਲਾਤੀ ਜੀ? ਜੀ ਗਿੱਲ ਸਾਹਿਬ, ਇਹ ਕੁੜੀ ਪੰਜਾਬ ਦੀ ਹੈ, ਮਲੋਟ ਏਰੀਏ ਦੀ। ਪਿਛਲੇ ਸਮੇਂ 'ਚ ਬੜੀ ਚਰਚਾ ਦੇ ਵਿੱਚ ਆਈ ਸੀਗੀ ਜਦੋਂ ਇਹ 6ਵੇਂ ਨੰਬਰ ਦੇ ਉੱਤੇ ਖੇਡਾਂ ਦੇ ਵਿੱਚ ਆਈ ਸੀਗੀ ਗਿੱਲ ਸਾਹਿਬ। ਔਰ ਉਸ ਤੋਂ ਬਾਅਦ ਆਪਾਂ ਦੇਖਿਆ ਵੀ ਹੈ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਇਹਨਾਂ ਨੂੰ ਦਾਵਤ ਦਿੱਤੀ ਸੀਗੀ ਤਾਂ ਉਦੋਂ ਵੀ ਇਹ ਕੁੜੀ ਹੈ ਜਿਹੜੀ ਉਹ ਕਾਫੀ ਮੀਡੀਆ ਦੇ ਵਿੱਚ ਛਾਈ ਸੀਗੀ, ਪਿਛਲੇ ਸਮੇਂ ਦੇ ਵਿੱਚ ਮੀਡੀਆ 'ਚ ਛਾਈ ਰਹੀ ਹੈ। ਤਾਂ ਇਹ ਮਸਲਾ ਤਾਂ ਅਸਲ ਦੇ ਵਿੱਚ ਗਿੱਲ ਸਾਹਿਬ ਜਿਹੜਾ ਗਾ ਉਹ ਇਹਨਾਂ ਦੇ ਉੱਤੇ ਜਿਹੜੀ ਪਾਬੰਦੀ ਲਾਈ ਉਹ ਡਰੱਗਸ ਦੇ ਨਾਲ ਜੁੜਿਆ ਹੋਇਆ ਹੈਗਾ, ਕਿਉਂਕਿ ਡੋਪ ਟੈਸਟ ਦੇ ਮਸਲੇ ਦੇ ਵਿੱਚ 3 ਸਾਲ ਦੇ ਲਈ ਪਾਬੰਦੀ ਹੈ ਜਿਹੜੀ ਇਸ ਕੁੜੀ ਦੇ ਅੱਗੇ ਖੇਡਣ ਦੇ ਉੱਤੇ ਜਿਹੜੀ ਲਾਈ ਗਈ ਹੈ। ਜੀ ਗਿੱਲ ਸਾਹਿਬ। ਅੱਛਾ, ਅਗਲੀ ਗੱਲ ਇਹ ਦੱਸਿਓ ਜੀ ਬਈ ਜਿਹੜਾ ਭਗਵੰਤ ਮਾਨ ਉਹਨਾਂ ਦਾ ਘਰ ਹੈ ਸੰਗਰੂਰ, ਉੱਥੇ ਪੱਕੇ ਲਾਤੇ ਤੰਬੂ? ਫਿਰ ਗਿੱਲ ਸਾਹਿਬ ਵਾਕਈ ਪੱਕੇ ਤੰਬੂ ਲੱਗੇ ਹੋਏ। ਇੱਕ ਪਾਸੇ ਤਾਂ ਕਿਸਾਨਾਂ ਦਾ ਮੋਰਚਾ ਚੱਲ ਰਿਹਾ ਗਾ, ਮਿੰਨੀ ਸਿੰਘੂ ਬਾਰਡਰ ਬਣਿਆ ਪਿਆ, ਉਹ ਕਿਸਾਨ ਲਗਾਤਾਰ ਉੱਥੇ ਧਰਨੇ ਦੇ ਉੱਤੇ ਬੈਠੇ ਨੇ, ਪ੍ਰੋਟੈਸਟ ਕਰ ਰਹੇ ਨੇ, ਰਾਤ ਨੂੰ ਵੀ ਦਿਨੇ ਵੀ ਉਹਨਾਂ ਦਾ ਧਰਨਾ ਚੱਲ ਰਿਹਾ। ਦੂਜੇ ਪਾਸੇ ਬੇਰੁਜ਼ਗਾਰ ETT ਅਧਿਆਪਕਾਂ ਦਾ ਪੱਕਾ ਧਰਨਾ ਚੱਲ ਰਿਹਾ। ਕੁਛ ਅਧਿਆਪਕ ਟੈਂਕੀ ਤੇ ਚੜੇ ਹੋਏ ਨੇ, ਕੁਛ ਮਰਨ ਵਰਤ ਦੇ ਉੱਤੇ ਬੈਠੇ ਸੀਗੇ। ਔਰ ਇਸ ਤੋਂ ਇਲਾਵਾ ਗਿੱਲ ਸਾਹਿਬ ਜਿਹੜੇ ਕੱਚੇ ਮੁਲਾਜ਼ਮ ਨੇ, ਖਾਸ ਕਰਕੇ ਜਿਵੇਂ ਸਿਹਤ ਵਿਭਾਗ ਦੇ ਨੇ, ਉਹਨਾਂ ਦੇ ਵੱਲੋਂ ਲਗਾਤਾਰ ਪ੍ਰੋਟੈਸਟ ਕੀਤੇ ਜਾ ਰਹੇ ਨੇ। ਮੋਗੇ 'ਚ ਧਰਨਾ ਚੱਲ ਰਿਹਾ। ਤਾਂ ਲਗਾਤਾਰ ਪ੍ਰੋਟੈਸਟ ਆ ਜਿਹੜੇ ਚੱਲ ਰਹੇ ਨੇ। ਹੁਣ ਗੁਜਰਾਤ ਦੀ ਇਲੈਕਸ਼ਨ ਦੇ ਵਿੱਚ ਉੱਥੇ ਚੀਫ ਮਿਨਿਸਟਰ ਸਾਹਿਬ ਕਹਿੰਦੇ ਨੇ ਵੀ ਦੇਖੋ ਜੀ, ਪੁਰਾਣੀ ਸਰਕਾਰ ਵੇਲੇ ਪੰਜਾਬ 'ਚ ਧਰਨੇ ਲੱਗਦੇ ਸੀ, ਸਾਡੀ ਸਰਕਾਰ ਆਈ ਕੋਈ ਧਰਨਾ ਨਹੀਂ ਲੱਗ ਰਿਹਾ। ਇੱਥੇ ਧਰਨੇ ਛੱਡੋ, ਪੱਕੇ ਮੋਰਚੇ ਲੱਗ ਰਹੇ ਨੇ। ਇਹ ਕਹਿ ਰਹੇ ਨੇ ਗੁਜਰਾਤ 'ਚ ਧਰਨਾ ਨਹੀਂ ਲੱਗ ਰਿਹਾ। ਦੂਜਾ ਪੁਆਇੰਟ ਇਹ ਹੈ ਗਿੱਲ ਸਾਹਿਬ ਕਿ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਅੱਜ ਸਟੇਟਮੈਂਟ ਦਿੱਤੀ ਆ। ਉਹ ਕਹਿੰਦੇ ਜਿਹੜੇ ਟੈਂਕੀਆਂ ਤੇ ਚੜਨਗੇ, ਜਿਹੜੇ ਪ੍ਰੋਟੈਸਟ ਕਰਨਗੇ, ਅਸੀਂ ਉਹਨਾਂ ਨਾਲ ਮੀਟਿੰਗ ਹੀ ਨਹੀਂ ਕਰਦੇ। ਹੁਣ ਉਦੋਂ ਤਾਂ ਆਪ ਟੈਂਕੀਆਂ ਤੇ ਚੜੇ ਫਿਰਦੇ ਸੀ ਜਦੋਂ ਕਾਂਗਰਸ ਦੀ ਸਰਕਾਰ ਸੀ ਉਹਨਾਂ ਦੇ ਮਗਰ। ਉਦੋਂ ਤਾਂ ਕਹਿੰਦੇ ਸੀ ਵੀ ਆ ਜਾਓ, ਤੂੰ ਮੇਰੀ ਭੈਣ ਆ, ਸਾਡੀ ਸਰਕਾਰ ਬਣਨ ਦਿਓ, ਹਰਾ ਪੈਨ ਤੁਹਾਡੇ ਲਈ ਚੱਲੂਗਾ। ਉਦੋਂ ਤਾਂ ਆਪ ਪਿੱਛੇ ਟੈਂਕੀਆਂ ਤੇ ਚੜ੍ਹਦੇ ਸੀ। ਅੱਜ ਹੁਣ ਇਹ ਮਤਲਬ ਜਦੋਂ ਖੁਦ ਸੱਤਾ ਦੇ ਵਿੱਚ ਆ ਗਏ ਉਦੋਂ ਕਹਿ ਰਹੇ ਨੇ ਟੈਂਕੀਆਂ ਤੇ ਚੜ੍ਹਨ ਵਾਲਿਆਂ ਨਾਲ ਅਸੀਂ ਗੱਲ ਹੀ ਨਹੀਂ ਕਰਾਂਗੇ, ਅਸੀਂ ਮੀਟਿੰਗ ਹੀ ਨਹੀਂ ਕਰਾਂਗੇ, ਅਸੀਂ ਉਹਨਾਂ ਦੀ ਗੱਲ ਹੀ ਨਹੀਂ ਸੁਣਾਂਗੇ। ਸੋ ਇਸ ਕਰਕੇ ਇਹ ਜਿਹੜਾ ਮਸਲਾ ਗਾ, ਇਹ ਮਸਲਾ ਲੋਕ ਵੀ ਇਹਨਾਂ ਨੂੰ ਸਵਾਲ ਕਰਨਗੇ ਕਿ ਇਸ ਤਰੀਕੇ ਦੇ ਨਾਲ ਕਿਉਂ ਹੁਣ ਚੱਲਿਆ ਜਾ ਰਿਹਾ ਹੈ। ਜੀ ਗਿੱਲ ਸਾਹਿਬ, ਆਖਰੀ ਖਬਰ ਇਹ ਸੁਣਾਇਓ ਕਿ ਪ੍ਰਕਾਸ਼ ਸਿੰਘ ਬਾਦਲ ਤੋਂ ਪੁੱਛਗਿੱਛ ਹੋਈ ਹੈ ਜੀ, ਕਿੱਥੇ ਹੋਈ ਹੈ? ਜੀ ਗਿੱਲ ਸਾਹਿਬ, ਅੱਜ ਪ੍ਰਕਾਸ਼ ਸਿੰਘ ਬਾਦਲ ਹੋਰਾਂ ਤੋਂ ਕੋਟਕਪੂਰਾ ਮਸਲੇ ਦੇ ਵਿੱਚ ਜਿਹੜਾ ਗੋਲੀਕਾਂਡ ਦਾ ਮਸਲਾ ਸੀ ਉਹ 'ਚ 3 ਘੰਟੇ ਪੁੱਛਗਿੱਛ ਆ ਜਿਹੜੀ ਉਹ ਹੋਈ ਹੈ। SIT ਪ੍ਰਕਾਸ਼ ਸਿੰਘ ਬਾਦਲ ਦੇ ਘਰ ਆਈ ਹੈ ਅੱਜ, ਜਿਹੜਾ ਚੰਡੀਗੜ੍ਹ ਦੇ ਵਿੱਚ ਸੈਕਟਰ 9 ਉਹਨਾਂ ਦੀ ਰਿਹਾਇਸ਼ ਹੈ। ਉੱਥੇ ਸਵੇਰੇ 11 ਵਜੇ SIT ਦੀ ਟੀਮ ਪਹੁੰਚੀ, ਪੁਲਿਸ ਦੇ ਡਾਇਰੈਕਟਰ ਜਨਰਲ LK ਯਾਦਵ ਦੀ ਅਗਵਾਈ ਦੇ ਵਿੱਚ।
ਔਰ ਗਿੱਲ ਸਾਹਿਬ ਜਿਹੜਾ 15 ਦੇ ਵਿੱਚ ਪੁਲਿਸ ਗੋਲੀਬਾਰੀ ਹੋਈ ਸੀ ਉਦੋਂ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ ਚੀਫ ਮਿਨਿਸਟਰ ਸੀਗੇ ਔਰ ਉਸ ਮਸਲੇ 'ਚ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਨੇ ਪ੍ਰਕਾਸ਼ ਸਿੰਘ ਬਾਦਲ ਹੋਰਾਂ ਤੋਂ ਪੁੱਛਗਿੱਛ ਕੀਤੀ ਆ 3 ਘੰਟੇ ਬਹਾ ਕੇ। ਤੇ ਇਹ ਜਿਹੜਾ ਘਟਨਾਕ੍ਰਮ ਸੀ ਕੱਲ ਵੀ ਜਿਹੜੀ ਇਹ ਜਾਂਚ ਟੀਮ ਆ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਉਹ ਕੋਟਕਪੂਰਾ ਗੋਲੀ ਕਾਂਡ ਵਾਲੀ ਥਾਂ ਦੇ ਉੱਤੇ ਪੁੱਜੀ ਸੀ ਔਰ ਸਿੱਟ ਦੇ ਅਧਿਕਾਰੀ ਕੋਟਕਪੂਰਾ ਗਏ ਸੀ। ਉੱਥੇ ਉਹਨਾਂ ਨੇ ਜਿਹੜੀ ਜਾਂਚ ਆ ਗਈ ਮੁੱਖ ਚੌਂਕ ਦੇ ਵਿੱਚ ਜਿੱਥੇ 14 ਅਕਤੂਬਰ 2015 ਨੂੰ ਧਰਨਾਕਾਰੀ ਸੰਗਤ ਦੇ ਉੱਤੇ ਪੰਜਾਬ ਪੁਲਿਸ ਦੇ ਵੱਲੋਂ ਗੋਲੀਆਂ ਭਰਾਈਆਂ ਗਈਆਂ ਸੀ ਔਰ ਉਸ ਤੋਂ ਬਾਅਦ ਨੇੜਲੇ ਪਿੰਡ ਬਹਿਬਲ ਕਲਾਂ ਦੇ ਵਿੱਚ ਵੀ ਇੱਕ ਪੁਲਿਸ ਅਧਿਕਾਰੀ ਨੇ ਸਿੱਖ ਕਾਰਕੁਨਾਂ ਤੇ ਗੋਲੀਆਂ ਚਲਾਈਆਂ ਸੀ। ਵੱਡੀ ਗਿਣਤੀ ਲੋਕ ਫੱਟੜ ਹੋਏ ਸੀ। 2 ਸਿੱਖ ਨੌਜਵਾਨ ਕ੍ਰਿਸ਼ਨ ਭਗਵਾਨ ਸਿੰਘ ਤੇ ਗੁਰਜੀਤ ਸਿੰਘ ਬਿੱਟੂ ਸਰਾਵਾਂ ਦੀ ਗੋਲੀ ਲੱਗਣ ਕਰਕੇ ਜਿਹੜੀ ਸ਼ਹਾਦਤ ਆ ਉਹ ਹੋਈ ਸੀ। ਪੁਲਿਸ ਨੇ ਉੱਥੇ ਜਾਂਚ ਕੀਤੀ ਹੈ ਜਾ ਕੇ। ਅੱਜ ਪ੍ਰਕਾਸ਼ ਸਿੰਘ ਬਾਦਲ ਹੋਰਾਂ ਤੋਂ ਇਨਵੈਸਟੀਗੇਸ਼ਨ ਕੀਤੀ ਹੈ 3 ਘੰਟੇ। ਹੁਣ ਕੱਲ ਨੂੰ ਇਸੇ ਮਸਲੇ ਦੇ ਵਿੱਚ ਸੁਖਬੀਰ ਬਾਦਲ ਨੂੰ ਸੱਦ ਲਿਆ ਵੀ ਆ ਜਾ 32 ਸੈਕਟਰ ਵਾਲੇ ਥਾਣੇ। ਹੁਣ ਕੱਲ ਨੂੰ ਸੁਖਬੀਰ ਬਾਦਲ ਤੋਂ ਇਨਵੈਸਟੀਗੇਸ਼ਨ ਹੋਣੀ ਹੈ ਇਸੇ ਕੇਸ ਦੇ ਵਿੱਚ। ਸੋ ਇਹ ਕੇਸ ਤਾਂ ਪੁਰਾਣਾ ਹੈਗਾ। ਕਾਂਗਰਸ ਦੇ 2 ਚੀਫ ਮਿਨਿਸਟਰ ਰਹਿ ਗਏ ਕੈਪਟਨ ਅਮਰਿੰਦਰ ਸਿੰਘ ਔਰ ਚਰਨਜੀਤ ਸਿੰਘ ਚੰਨੀ। ਇਹ ਕੇਸ ਉਹਨਾਂ ਤੋਂ ਵੀ ਤਨ ਪੱਤਣ ਨਹੀਂ ਲੱਗਿਆ। ਹੁਣ ਭਗਵੰਤ ਮਾਨ ਹੋਰਾਂ ਦੀ ਸਰਕਾਰ ਹੈ। 6 ਮਹੀਨੇ ਤੋਂ ਵੱਧ ਦਾ ਸਮਾਂ ਲੰਘ ਗਿਆ। ਦੇਖਦੇ ਹਾਂ ਕਿ ਇਸ ਮਸਲੇ ਦੇ ਵਿੱਚ ਕੀ ਹੁੰਦਾ ਗਾ। ਵੈਸੇ ਗਿੱਲ ਸਾਹਿਬ ਇਹ ਵੀ ਵੱਡੀ ਗੱਲ ਹੈ ਕਿ ਪ੍ਰਕਾਸ਼ ਸਿੰਘ ਬਾਦਲ ਹੋ ਰਹੀ ਇੰਨਾ ਸਮਾਂ ਸੱਤਾ ਭੋਗੀ ਤੇ ਅੱਜ ਇਨਵੈਸਟੀਗੇਸ਼ਨ ਟੀਮ ਉਹਨਾਂ ਦੇ ਘਰ ਜਾ ਕੇ ਉਹਨਾਂ ਤੋਂ ਪੁੱਛਗਿੱਛ ਕਰ ਰਹੀ ਹੈ। ਤਾਂ ਇਹ ਅਸਲ ਦੇ ਵਿੱਚ ਜਿਹੜਾ ਪਿਛਲੇ ਸਮੇਂ ਦੇ ਵਿੱਚ ਜਿਸ ਤਰੀਕੇ ਦਾ ਰਾਜ ਕੀਤਾ, ਜਿਸ ਤਰੀਕੇ ਦੇ ਨਾਲ ਢਾਂਚਾ ਚਲਾਇਆ, ਸਿਸਟਮ ਚਲਾਇਆ, ਉਹਦੀਆਂ ਅੱਜ ਭੁਗਤਣੀਆਂ ਤਾਂ ਪੈਣਗੀਆਂ ਜੀ। ਧੰਨਵਾਦ ਜੀ। ਕੱਲ ਸਵੇਰੇ ਫੇਰ 10:15 ਵਜੇ ਤੁਹਾਡੇ ਨਾਲ ਸਾਂਝ ਪਵੇਗੀ। ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜੀ ਗਿੱਲ ਸਾਹਿਬ, ਤੁਹਾਡਾ ਤੇ ਸਾਰੇ ਸਰੋਤਿਆਂ ਦਾ ਵੀ ਬਹੁਤ ਬਹੁਤ ਧੰਨਵਾਦ। ਭੁਲਿੰਦਰਪਾਲ ਪ੍ਰਿੰਸ ਰੋਪੜ ਤੋਂ ਮੈਸੇਜ ਕਰਕੇ ਕਹਿੰਦਾ ਕੇਰਾਂ ਤਾਂ ਇਉਂ ਲੱਗਦਾ ਵੀ ਬੰਦਾ ਕੌਣ ਬੋਲਦਾ ਰੇਡੀਓ ਤੇ। ਮੈਂ ਕਿਹਾ ਇਹੀ ਹਰ ਰੋਜ਼ ਮਿੰਨਤਾਂ ਕਰਦਾ ਤੁਹਾਡੀਆਂ ਸਾਰਿਆਂ ਦੀਆਂ, ਆਪ ਵੀ ਕਰਦਾ ਆਪਣਾ ਖਿਆਲ ਕਿ ਸਿਹਤ ਜਾਂ ਮਿੱਤਰਾ ਬਾਕੀ ਪੈਸੇ ਧੇਲੇ ਤੁਹਾਡੇ ਇੱਥੇ ਰਹਿ ਜਾਣੇ ਨੇ, ਇਹਦੇ ਬਿਨਾਂ ਕੱਖ ਨਹੀਂ ਹੈ, ਇਹਦਾ ਖਿਆਲ ਰੱਖੋ। ਪਰ ਇਹਦੇ 'ਚ ਵਿਗਾੜ ਜਦ ਪੈਂਦਾ ਜਦ ਤੁਸੀਂ ਬਾਹਰੋਂ ਕਿਤੋਂ ਖਾਂਦੇ ਹੋ। ਬਾਹਰ ਦਾ ਖਾਣਾ ਪੀਣਾ ਜਿਹੜਾ ਨਾ ਉਹ ਬਹੁਤ ਵੱਡਾ ਇਸ਼ੂ ਹੈ। ਠੰਡਾ ਤੱਤਾ ਕਦ ਫਰਾਈ ਕੀਤਾ, ਕਦ ਉਹ 'ਚ ਕੀ ਪਾਇਆ। ਅਦਰਵਾਈਜ਼ ਕੁਛ ਨਹੀਂ, ਤੁਸੀਂ ਘਰ ਦਾ ਖਾਣਾ ਖਾਈ ਜਾਓ, ਕੁਛ ਨਹੀਂ ਹੁੰਦਾ, ਕੱਖ ਨਹੀਂ ਹੁੰਦਾ। ਇਹ ਤੋਰਾ ਫੇਰਾ ਜਾਂ ਤੁਹਾਡੀ ਭੱਜ ਨੱਠ ਵੱਧਦੀ ਹੈ, ਸਟਰੈਸ ਵੱਧਦੀ ਹੈ, ਤਾਂ ਸਰੀਰ ਜਿਹੜਾ ਉਹ ਡਾਊਨ ਹੁੰਦਾ ਹੈ। ਸੋ ਇਹ ਇੱਕ ਵੱਡੀ ਗੱਲ ਹੈ ਜਿਹੜੀ ਆਪਾਂ ਨੂੰ ਖਿਆਲ ਰੱਖਣ ਦੀ ਲੋੜ ਹੈ। ਤੇ ਇੱਕ ਜਿਹੜੀ ਖਬਰ ਵੱਡੀ ਤੁਹਾਨੂੰ ਸੁਣਾਉਣੀ ਹੈ, ਪੀਅਰ ਪੋਲੀਐਵ ਦੇ ਨੇ ਆਪਣੇ ਟੀਮ ਦੇ ਵਿੱਚ ਕ੍ਰਿਟਿਕ ਜਿਹੜੇ ਨੇ, ਸਭ ਤੋਂ ਵੱਡੀ ਗੱਲ ਹੈ ਜਸਰਾਜ ਸਿੰਘ ਹੱਲਣ ਨੂੰ ਲਾਇਆ ਜਿਹੜਾ ਕ੍ਰਿਸਟੀਆ ਫਰੀਲੈਂਡ ਨੂੰ ਟੱਕਰ ਦੇਵੇਗਾ। ਕਿਹਾ ਤਾਂ ਜਾਂਦਾ ਵੀ ਕੰਜ਼ਰਵੇਟਿਵ ਰਾਈਟ ਵਿੰਗ ਆਈਡੀਓਲੋਜੀ ਦੇ ਬੰਦੇ ਨੇ, ਪਰ ਜੇ ਜਸਰਾਜ ਨੂੰ ਤੁਸੀਂ ਜਾਂ ਟਿਮ ਉੱਪਲ ਨੂੰ ਵੇਖਦੇ ਹੋ ਫਿਰ ਭੁਲੇਖਾ ਦੂਰ ਹੋਣਾ ਚਾਹੀਦਾ। ਅੰਮ੍ਰਿਤਧਾਰੀ ਹੈ ਜਸਰਾਜ ਸਿੰਘ ਹੱਲਣ, ਦਮਾਲਾ ਬੰਦ ਦਾ ਸਿਰ ਤੇ ਪਹਿਲੀ ਵਾਰ ਜਿੱਤਿਆ। ਕੈਲਗਰੀ ਦੇ ਵਿੱਚੋਂ ਜਿਹੜੀ ਸਟੇਟ ਦੇ ਬਾਰੇ ਕੁਛ ਖਾਸ ਗੱਲਾਂ ਹੁੰਦੀਆਂ ਅਤੇ ਇਹਦੇ ਵਿੱਚ ਵੱਡੀ ਗੱਲ, ਵੱਡੇ ਜਿਹੜੇ ਕੰਜ਼ਰਵੇਟਿਵ ਸੀ, ਐਡ ਫਾਸਟ ਵਰਗੇ, ਮਿਸ਼ੈਲ ਰੈਂਪਲ ਵਰਗੇ ਅਤੇ ਐਰਨ ਟੂਲ ਵਰਗੇ, ਉਹ ਬਾਹਰ ਕਰਤੇ। ਉਹ ਬਿਲਕੁਲ ਕ੍ਰਿਟਿਕ ਨਹੀਂ। ਉਹ ਵੀ ਸੀਟਾਂ ਦੇਣੀਆਂ ਚਾਹੀਦੀਆਂ। 20-25 ਸਾਲ ਹੋ ਗਏ ਅਤੇ ਬਹੁਤ ਕੁਝ ਕਰ ਲਿਆ। ਨਵਿਆਂ ਨੂੰ ਇਹ ਗੱਲ ਜ਼ਰੂਰ ਚੱਲਣੀ ਚਾਹੀਦੀ ਹੈ ਕਿ ਅਸੀਂ ਘੱਟੋ ਘੱਟ ਕੋਈ ਸਮਾਂ ਤਾਂ ਨੀਅਤ ਕਰੀਏ, 1 ਵਾਰ 2 ਵਾਰ 3 ਵਾਰ 4 ਵਾਰ 5 ਵਾਰ। ਮੁੜ ਕੇ ਤੁਸੀਂ ਫਿਰ ਉਸ ਗੱਲ ਦਾ ਢੰਡੋਰਾ ਪਿੱਟਣ ਲੱਗ ਜਾਂਦੇ ਆ ਵੀ ਮੈਂ ਇੰਨੀ ਵਾਰ ਬਣੀ, ਮੈਂ ਇੰਨੀ ਵਾਰ ਬਣਿਆ। ਇਹ ਕਿਹੜੀ ਕਹਾਣੀ ਹੈ? ਕਿੰਨਾ ਕੁ ਰੱਬ ਨੇ ਦਿਮਾਗ ਦੇ ਵਿੱਚ ਫਰਕ ਪਾਤਾ ਵੀ ਇੱਕ ਕੋਲ 0 ਆ, ਇੱਕ ਕੋਲ 200% ਹੈ। ਬਹੁਤ ਕੁਛ ਕਰਨ ਦੇ ਕਾਬਲ ਨੇ, ਪਰ ਉਹ ਬਿਨਾਂ ਚਾਂਸ, ਬਿਨਾਂ ਜਿਹੜਾ ਚਾਂਸ ਮਿਲੇ ਹੀ ਇਸ ਧਰਤੀ ਤੋਂ ਤੁਰ ਜਾਂਦੇ ਨੇ। ਸੋ ਵੱਡੀ ਗੱਲ ਹੈ ਟਿਮ ਉੱਪਲ ਨੂੰ ਡਿਪਟੀ ਲੀਡਰ ਬਣਾਉਣਾ, ਉਸ ਤੋਂ ਬਾਅਦ ਜਸਰਾਜ ਸਿੰਘ ਹੱਲਣ ਨੂੰ ਕ੍ਰਿਸਟੀਆ ਫਰੀਲੈਂਡ ਦਾ ਕ੍ਰਿਟਿਕ ਬਣਾਉਣਾ। ਅਤੇ ਵੱਡੇ ਇਹ ਅਹੁਦੇ ਨੇ
ਤੇ ਕੱਲ੍ਹ ਨੂੰ ਕਿਤੇ ਜਦ ਸਰਕਾਰ ਜੇ ਬਣਦੀ ਹੈ ਵੋਟਾਂ 'ਚ ਪਤਾ ਲੱਗੂ ਫਿਰ ਉਹਦਾ ਵੀ ਵੱਡਾ ਹੋ ਸਕਦਾ। ਜਸਰਾਜ ਸਿੰਘ ਹੱਲਨ ਕੋਲ ਫਾਈਨੈਂਸ ਮਿਨਿਸਟਰ ਵੀ ਬਣ ਸਕਦਾ ਮੁੰਡਾ। ਇਹ ਮਿੱਥ ਜਿਹੜੀ ਕਿ ਟਰੂਡੋ ਹੀ ਸਿੱਖਾਂ ਨੂੰ ਵੱਡੇ ਅਹੁਦੇ ਦਿੰਦਾ, ਇਹ ਵੀ ਗੱਲ ਪੀਅਰ ਪੋਲੀਐਵ ਨੇ ਥੱਲੇ ਸਿੱਟ ਦਿੱਤੀ ਆ ਹੁਣ। ਅਤੇ ਨਾਲ ਜਿਹੜਾ ਇੱਕ ਨੈਨੋਜ਼ ਨੇ ਪੋਲ ਕੀਤੀ ਹੈ ਉਹਦੇ ਵਿੱਚ ਕੈਨੇਡੀਅਨ ਸੋਚਦੇ ਆ 30% ਕੈਨੇਡੀਅਨ ਪੋਲੀਐਵ ਨੂੰ ਕਹਿ ਰਹੇ ਨੇ ਕਿ ਉਹ ਮਹਿੰਗਾਈ ਨੂੰ ਕਾਬੂ ਕਰ ਸਕਦਾ ਅਤੇ 22% ਟਰੂਡੋ ਨੂੰ ਕਹਿ ਸਕਦੇ ਨੇ। ਉਹ ਪੋਲਸ ਜਿਹੜੀਆਂ ਚੱਲ ਰਹੀਆਂ ਨੇ ਵੋਟਾਂ ਦਾ ਹਿਸਾਬ 25 'ਚ 21 ਤੋਂ ਲੈ ਕੇ 4 ਸਾਲ ਹਲੇ 25 'ਚ ਤੁਹਾਡੀ ਸੂਬੇ ਦੀ ਇਲੈਕਸ਼ਨ 20 ਅਕਤੂਬਰ 'ਚ ਹੋਈ ਆ 24 ਅਕਤੂਬਰ ਤੱਕ ਜੇ ਜਦ ਤੱਕ ਚੱਲਦੀ ਹੈ। ਸਰ ਦਲੀਪ ਸਿੰਘ ਜੀ। ਜੀ ਸਤਿ ਸ਼੍ਰੀ ਅਕਾਲ ਗਿੱਲ ਸਾਹਿਬ ਜੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡੇ ਨਾਲ ਨਾ 5 ਮਿੰਟ ਲੈਣੇ ਆ ਨਿੱਜੀ ਤੌਰ ਤੇ, ਮੈਨੂੰ ਆਪਦਾ ਫੋਨ ਨੰਬਰ ਦਿਓ। ਲਿਖਿਓ ਜੀ 604 729 1224 ਤੇ ਟਾਈਮ ਵੀ ਦਿਓ। ਆਥਣ ਦਾ ਟਾਈਮ ਠੀਕ ਆ ਜੀ 5 ਵਜੇ ਤੋਂ ਬਾਅਦ। 5 ਵਜੇ ਤੋਂ ਬਾਅਦ ਜੀ ਸਰ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ। ਹੁਣ ਮੇਰੇ ਨਾਲ ਮੈਂ ਕੱਲ੍ਹ ਇੱਕ ਸਾਡੀ ਨੌਜਵਾਨ ਲੜਕੀ ਦੀ ਗੱਲ ਤੁਹਾਡੇ ਨਾਲ ਕੀਤੀ ਸੀ, ਸਨੀ ਮਾਂਗਟ ਦੀ। ਸਕੂਲ ਟਰਸਟੀ ਲਈ ਸਰੀ ਲਈ ਖੜੀ ਹੈ, PhD ਕੀਤੀ ਹੈ, ਸਰੀ ਦੀ ਜੰਪ ਵਾਲਾ ਹੈ, ਸਰੀ 'ਚ ਪੜ੍ਹਾਈ ਕੀਤੀ ਅਤੇ ਕੁਆਂਟਲਨ ਪੋਲੀਟੈਕਨਿਕ ਦੀ ਪ੍ਰੋਫੈਸਰ ਆ, ਸੋਸ਼ਿਓਲੋਜੀ 'ਚ PhD ਕੀਤੀ ਲੰਡਨ ਤੋਂ ਜਾ ਕੇ, SFG ਤੋਂ ਮਾਸਟਰਸ ਕੀਤੀ। ਇਹ ਚਿਹਰੇ ਨੇ ਜਿਹੜੇ ਸਾਡੇ ਸਕੂਲ ਟਰਸਟੀ ਬਣਨੇ ਚਾਹੀਦੇ ਆ, ਕਿਉਂਕਿ ਸਕੂਲਾਂ ਦੇ ਵਿੱਚ ਰਾਜਨੀਤੀ ਨਹੀਂ ਹੈ। ਸਕੂਲਾਂ ਦੇ ਵਿੱਚ ਉਹ ਚਿਹਰੇ ਚਾਹੀਦੇ ਨੇ ਜਿਨ੍ਹਾਂ ਕੋਲ ਆਪਣੀ ਪੜ੍ਹਾਈ ਹੋਵੇ ਅਤੇ ਕੁਛ ਦੱਸਣ ਜੋਗੇ ਹੋਣ। ਸਨੀ ਮਾਂਗਟ ਨਾਲ ਗੱਲ ਕਰਦੇ ਹਾਂ ਅੱਜ। ਮੈਂ ਉਹਨਾਂ ਨੂੰ ਸੱਦਿਆ ਬਈ ਉਹ ਕੀ ਸੋਚਦੇ ਆ। ਸਨੀ ਸਵਾਗਤ ਹੈ ਤੁਹਾਡਾ। ਸਤਿ ਸ਼੍ਰੀ ਅਕਾਲ। ਥੈਂਕ ਯੂ ਫॉर ਹੈਵਿੰਗ ਮੀ। ਅੱਛਾ, ਇਸ ਤਰ੍ਹਾਂ ਦੱਸਿਓ ਪਹਿਲਾਂ ਤਾਂ ਆਪਣਾ ਸਰੀ 'ਚ ਤੁਸੀਂ ਵੱਡੇ ਹੋਏ, ਕਿਹੜੇ ਸਕੂਲਾਂ 'ਚ ਪੜ੍ਹੇ ਅਤੇ ਫਿਰ ਪੜ੍ਹਾਈ ਜਿਹੜੀ ਹਾਇਰ ਐਜੂਕੇਸ਼ਨ ਉਹ ਕਿਸ ਤਰ੍ਹਾਂ ਕੀਤੀ, ਜਿਸ ਤਰ੍ਹਾਂ ਮੈਂ ਦੱਸ ਕੇ ਹਟਿਆ। Oh, thank you. Actually, my elementary school, I ਕੀਤੀ ਸੀ Surrey ਦੇ ਵਿੱਚ, Dr. F.D. Sinclair Elementary School. And high school, my Princess Margaret Secondary School ਗਈ ਸੀ। ਉਸ ਤੋਂ ਬਾਅਦ ਮੈਂ Simon Fraser University ਦੇ ਵਿੱਚ ਮੈਂ bachelor's degree ਕੀਤੀ ਸੀ psychology ਦੇ ਵਿੱਚ। Very good. ਤੇ PhD? So PhD मैं ਕੀਤੀ ਲੰਡਨ। ਮੈਂ 5 ਸਾਲ ਉੱਥੇ ਰਹਿ ਕੇ ਮੈਂ ਡਿਗਰੀ ਫਿਨਿਸ਼ ਕਰਕੇ ਆਈ ਸੀ। PhD ਮੈਂ ਸੋਸ਼ੀਓਲੋਜੀ ਦੇ ਵਿੱਚ ਕੀਤੀ ਹੋਈ ਹੈ ਯੂਨੀਵਰਸਿਟੀ ਰੋਹੈਂਪਟਨ ਯੂਨੀਵਰਸਿਟੀ ਤੋਂ। ਸੋ ਹੁਣ ਇਹ ਸਰੀ ਸਕੂਲ ਨੂੰ ਸਰਵ ਕਰਨ ਦਾ ਆਈਡੀਆ ਕਿਸ ਤਰ੍ਹਾਂ ਆਇਆ ਫਿਰ? ਕਿਉਂਕਿ ਮੈਂ ਐਕਚੁਅਲੀ ਸਕੂਲ ਦੇ ਵਿੱਚ ਕੰਮ ਕਰਦੀ। ਸੋ ਜਿਹੜੇ ਬੱਚੇ ਹਾਈ ਸਕੂਲ ਦੇ ਵਿੱਚ ਗ੍ਰੈਜੂਏਟ ਕਰਕੇ ਮੇਰੇ ਕੋਲ ਪਹਿਲਾਂ ਆਉਂਦੇ ਨੇ, ਤਾਂ ਉਹ ਮੈਨੂੰ ਦੱਸਦੇ ਵੀ ਜਿਹੜਾ ਕੁਛ ਠੀਕ ਨਹੀਂ ਹੋਇਆ ਸਕੂਲ ਦੇ ਵਿੱਚ, ਜਿਵੇਂ ਓਵਰਕਰਾਊਡਿੰਗ ਹੁੰਦੀ ਹੈ, ਗੈਂਗ ਵਾਇਲੈਂਸ ਹੁੰਦੇ ਆ, drug abuse, sexual exploitation. Also ਜਿਹੜੇ ਬੱਚੇ ਦੀ disability ਹੁੰਦੀ ਹੈ, I also teach them. So ਉਹਨਾਂ ਨੂੰ so many students ਜਦੋਂ ਉਹ ਹੁੰਦੇ ਮੇਰੇ ਕੋਲ undiagnosed ਹੁੰਦੇ ਨੇ, ਕਿਉਂਕਿ ਸਾਡੇ ਕੋਲ enough funding ਹੈ ਨਹੀਂ students ਦੇ ਵਿੱਚ who have disabilities. So ਹੋਰ funding ਚਾਹੀਦੀ ਹੈ। ਨਾਲੇ we need to do more changing ਜਿਹੜਾ funding ਹੈਗੀ ਆ, or like they don't distribute it in a way that is fair and providing quality education. So Sunny, ਇਹ ਲਾਈਫ ਸਟਾਈਲ ਬੀਇੰਗ ਏ ਪ੍ਰੋਫੈਸਰ, ਅਸਾਈਨਮੈਂਟਸ ਦੇਣੀਆਂ ਨੇ, ਬੱਚਿਆਂ ਦਾ ਖਿਆਲ ਰੱਖਣਾ, ਆਪਣੀ ਫੈਮਿਲੀ ਹੈ, ਉਹਦੇ ਨਾਲ ਹੀ ਸਰੀ ਸਕੂਲ ਬੋਰਡ ਲਈ ਤੁਸੀਂ ਰਨ ਕਰਨਾ ਚਾਹੁੰਦੇ ਹੋ, ਮੈਨੇਜ ਕਿਵੇਂ ਕਰੋਗੇ? Do you have time for it? Yeah, of course. I teach full-time at Quantland, but I also have taught at multiple universities, so I would just stick to one of the universities. But I already do multitasking. Just in this past month, I've been working full-time. I wrote a research article. I've been campaigning.
I'm also working at another university, so I'm also a mom. So I'm used to multitasking. I think moms are very good at that. No, absolutely. I think we need more people like young blood who know the city, who know the schools, yes, who know the students, and who know parents. And we don't have that on the board. Some of the members on the board, 20 साल हो गए उन्होंने. yes, Same position, but change हो नहीं कुछ. It's the same problems जब मैं high school जमी वही same problems ने. So board change करनी चाहिए. ਸਨੀ ਤੁਹਾਡਾ ਪਿੰਡ ਆ ਜਿਹੜਾ ਰਾਮਗੜ੍ਹ ਜਾਂ ਲੁਧਿਆਣੇ ਜਾਂਦੇ ਆ ਕੋਹਾੜੇ ਨੂੰ, ਉਹਦੇ ਤੇ ਪਿੰਡ ਹੈ ਤੇ ਰਾਮਗੜ੍ਹ ਦੇ ਬੱਸ ਅੱਡੇ ਤੇ ਖੋਖੇ ਹੁੰਦੇ, ਚਾਹ ਦੇ ਖੋਖੇ ਜਿਹਨੂੰ ਕਹਿੰਦੇ ਨੇ, ਇੱਥੇ ਉਹਨੂੰ ਪੋਰਟੇਬਲ ਕਹਿੰਦੇ ਆ. ਉਹਨਾਂ ਖੋਖਿਆਂ 'ਚ ਬੱਚੇ ਪੜ੍ਹਦੇ ਆ ਆਪਣੇ, ਤੁਸੀਂ ਵੀ ਵੇਖਿਆ, ਤੇ ਉਹਦੇ 'ਚ ਕੋਈ ਚੇਂਜਸ ਨਹੀਂ ਆ ਰਹੀ. ਹਰ ਸਾਲ ਉਹ ਖੋਖੇ ਵੱਧਦੇ ਜਾਂਦੇ ਆ. ਤੇ ਸਾਡੀ ਕਮਿਊਨਿਟੀ ਇਹ ਸਭ ਤੋਂ ਜਿਹੜਾ ਵਧੀਆ ਕੰਮ ਆ, ਜਿਹੜਾ ਬਹੁਤ ਪ੍ਰੀਸ਼ੀਅਸ ਆ, ਇਹਦੇ ਵੱਲ ਸਾਡੀ ਕਮਿਊਨਿਟੀ ਦਾ ਕੋਈ ਧਿਆਨ ਨਹੀਂ. ਸਾਡੀ ਤਾਂ ਕਮਿਊਨਿਟੀ ਦਾ ਧਿਆਨ ਹੈ ਕਾਉਂਸਲਰ ਤੇ ਮੇਅਰ ਕੌਣ ਬਣਨਾ. ਸੋ ਜਿੱਥੋਂ ਤੁਹਾਡੇ ਬੱਚਿਆਂ ਦਾ ਭਵਿੱਖ ਬਣਨਾ ਉਹਦੇ ਬਾਰੇ ਕੋਈ ਖਿਆਲ ਨਹੀਂ, ਕੋਈ ਉਸ ਵੱਲ ਨਿਗਾਹ ਨਹੀਂ. ਇਉਂ ਦੱਸਿਓ ਬਈ, ਇਸ ਤਰ੍ਹਾਂ ਦੱਸੋ ਕਿ ਕੀ ਪਲੈਨਿੰਗਸ ਨੇ ਜੇ ਤੁਸੀਂ ਸਕੂਲ ਟਰਸਟੀ ਬਣਦੇ ਹੋ, ਕੀ ਕਰਨਾ ਚਾਹੁੰਦੇ ਹੋ, ਚੇਂਜਸ ਕੀ ਕਰਨੀਆਂ ਚਾਹੁੰਦੇ ਹੋ? So many changes. I did it portable issue. In the portables, it's no like clean water, so the students can't wash their hands. It's separate from the school, so exclusionary on the. But it's also jada portables on there. Like jada board, they can't read the data. I'm a researcher. That is my job, to look at data, to look at numbers. So that's the first thing I would do. I need to know exactly how many students we have, how many are we projecting to come, and look at that data. And then we decide, well, how many schools do we need? How many seats do we need specifically? So that's the first thing I would do. But I would also look at a number of different areas. Like I said, we have to look at programs. We don't have enough extracurricular activities, that are going to have good positive impact on our students. So they don't want to go to drugs. They don't want to go to gangs. They're doing healthy exercises, healthy environment. So focusing on that. But also we need to provide funding into disability programs because the schools are overcrowded. That means the classrooms are overcrowded. It could teach like 25-30 kids to manage karna is very hard. And then if it's 30 kids on the also I get students with a disability, students with an English second language so ek teacher like that's very, very difficult. So it's also not fair to the teacher. So we need to provide more funding so there's more support and better programs for the students to actually have quality education. Because as you search in a new education the right tag, and that is true. But they also have the right to quality education. And quality education, we don't see that. And it's going less and less because our city is growing. But we're not actually providing good support to our students. So, ਤੁਸੀਂ independent ਲੜ ਰਹੇ ਹੋ ਤਾਂ ਕਿਸੇ ਸਲੇਟ ਨਾਲ ਤਾਂ ਨਹੀਂ? No, I'm running independent. And I'm running independent ਕਿਉਂਕਿ ਇਹ ਜਿਹੜੀ teams ਹੁੰਦੀਆਂ ਸਲੇਟਾਂ ਹੁੰਦੀਆਂ ਨੇ, if we look at all the individual, they're not all equally qualified, right? So, or sochde be that's extra votes, right? So 6 times more votes. But we shouldn't look at it that way. We need to choose the most qualified candidates because our children, they're our future. So if we don't invest in them, then our city is going to go down, and we want to lift our children up so they want to be in higher positions and make good changes to our city. ਤੇ ਅਖੀਰ ਦੇ ਵਿੱਚ ਆਪਣਾ ਮੈਸੇਜ ਤੇ ਆਪਣਾ ਕੋਈ ਕੰਟੈਕਟ ਜਿੱਥੋਂ ਕਮਿਊਨਿਟੀ ਤੁਹਾਡੇ ਲਈ ਤੁਹਾਡੇ ਨਾਲ ਗੱਲ ਕਰ ਸਕੇ. So ਮੈਨੂੰ ਫੋਨ ਕਰ ਸਕਦੇ directly. ਮੇਰਾ ਫੋਨ ਨੰਬਰ ਹੈਗਾ 604-618-6594. If they're on Facebook, they can look at Dr. Sunny Mangat, school trustee candidate.
They can also email me at mangatfunny79@hotmail.com. And I just want to end with just a reminder that, again, current school board, there's been members on there for over 22 years. So just high school which ਜਾਂਦੀ ਸੀ or same board members ਨੇ ਜਿਹੜੀ problems ਅਸੀਂ ਹੁਣ ਦੇਖਦੇ ਹਾਂ ਸਕੂਲ ਦੇ ਵਿੱਚ, they were there 20 years ago and a change there's been no change over 20 years. So we really need to start looking at the school trustees, and we need to vote for school trustees that are qualified. I'm a sociologist. I'm a teacher. I also grew up in the city of Surrey. I went to the schools in the Surrey, but I'm also a mom. So minu pata hai for mera munda 4 saal da hai. So next year when school de vich jana. So I am very, very much concerned, but I'm going to work that much harder because my son is also in the school system. So it's important that we have people who understand how the school works. And how all the different areas need to work together instead of concentrating on separate areas. Sunny, best wishes, 604-618-6594, Sunny Mangat, Dr. Sunny Mangat ਦਾ ਨੰਬਰ ਹੈ। ਉਹਨਾਂ ਨੇ PhD ਕੀਤੀ ਹੈ ਸੋਸ਼ੀਓਲੋਜੀ ਦੇ ਵਿੱਚ, ਕੁਆਂਟਮ ਯੂਨੀਵਰਸਿਟੀ ਦੇ ਵਿੱਚ ਪ੍ਰੋਫੈਸਰ ਨੇ, ਤੇ ਉਹ ਆਪਣਾ ਸੁਨੇਹਾ ਦੇ ਰਹੇ ਸੀ। ਥੈਂਕ ਯੂ so much. ਥੈਂਕਸ। ਡਾਕਟਰ ਸਨੀ ਮੰਗਟ ਗੱਲਬਾਤ ਕਰ ਰਹੇ ਸੀ। ਸਲੇਟਸ ਬਣੀਆਂ ਹੋਈਆਂ ਨੇ ਜੀ, ਜਿਹਦੇ ਵਿੱਚ ਟੀਮ ਸਰੀ ਸਕੂਲ ਬੈਨਰ ਹੈ, ਉਹਦੇ ਵਿੱਚ ਇੱਕ ਇਹ ਸਲੇਟ ਹੈ। ਉਸ ਤੋਂ ਬਾਅਦ ਰਿਪਰੈਜ਼ੈਂਟਿੰਗ ਪੇਰੈਂਟਸ ਬॉयਜ਼ BC ਉਹ ਹੈ। ਉਸ ਤੋਂ ਬਾਅਦ ਸਰੀ ਫਸਟ ਐਜੂਕੇਸ਼ਨ ਆ, ਜਿਹ 'ਚ ਗੈਰੀ ਥਿੰਦੋਣੀ ਨੇ। ਗੈਰੀ ਥਿੰਦੋਣਾ ਨੇ MLA ਟਰਾਈ ਕੀਤਾ ਸੀ, MLA ਨਹੀਂ ਜਿੱਤੇ, ਹੁਣ ਫਿਰ ਸਕੂਲ ਟਰਸਟੀ ਲਈ ਟਰਾਈ ਕਰ ਰਹੇ ਨੇ। ਸੋ ਇਹ ਇਸ਼ੂ ਨੇ, ਇਹ ਪੜ੍ਹਾਈ ਜਿਹੜੀ ਇੱਥੇ ਰਹਿ ਕੇ ਇਹਨਾਂ ਸਕੂਲਾਂ 'ਚ ਪੜ੍ਹ ਕੇ ਫਿਰ ਬੜਾ ਇਸ ਚੀਜ਼ ਦਾ ਫਰਕ ਹੈ। ਸਪੈਸੀਫਿਕਲੀ ਮਾਸਟਰਸ ਜਦ ਤੁਸੀਂ ਬੈਚਲਰਸ ਕੀਤੀ ਸਾਈਕੋਲੋਜੀ 'ਚ, ਫਿਰ ਮਾਸਟਰਸ ਕੀਤੀ, ਫਿਰ ਸੋਸ਼ੀਓਲੋਜੀ 'ਚ PhD ਕੀਤੀ, ਪੜ੍ਹਾਈ ਦਾ ਬੜਾ ਫਰਕ ਹੈ। ਫਿਰ ਇੱਥੇ ਦੇ ਜੰਪਲ ਹੋਣਾ, ਇਹਨਾਂ ਸਕੂਲਾਂ 'ਚ ਪੜ੍ਹਨਾ ਹੈ। ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਸਕਦੇ ਨੇ ਇਹੋ ਜਿਹੇ ਕੈਂਡੀਡੇਟ ਜਿਨ੍ਹਾਂ ਕੋਲ ਪੜ੍ਹਾਈ ਹੈ। ਸਨੀ ਮੰਗਟ ਉਹਨਾਂ 'ਚੋਂ ਇੱਕ ਨੇ। ਸਨੀ ਮੰਗਟ ਗੱਲ ਕਰ ਰਹੇ ਸੀ। ਰਾਮਗੜ੍ਹ ਪਿੰਡ ਹੈ ਉਹਨਾਂ ਦਾ, ਲੁਧਿਆਣਿਓਂ ਚੰਡੀਗੜ੍ਹ ਰੋਡ 'ਤੇ ਮੁੜੀਆਂ ਟੱਪ ਕੇ ਕੋਹਾੜੇ ਤੋਂ ਪਿੱਛੇ ਜੰਡਾਲੀ ਤੋਂ ਮੰਗਟਾਂ ਦਾ ਪਿੰਡ ਆ, ਵੱਡਾ ਰਾਮਗੜ੍ਹ ਉਸ ਨੂੰ ਕਹਿੰਦੇ ਨੇ। ਅਤੇ ਉੱਥੋਂ ਪੇਰੈਂਟਸ ਜਿਹੜੇ ਨੇ ਸਨੀ ਦੇ ਇੱਥੇ ਆਏ ਸੀ। ਐਬਸਫੋਰਡ ਦੇ ਵਿੱਚ ਪਿਛਲੇ ਦਿਨੀ ਇਲੈਕਸ਼ਨ ਡਨ ਦੇ ਵਿੱਚ ਚੋਣ ਲੜ ਰਹੇ ਸਰਦਾਰ ਸੋਹੀ ਦੇ ਨਾਲ ਆਪਾਂ ਗੱਲਬਾਤ ਕੀਤੀ ਸੀ। ਇੱਕ ਹੋਰ ਉਮੀਦਵਾਰ ਚੋਣ ਲੜ ਰਹੇ ਨੇ ਐਬਸਫੋਰਡ ਦੇ ਵਿੱਚ, ਰੌਸ ਸੀਮਨਸ। ਰੌਸ ਉਹਨਾਂ ਨਾਲ ਅੱਜ ਗੱਲਬਾਤ ਕਰਦੇ ਹਾਂ ਕਿ ਕਮਿਊਨਿਟੀ ਦੀ ਆਵਾਜ਼ ਕੀ ਹੈ, ਕਮਿਊਨਿਟੀ ਕੀ ਕਰਦੀ ਹੈ, ਅਤੇ ਰੌਸ ਸੀਮਨਸ ਉਹਨਾਂ ਨੇ ਕਿਹੜੇ ਹੁਣ ਤੱਕ ਕੰਮ ਕੀਤੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਮਿਸਟਰ ਸੀਮਨਸ, ਗੁੱਡ ਮਾਰਨਿੰਗ। Good morning. How are you? Very good. How are you doing? I'm doing well, thank you. All right. Tell us, let us start from about your background, about your family, how long you've been living in this area, what you did in grassroots, and we will start from that. Okay. Thank you. I'm fifth generation on my mother's side, and my father's side, I'm third generation. My mother's side was English, and they came over and settled. They were some of the original farmers on Matsqui Prairie. My dad's family came from Russia. They escaped the communist government, and my grandparents both came over as orphans, and then they met in Manitoba. My grandmother was a maid for an English-speaking family, and my grandfather was working on a farm. They met and married and had 10 children, and eventually ended up in Abbotsford. And then my grandfather started our family business in 1954. And my dad, I worked with my grandfather and my dad, and now I own the business and serve on city council. All right. So from that hardship, they might be telling you all the stories, how they survived in this country when they moved. And this is the land of immigrants. This is the land of hopes. This is the land of
human rights. We got so much here. What you did as a grassroots in the community, as a volunteer, what you did in your life? Well, I've worked with Abbotsford Community Services, now Archway Community Services, for a number of years on their board of directors. Our family has been involved in helping refugees come to Canada and getting settled. So we've worked with people from Laos, Vietnam, Iraq, Iran. So other organizations have helped people get get settled in Canada and get jobs and raise their families here. It's been very rewarding to see that component. I helped start the Downtown Business Association many years ago and have seen, a lot of challenges with small business as well. I'm also serve on the board of my in-laws' dairy farm. So we've seen some of the challenges, even, some of the challenges of farming, but they also live out on Sumas Prairie where the dike broke. So we understand about some of the challenges of the flooding situation and how that's impacted families and farms. Most of the politicians, they want to run from that prairies, that dike, that issue, that can... We again, as the global warming, we have all the environmental issues, but you are running as a mayor. You have very tough responsibilities for that. What you are thinking about that dike and the prairies? People are settling again. They are building their houses. They lost everything. So there are lots to do there. What are you planning if you become mayor? Well, council has come up with a comprehensive plan, and that plan has been approved by council, and it is now advocating to the senior levels of government for their funding of it. The primary focus at this point is on the Sumas River to actually get a pump station. So many people don't realize that the Barrowtown pump station just drains the lake bottom itself. But the river that actually flooded, there's floodgates, and those floodgates had to close because the Fraser River and the Vedder were backing up, and that would have made an even bigger situation worse. So the challenge there is to take the water that was coming from the Sumas River had nowhere to go, and that's what overflowed the dikes. If we have a pump station, that's our main focus right now, is to be able to pump that water out of the prairie. So that is a significant cost, but we are cautiously optimistic that the provincial and federal governments will see fit to fund it. The funding will come from the federal government, but it's funneled through the province, and so we are advocating very hard for that, and that is our key focal point that I think will... the other issues as far as more storage for water, those can be dealt with down the road, but the main focus right now is to get that pump station built. Obviously, mainstream issues, you're dealing with that, How well Sikh/Punjabi community, how well you integrated in them? What are their major issues? Well, there's a lot of issues that have been brought up during this election, but prior to that, I've been working closely with Councillors Kelly Chahal, Councillor Dave Sidhu, and their families, through the Punjabi Patrika paper and my connections with the Sidhu family. We've made a number of connections. But yeah, so the big challenge that we have right now, I think, that is, housing affordability and making sure that our zones allow different options for housing. One of the big issues is truck parking. And those issues, that's an economic driver. Everything that happens west of us has a valley connection.
whether it's gravel being hauled, whether it's farm products being hauled, or whether it's things coming out of the Port of Vancouver down our freeway. So freeway widening is paramount on our to-do list as well. We're advocating hard for that. And then the truck parking, the provincial government, it's a regional issue. We have to work with Langley, Surrey, Chilliwack, Abbotsford. We're all facing that challenge of where do we park these trucks? And there has to be a reasonable solution, because the cost of industrial land is astronomical. And so we need to have a regional focus on that. But our economy will be dead in the water if we don't get trucking figured out. We've got to get those goods and services moving. We also have to be mindful of where they park, because that is important to, it's got environmental concerns too, because, you know, you've got these trucks, if you're driving a long ways to where your truck is parked, you know, that adds to the cost, that adds to a whole host, you know, traffic congestion, a whole host of issues come out of that. So it's all intertwined. So those things, you know, transit system. In Abbotsford, we're working with BC Transit to make sure that our buses make sense so that people can actually get to appointments on time, and make sure that it's, you know, they're not standing in the rain waiting for a bus, that there's, you know, there's some reliability, bus shelters, shelters in our parks. Many of our seniors in the Punjabi community, they walk their grandchildren to school. They need to have a place where they can meet and congregate and have tea and visit while they wait for those grandchildren. And there's a, you know, a lot of these folks do not drive. So making sure that we have amenities that make sense for them close by to where they are, and it builds community, because that's, you know, that's part of building a complete community, is being mindful of our seniors and how they integrate with our youth. Another thing which always pinch me, if you see the pace and rapid growth of two cities, township of Langley and Chilliwack, and there is in between Abbotsford, very diverse, very sweet, very delighted community, and Sikh community living there 100 years plus. And you have, if we get second airport, international airport, you have that. That will be the next airport in Vancouver area. And but still I feel in Abbotsford, I don't see that much activities as we see in Langley. Then people cross to Chilliwack. What is the reason? Why is it lagging behind? I would differ with that opinion. Okay. We have the largest industrial development in the Lower Mainland in 30 years happening in Abbotsford right now on Mount Lehman Road, and that's the Hungerford lands. Yes. That's the largest outside of, I believe it was Annacis Island. This is the largest industrial development. We have the largest investment in dairy processing happening in Abbotsford as well through the Vitalis project. That's the largest investment in Canadian history in the dairy processing industry. We have 7,000 housing starts in the pipeline. So I'm not quite sure where the narrative that nothing's happening in Abbotsford. We've got the fastest growing airport, which is an economic engine. We've got you know, the greenhouse industry is thriving and growing. We have got the most diversified economy, from aggregates to aerospace and agriculture as the backbone. So the most diversified economy, as well as one of the most diversified populations. So when I take a look at even our Archway Community Services, we offer translation services to 80 different languages. So Abbotsford is actually where it's happening. Perhaps we haven't been paying enough attention to getting the message out. We've been so busy. We were the first city to open up after COVID to public hearings. You know, so I think that Abbotsford, I'm very proud of our record, and I would say that we are
probably the one of the best governed municipalities in the province right now, and so I'm proud of our record, and I think that there's more happening, and maybe we need to communicate that a little bit better. Yeah, that may be the reason, the communication, because I don't hear much about the activities. Yes, I witnessed that when I get down from Gurdwara Sahib on Blue Ridge. I see the big mass construction on Mount Lehman. Another issue I would like to discuss with you about the building permits. Why it takes a year to get a building permit? As you are sitting as a councillor, you might have noticed that. Yeah, well, in 2016, we adopted our official community plan, which is it densifies from the core out. We have had huge uptake. If you drive through Abbotsford and you take a look at the 4, 6, 8-story buildings that are going up, you take a look at the lot splits. So we had some of the uptake on our building permits was in certain areas like the historic downtown with the rail district, and when you take a look at along George Ferguson Way and especially by the U district, some of these areas has been significant uptake. We have been hiring more people. The challenge again of COVID and somehow that has shifted. Some of the complexity of some of the industrial developments has added added dimension to our staff. And then some of our single family, when you take a look at the Vaquero Ranch lands, steep slope developments along Timber Lane, we've got, it's a little bit different than, in Chilliwack they've had Garrison Crossing, which is flatland. Abbotsford has had steep slope development. So the complexity of some of the developments adds to some of those timelines. At a time when we were hiring and modernizing our system, COVID hit, and then, of course, right after that, the floods hit. And we did shift some of our staff to say we've got to get farmers back on because that is, food security. And so we needed to get people into their homes quickly, so flood recovery. So those are all, not to make excuses, but to give context to some of the challenges. So those were happening all at the same time that we were, competing with Burnaby and Chilliwack and Langley for all the same pool of staff. And so, we're keenly aware of that issue, and we do have a plan in place, and we are working towards driving those timelines down. So there's a number of factors that build into that, and we are definitely, that's on our radar to continue to put those be mindful of driving those timelines down. I would like to get your one promise. That's what we got from Mr. Sohi. If any one of you become mayor, make sure you get once in a month on our radio and talk about your community, your advancements, and that's what we are. I feel the Abbotsford lagging behind. And any message at last? Well, and I would love to do that because I do think we need to get that message out because Abbotsford is a resilient, strong, thriving community, and I am very proud of the work that we've done, and I look forward and would be honored to serve in the future. Mr. Siemens, best wishes, and looking forward to talking to you again. Well, thank you very much, and much appreciate this opportunity, and hopefully we can have many more discussions. Thank you. Best wishes. Take care. Thank you. Bye-bye. You too. Ross Siemens ਮੇਅਰ ਦੀ ਚੋਣ ਲੜ ਰਹੇ ਨੇ ਜਿਸ ਤਰ੍ਹਾਂ ਸਰਦਾਰ ਸੋਹੀ ਲੜ ਰਹੇ ਨੇ ਜਿਹੜੀ ਗੱਲ ਉਹਨਾਂ ਨੇ ਕਹੀ ਜਿਹੜੀ ਮੈਂ ਮਹਿਸੂਸ ਕੀਤੀ ਜਿਹੜੀ ਕਿਹਾ ਵੀ ਐਬਸਫੋਰਡ ਦੇ ਵਿੱਚ ਇੰਨਾ ਕੁਛ ਨਹੀਂ ਹੋ ਰਿਹਾ ਜਿੰਨਾ ਚਿਲਵੈਕ ਦੇ ਵਿੱਚ ਤੇ ਲੈਂਗਲੀ ਟਾਊਨਸ਼ਿਪ ਚੋਂ ਕਹਿੰਦੇ ਬਹੁਤ ਕੁਛ ਹੋ ਰਿਹਾ ਫਿਰ ਮੈਂ ਕਿਹਾ ਫਿਰ ਕਿਤੇ ਨਾ ਕਿਤੇ ਮੈਸੇਜ ਆਊਟ ਨਹੀਂ ਹੈ ਉਹਨਾਂ ਨੇ ਦੱਸਿਆ ਵੀ ਕਿਵੇਂ ਪਰਿਵਾਰ ਉਹਨਾਂ ਦਾ ਨਾਨੇ ਵਾਲੀ ਸਾਈਡ ਤੋਂ ਚਿਰਾਂ ਦਾ ਆਇਆ ਮਾਮੇ ਫਾਦਰ ਸਾਈਡ ਰਸ਼ੀਆ 'ਚ ਭੱਜੇ ਕਮਿਊਨਿਜ਼ਮ ਦੇ ਚੱਕਰ ਦੇ ਵਿੱਚ ਬਹੁਤ ਲੋਕ ਭੱਜੇ ਅਤੇ ਉਹਦੇ ਬਾਅਦ ਉਹਨਾਂ ਨੇ ਆਪਣਾ ਫੈਮਿਲੀ ਬਿਜ਼ਨਸ ਕਰ ਰਹੇ ਨੇ ਕਮਿਊਨਿਟੀ ਦੇ ਵਿੱਚ ਖਾਸੀ ਭੱਲ ਹੈ ਉਹਨਾਂ ਦੀ ਓਬਵੀਅਸਲੀ ਜਦ ਤੁਸੀਂ ਕਮਿਊਨਿਟੀ ਦੇ ਵਿੱਚੋਂ ਹੁੰਦੇ ਹੋ ਤਾਂ ਹੁੰਦੀ ਹੈ ਮੇਨ ਸਟਰੀਮ ਦੀ ਕਮਿਊਨਿਟੀ ਦੇ ਵਿੱਚੋਂ ਹੋਣ ਕਰਕੇ ਪੰਜਾਬੀ ਕਮਿਊਨਿਟੀ ਦੇ ਵਿੱਚ
ਤੁਰਨਾ ਫਿਰਨਾ ਇੰਟੀਗ੍ਰੇਸ਼ਨ ਹੋਣੀ, ਉਹ ਬਹੁਤ ਵਧੀਆ। ਸੋ ਮਿਸਟਰ ਸੀਮਨਸ ਦੀ ਹੈ, ਸੋ ਹੀ ਹੋਣੀ ਤਾਂ ਹੈ ਹੀ ਕਮਿਊਨਿਟੀ ਦੇ ਵਿੱਚੋਂ। ਬਾਕੀ ਵੋਟਾਂ ਤੁਸੀਂ ਪਾਉਣੀਆਂ ਨੇ, ਜਿਹਨੂੰ ਤੁਸੀਂ ਪਸੰਦ ਕਰਦੇ ਹੋ ਉਹਨੂੰ ਤੁਸੀਂ ਮੇਅਰ ਬਣਾ ਦੇਣਾ। ਵਪਾਰਕ ਸੰਦੇਸ਼ਾਂ ਤੋਂ ਬਾਅਦ ਸਰੀ ਦੀ ਮੈਂ ਗੱਲ ਤੋਰਨੀ ਆ ਵੀ ਇਸ਼ੂ ਸਿਰਫ ਵਰਦੀ ਦਾ ਹੀ ਰਹਿ ਗਿਆ ਵੀ RCMP ਆਊ ਜਾਂ ਸਰੀ ਪੁਲਿਸ ਸਰਵਿਸ ਆਊ, ਕੋਈ ਹੋਰ ਇਸ਼ੂ ਹੈ ਹੀ ਨਹੀਂ ਸਾਡੇ ਕੋਲ, ਜਾਂ ਸਾਡਾ ਸੋਚਣ ਦਾ ਹੀ ਨਜ਼ਰੀਆ ਇਹ ਹੋ ਗਿਆ, ਜਾਂ ਸਾਡੀਆਂ ਮੀਡੀਆ ਦੇ ਉੱਪਰ ਜਾਂ ਐਡਵਰਟਾਈਜ਼ਮੈਂਟ ਦੇ ਵਿੱਚ ਦੇਖ ਕੇ ਤੁਸੀਂ ਵੋਟਾਂ ਪਾਉਂਦੇ ਹੋ, ਜਾਂ ਫਿਰ ਪਾਰਟੀ ਜਿਹੜੀ ਇੱਕ ਉਹ ਕਲਚਰ ਹੈ ਵੀ ਪਾਰਟੀ ਦਾ ਕਲਚਰ ਸਾਡੇ ਸਿਰ 'ਤੇ ਭਾਰੂ ਹੈ ਵੀ ਜਿਹੜਾ ਸਾਂਭਦਾ ਹੈ। ਇਹ ਗੱਲ ਮਹਿਸੂਸ ਹੋਈ ਹੈ ਔਰ ਗੱਲ ਹੈ, ਇਹ ਕਿੱਧਰ ਕੀ ਹੈ। ਇਹ ਤਾਂ ਵੋਟਾਂ ਨੇ, ਇਸ ਤਾਂ ਲੰਗਰ ਛਕਣ ਵੇਲੇ ਦੇਖਦੇ ਹਾਂ ਕਿਹੜੇ ਗੁਰਦੁਆਰੇ ਜਾਣਾ, ਕਿਹੜੇ 'ਤੇ ਕੀ ਵਿਅੰਜਨ ਬਣੇ ਹੋਏ ਨੇ। ਜੇ ਇਹੋ ਜਿਹਾ ਕੁਛ ਅਸੀਂ ਸੋਚਣਾ, ਕਿਹੋ ਜਿਹਾ ਸ਼ਹਿਰ ਸਿਰਜਾਂਗੇ। ਹੁਣੇ ਵਾਪਸ ਆ ਕੇ ਗੱਲ ਕਰਦੇ ਹਾਂ ਅਤੇ ਅਗਲੇ ਘੰਟੇ ਦੇ ਵਿੱਚ ਫਿਰ ਕਹਾਣੀ। ਅਗਲੀ ਵਾਰ ਜਿਹੜਾ ਵੀ ਕੋਈ ਮੇਅਰ ਬਣ ਗਿਆ ਉਹਨੂੰ ਬੇਨਤੀ ਆਪਾਂ ਕਰਨੀ ਆ ਰਲ ਕੇ ਵੀ ਇੱਕ ਤਾਂ ਸਾਨੂੰ ਬਾਹਰਲੇ ਬੰਨੇ ਜਲਸੇ ਕਰਨ ਦਾ ਸਮਾਂ ਦਿਓ, ਬਾਹਰਲੇ ਬੰਨੇ ਮਾਈਕ ਲਾ ਕੇ, ਇੱਕ ਸਾਨੂੰ ਨਾਅਰੇ ਲਾਉਣ ਦਾ ਮੌਕਾ ਦਿਓ, ਇੱਕ ਗਲਾਂ 'ਚ ਢੋਲਕੀਆਂ ਛੈਣੇ ਪਾ ਕੇ ਅਸੀਂ ਸੜਕਾਂ ਦੇ ਉੱਪਰ ਨਿਕਲ ਸਕੀਏ ਅਤੇ ਆਪਣੇ ਪਸੰਦੀਦੇ ਉਮੀਦਵਾਰ ਦੇ ਹੱਕ 'ਚ ਗੱਲਾਂ ਕਰ ਸਕੀਏ। ਇਹ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰੀ ਹੈ, ਕਿਉਂਕਿ ਸਾਨੂੰ ਹੁਣ ਅਸੀਂ ਪਿੱਛੇ ਤਾਂ ਜਾਣ ਜੋਗੇ ਬਾਹਲੇ ਹੈ ਨਹੀਂ, ਹੁਣ ਇੱਥੇ ਹੀ ਝੱਲ ਪੂਰਾ ਕਰਨਾ ਪੈਣਾ ਆਪਣਾ। ਸਵਾਦ ਵੀ ਉਹਦੇ 'ਚ ਆਉਂਦਾ, ਇਹੀ ਚੀਜ਼ ਰਹਿ ਗਈ ਹੁਣ। ਪਾਰਟੀ ਪੂਰਟੀ ਤਾਂ ਆਪਾਂ ਕਰੀ ਜਾਂਦੇ ਹਾਂ ਅਤੇ ਸਿਰਫ ਬਾਹਰ ਮਾਈਕ 'ਤੇ ਖੜ੍ਹ ਕੇ ਲਲਕਰੇ ਮਾਰਨ ਦੀ ਲੋੜ ਹੈ ਅਤੇ ਇੱਕ ਨਾਅਰੇ ਬਾਹਰਲੇ ਬੰਨੇ ਲਾਉਣ ਦੀ ਲੋੜ ਹੈ। ਅਤੇ ਕਾਰ ਰੈਲੀ ਤਾਂ ਨਿਕਲ ਗਈ, ਅੱਗੇ 19 'ਚ ਵੀ ਨਿਕਲੀ ਸੀ, ਅਤੇ ਹੁਣ ਮੈਂ ਕੱਲ੍ਹ ਦੀਆਂ ਫੋਟੋਆਂ ਫੇਰ ਦੇਖੀਆਂ, ਨਿਕਲ ਗਈ ਕਹਿੰਦੇ। ਅਤੇ ਪਰ ਹੋਰ ਕਮਿਊਨਿਟੀ ਦੇ ਮਸਲੇ ਕੀ ਨੇ? ਇਹਦੇ ਲਈ ਸਰਦਾਰ ਜਸਵਿੰਦਰ ਸਿੰਘ ਵਿਦੇਸ਼ਾਂ ਨੂੰ ਮੈਂ ਬੇਨਤੀ ਕੀਤੀ ਹੈ, ਕਮਿਊਨਿਟੀ ਦੇ ਵਿੱਚ ਕੰਮ ਕਰਦੇ ਆ, ਇਲੈਕਸ਼ਨ ਉਹਨਾਂ ਨੇ ਮੇਰੇ ਵਾਂਗੂ ਉਹਨਾਂ ਨੇ ਵੀ ਲੜ ਕੇ ਦੇਖੀ ਹੈ। ਅਤੇ ਪਰ ਕਿਹੜੇ ਮੁੱਦੇ ਨੇ ਜਿਹੜੇ ਕਮਿਊਨਿਟੀ ਨੂੰ ਵਿਚਾਰਨੇ ਚਾਹੀਦੇ ਅਤੇ ਕਿਹੜੇ ਮੁੱਦੇ ਨੇ ਜਿਹੜੀ ਵਿਚਾਰ ਰਹੀ ਹੈ? ਵਿਦੇਸ਼ਾ ਸਾਹਿਬ ਸਵਾਗਤ ਜੀ, ਸਤਿ ਸ਼੍ਰੀ ਅਕਾਲ। ਸਰਦਾਰ ਹਰਜੀਤ ਸਿੰਘ ਜੀ ਅਤੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸੁਣ ਰਹੇ ਹੋ ਪਿਛੇ 1 ਮਹੀਨੇ ਤੋਂ ਤੁਸੀਂ ਸਾਰੇ ਉਮੀਦਵਾਰ, ਸਾਰੀਆਂ ਸਲੇਟਾਂ ਦੀ ਗੱਲਬਾਤ, ਪਰ ਕਮਿਊਨਿਟੀ ਦੇ ਮਸਲੇ ਕਿਹੜੇ ਨੇ? ਤੁਹਾਡਾ ਕੋਈ ਖਿਆਲ ਹੈ ਉਹਦੇ ਵੱਲ? ਹਰਜੀਤ ਸਿੰਘ, ਸਭ ਤੋਂ ਪਹਿਲਾਂ ਤਾਂ ਮੈਂ ਸੌਰੀ ਹਾਂ ਜੀ, ਕੱਲ੍ਹ ਮੇਰੇ ਤੋਂ ਟਾਈਮ ਨਹੀਂ ਦੇ ਹੋਇਆ, ਕੱਲ੍ਹ ਮੈਂ ਮਿਸ ਕਰ ਗਿਆ ਕੰਮ ਦੇ ਸਕੈਜੂਲ ਕਰਕੇ। ਸੋ ਗੱਲ ਇੱਦਾਂ ਜੀ ਵੀ ਦੇਖੋ, ਹੁਣ ਜਿਹੜੀ ਆਪਾਂ ਵਿਚਾਰ ਸੁਣਦੇ ਵੀ ਹਾਂ, ਜਿਹੜੇ ਕੈਂਡੀਡੇਟ ਬੋਲਦੇ ਵੀ ਆ, ਜਿਹੜੇ ਵੱਡੇ ਮਸਲੇ ਉਠਾਏ ਜਾਂਦੇ ਆ, ਉਹ 2-3 ਮੁੱਦਿਆਂ ਦੁਆਲੇ ਸਟੋਰੀ ਘੁੰਮੀ ਜਾਂਦੀ ਹੈ। ਤੁਸੀਂ ਲਾ ਲਓ ਵੀ ਪੁਲਿਸ ਦੇ ਦੁਆਲੇ ਘੁੰਮੀ ਜਾਂਦੀ ਆ, ਸਕਾਈ ਟ੍ਰੇਨ ਦਾ ਇਸ਼ੂ ਘੁੰਮੀ ਜਾਂਦਾ, ਹੋਰ 1-2 ਮਸਲੇ ਆ ਜਿਹੜੀ ਸਾਡੀ ਕਮਿਊਨਿਟੀ ਨੂੰ ਮੇਨ ਪ੍ਰੋਬਲਮ ਆ ਰਹੀਆਂ ਸਰੀ ਦੇ ਵਿੱਚ। ਜੇ ਪਿਛਲੇ ਸਮੇਂ ਤੋਂ ਆਪਾਂ ਦੇਖੀਏ, ਟ੍ਰੈਫਿਕ ਕੰਜੈਸ਼ਨ ਇੰਨੀ ਜ਼ਿਆਦਾ ਹੋ ਗਈ ਆ, ਤੁਸੀਂ ਪੁਆਇੰਟ A ਤੋਂ ਪੁਆਇੰਟ B ਆਫ ਆਵਰਸ ਦੇ ਵਿੱਚ ਵੀ ਪਹੁੰਚਦੇ ਨਹੀਂ ਛੇਤੀ। ਸਿੰਗਲ ਲੇਨ ਇੰਨੀਆਂ ਸੜਕਾਂ ਆ, ਉਹਨਾਂ ਤੇ ਡਬਲ ਲੇਨ ਕਰਨ ਦਾ ਕੋਈ ਪ੍ਰੋਪਰ ਕੰਮ ਨਹੀਂ ਹੋਇਆ ਜੀ। ਅੱਗੇ ਤਾਂ ਹਰਜੀਤ ਸਿੰਘ ਜੀ ਇਲੈਕਸ਼ਨ ਦੇ ਨੇੜੇ ਜਾ ਕੇ ਪੈਚ ਪੂਚ ਹੀ ਲੱਗ ਜਾਂਦੇ ਹੁੰਦੇ ਸੀ, ਐਤਕੀ ਤਾਂ ਬਾਹਲੇ ਪੈਚ ਪੂਚ ਵੀ ਨਹੀਂ ਲੱਗੇ। ਸੋ ਠੀਕ ਠਾਕ ਜਿਹਾ ਹੀ ਆ ਕੰਮ। ਸੋ ਮੈਂ ਤੁਹਾਨੂੰ ਨਾ ਇੱਕ ਨਿਊਜ਼ ਦੱਸਣੀ ਆ ਜੀ, ਜਿਹੜੀ 2018 'ਚ ਛਪੀ ਸੀਗੀ, ਹੈ ਨਾ। 2018 'ਚ ਸਰੀ ਲੀਡਰ 'ਚ ਛਪੀ ਸੀਗੀ, ਜਿਹੜੀ ਉਦੋਂ ਵਾਲੀ ਕੌਂਸਲ ਸੀ ਪਹਿਲੀ, ਆਪਣੇ ਐਸ ਕੌਂਸਲ ਤੋਂ ਪਹਿਲੀ। ਉਹਨਾਂ ਨੇ ਇੱਕ ਨਿਊਜ਼ ਲਵਾਈ ਸੀ ਵੀ ਸਰੀ ਕੌਂਸਲ ਅਪਰੂਵਡ 360 ਮਿਲੀਅਨ ਦੀ ਕੰਜੈਸ਼ਨ ਰਿਲੀਫ ਸਟ੍ਰੈਟਜੀ ਟੂ ਸਪੀਡ ਅਪ ਟ੍ਰੈਫਿਕ। ਉਹਦੇ 'ਚ ਉਹਨਾਂ ਨੇ ਪ੍ਰੋਜੈਕਟ ਆਊਟਲਾਈਨ ਕੀਤੇ ਸੀ ਜਿਹੜੇ 2023 ਤੱਕ ਕੰਪਲੀਟ ਹੋਣਗੇ। ਉਹ 'ਚ ਸੀਗਾ ਜੀ 72 ਐਵੀਨਿਊ ਨੂੰ ਚੌੜਾ ਕੀਤਾ ਜਾਣਾ 5 ਲੇਨਾਂ ਲਈ 144 ਤੋਂ 152 ਤਾਈਂ, 80 ਨੂੰ ਚੌੜਾ ਕੀਤਾ ਜਾਣਾ 172 ਤੋਂ 188 ਤਾਈਂ, 132 ਨੂੰ 4 ਲੇਨ ਕਰਨਾ 72 ਤੋਂ 96 ਤਾਈਂ। 2 ਹੋਰ ਪ੍ਰੋਜੈਕਟ ਉਹਨੀ ਲੌਂਗ ਟਰਮ ਦੇ ਵਿੱਚ ਐਡ ਕੀਤੇ ਸੀ, ਵਾਈਡਨਿੰਗ ਆਫ 80th ਐਵੀਨਿਊ ਟੂ 5 ਲੇਨ ਫਰੋਮ 122 ਤੋਂ 128 ਤੇ 160 ਨੂੰ ਫਰੇਜ਼ਰ ਹਾਈਵੇ ਤੋਂ 96। ਹੁਣ ਇਹਨਾਂ ਦੇ ਵਿੱਚੋਂ ਕਿਹੜੇ ਹੋਏ ਜੀ? ਇਹ 2 ਟਿਕਾਣ ਵਾਲੀ ਗੱਲ ਆ। 2018 ਦੀ ਕੌਂਸਲ ਦੀ ਇਹ ਨਿਊਜ਼ ਲੱਗੀ ਆ ਵੀ ਅਸੀਂ ਅਪਰੂਵ ਕਰਤੀ ਹੈ ਸਟ੍ਰੈਟਜੀ। ਇਹੀ ਨਿਊਜ਼ ਮੈਂ ਹੁਣ ਵਾਲੀ ਟੀਮ ਨੂੰ ਭੇਜੀ ਜੀ ਥੋੜੇ ਦਿਨ ਪਹਿਲਾਂ ਇਲੈਕਸ਼ਨ ਤੋਂ। ਅਗਸਤ 29 ਨੂੰ ਮੈਨੂੰ ਉਹਨਾਂ ਦੀ ਰਿਪਲਾਈ ਆਈ ਸਿਟੀ ਹਾਲ ਤੋਂ, ਬਈ ਇਹ ਸਟ੍ਰੈਟਜੀ ਦੇ ਬੇਸ ਤੇ ਆ ਜਿਹੜੀ ਕੁਐਸਚਨ ਆ। ਮੈਂ ਕਿਹਾ ਵੀ ਇਹ ਕਿਉਂ ਨਹੀਂ ਇਹਨਾਂ ਤੇ ਕੰਮ ਹੋਇਆ, ਉਹਨਾਂ ਨੂੰ ਆਪਾਂ ਪੁੱਛਿਆ, ਹੈ ਨਾ। ਉਹ ਜਿਹੜੇ ਸਿਟੀ ਦੇ ਆਪਾਂ ਨੂੰ ਇੰਪਲਾਈ ਨੇ ਰਿਪਲਾਈ ਕੀਤੀ, ਉਹ ਕਹਿੰਦੇ ਜੀ 72 ਜਿਹੜਾ ਆ 72 ਨੂੰ 5 ਲੇਨਾਂ ਕਰਨ ਵਾਲਾ ਪ੍ਰੋਜੈਕਟ ਹੈਜ਼ ਬੀਨ ਮੂਵ ਟੂ ਲੌਂਗ ਟਰਮ ਇਨ ਦਾ 10-year ਸਰਵਿਸਿੰਗ ਪਲਾਨ। ਹਾਂਜੀ, 80 ਐਵੀਨਿਊ ਵਾਈਡਨਿੰਗ ਟੂ 5 ਲੇਨ 172 ਤੋਂ 188 ਹੈਜ਼ ਬੀਨ ਰਿਮੂਵਡ ਫਰੋਮ 10-year ਸਰਵਿਸਿੰਗ ਪਲਾਨ ਬਟ ਮੇ ਬੀ ਐਡਡ ਇਨ ਦਾ ਫਿਊਚਰ ਪਲਾਨ।
132 street to 4 lanes 72 to 96 avenue. This section from 72 to 76 avenue will still be completed in the short term 1 to 5 year. Short term 1 to 5 year ਕਹਿੰਦੇ ਆ ਜੀ, and the remaining road section have been moved to the longer term. ਚਲੋ Okay, ਗਾਲ ਆ ਜਾਓ ਜੀ 80 avenue 122 to 128. This project will still be delivered in the short term. 160 to 5 lane Fraser Highway to 96. This section of Fraser Highway to 88 avenue will be delivered in the short term. And remaining section in the long term. ਠੀਕ ਹੈ ਜੀ, ਇਹ ਆਨਸਰ ਮੇਰੇ ਕੋਲ ਈਮੇਲ 'ਚ ਆ ਜੀ, ਮੈਂ ਤੁਹਾਨੂੰ ਮਤਲਬ ਕੋਲੋਂ ਬਣਾ ਕੇ ਨਹੀਂ ਸੁਣਾ ਰਿਹਾ। ਅਗਸਤ 29 ਨੂੰ ਆਈ ਹੈ ਜੀ। ਹੁਣ ਬਾਹਰ ਲੀਡਰ ਕੀ ਕਹਿ ਰਿਹਾ ਜੀ, ਇਹ ਬਿਆਨ ਸਾਰਿਆਂ ਨੇ ਪੜ੍ਹ ਲਏ ਹੋਣੇ। ਸੋ ਇਹ ਕੁਛ ਹੋ ਰਿਹਾ ਜੀ, ਪਿਛਲੇ 4 ਸਾਲਾਂ ਦੇ ਵਿੱਚ ਕੁਛ ਨਹੀਂ ਹੋਇਆ ਜੀ ਉਹਨਾਂ ਪ੍ਰੋਜੈਕਟਾਂ ਦੇ ਉੱਤੇ। ਇੱਕ ਅੱਧੇ ਨੂੰ ਛੱਡ ਕੇ ਥੋੜਾ ਬਹੁਤ ਹੋ ਗਿਆ ਹੋਊਗਾ ਬਾਈਟ, ਹਨਾ। ਹੁਣ ਅਸੀਂ ਲਾਰੇ ਸੁਣੀ ਜਾਂਦੇ ਜੀ, ਮਤਲਬ ਲਾਰੇ ਤਾਂ ਲਾਰੇ ਆਪਾਂ ਸੁਣ ਕੇ ਵੋਟਾਂ ਪਾਈ ਜਾਂਦੇ। ਹੁਣ ਆ ਗਾਣਾ ਸੁਣ ਕੇ ਮੈਨੂੰ ਯਾਦ ਆ ਗਿਆ, ਪਿਛਲੀ ਵਾਰੀ ਸ਼ੇਰ ਮਾਰਨ ਵਾਲਾ ਗਾਣਾ ਸੀਗਾ ਜੀ। ਸੋ ਉਹ ਬੜਾ ਘਮਾਇਆ ਬੰਦਿਆਂ ਨੇ। ਤੁਸੀਂ ਇਲੈਕਸ਼ਨ ਲੜਨ ਵਾਲੀ ਗੱਲ ਕੀਤੀ, ਇਲੈਕਸ਼ਨ ਲੜਨ ਦੇ ਇਲੈਕਸ਼ਨ ਦੇ ਮੁੱਦਿਆਂ ਲਾਰਿਆਂ ਵਾਲਾ ਕੰਮ ਚੱਲ ਪਿਆ, ਜਿੱਦਾਂ ਤੁਸੀਂ ਆ ਗੱਲ ਕੀਤੀ ਪਹਿਲਾਂ ਵੀ ਲਾਰੇ ਛੱਡੀ ਜਾਂਦੇ, ਹਨਾ। ਹੁਣ ਆਪਾਂ ਨੂੰ ਹੋਰ ਵੱਡੀ ਪ੍ਰੋਬਲਮ ਆ ਜੀ, ਜਿਹੜੀ ਚਲੋ ਸਿਟੀ ਦੇ ਕੰਟਰੋਲ 'ਚ ਨਹੀਂ ਹੈਗੀ, ਪਰ ਸਿਟੀ ਵਾਲੇ ਉੱਥੇ ਜਾ ਕੇ ਬਹਿੰਦੇ ਆ, ਬੱਸਾਂ ਦੀ ਪ੍ਰੋਬਲਮ, ਜਿਹੜੀ ਟਰਾਂਸਪੋਰਟੇਸ਼ਨ ਦੀ ਪ੍ਰੋਬਲਮ। ਬਿਲਕੁਲ ਠੀਕ ਹੈ। ਟਰਾਂਸਪੋਰਟੇਸ਼ਨ ਦੀ ਸਰੀ ਦੇ ਵਿੱਚ ਬਹੁਤ ਵੱਡੀ ਪ੍ਰੋਬਲਮ ਆ। ਇਹ ਚਾਹੇ ਗੱਲਾਂ ਜਿੰਨੀਆਂ ਮਰਜ਼ੀ ਕਰੀ ਜਾਣ, ਪੁਆਇੰਟ A ਤੋਂ ਪੁਆਇੰਟ B ਜਾਣ ਨੂੰ ਬਹੁਤ ਲੰਮਾ ਸਮਾਂ ਲੱਗਦਾ। ਕਈ ਵਾਰੀ ਤੁਹਾਨੂੰ 15 ਕਿਲੋਮੀਟਰ ਟਰੈਵਲ ਕਰਨਾ ਤੇ 3 ਬੱਸਾਂ ਚੇਂਜ ਕਰਨੀਆਂ ਪੈਂਦੀਆਂ ਰਾਹ 'ਚ। ਸੋ ਇਹ ਜਿਹੜੀਆਂ ਸਮੱਸਿਆਵਾਂ, ਇੱਧਰ ਕੋਈ ਖਾਸ ਧਿਆਨ ਨਹੀਂ ਦਿੱਤਾ ਜਾ ਰਿਹਾ। ਜਿਹੜਾ ਪੈਸਾ ਵੀ ਹੈ ਜੀ, ਤੁਸੀਂ ਟੈਕਸਾਂ ਦੀ ਗੱਲ ਕਰੋ ਜੀ, ਮੈਂ ਟੈਕਸ ਦੀ ਗੱਲ ਕਰਨੀ ਚਾਹੁੰਦਾ। ਕਰੋ ਜੀ, ਕਰੋ। ਆਪਣੇ ਟੈਕਸ ਕੱਢ ਲਓ ਜੀ 2018 ਵਾਲੇ, ਹਨਾ, ਤੇ ਹੁਣ ਵਾਲੇ ਕੱਢ ਲਓ ਤੇ ਦੇਖੋ ਕਿੰਨੇ ਵੱਧ ਅਸੀਂ ਪੈਸੇ ਪੇ ਕੀਤੇ, ਤੇ ਸਿਟੀ ਵੱਲੋਂ ਸਾਨੂੰ ਸਰਵਿਸਿਜ਼ ਕਿੰਨੀਆਂ ਮਿਲੀਆਂ ਜੀ। ਜਿਹੜੇ ਮੈਂ ਉਦੋਂ ਵੀ ਗੱਲ ਕੀਤੀ ਸੀ ਤੁਹਾਡੇ ਪ੍ਰੋਗਰਾਮ 'ਚ ਵੀ, ਦੇਖੋ ਬੇਕਅਪ ਸਰੀ ਤੋਂ ਸ਼ੁਰੂ ਹੋਇਆ ਸੀ ਇਹ ਕੰਮ, ਉਹਨੂੰ ਇੱਕ ਪੋਲੀਟੀਕਲ ਪਾਰਟੀ ਨੇ ਉਸ ਚੀਜ਼ ਨੂੰ ਕੈਸ਼ ਕਰ ਲਿਆ ਜੀ। ਉਹ ਲੋਕਾਂ ਦਾ ਇੱਕ ਉਦੋਂ ਰੋਹ ਸੀਗਾ ਜੀ, ਉਹ ਬੱਚਿਆਂ ਦੀ ਡੈਥ ਹੋਈ ਸੀਗੀ ਉਦੋਂ ਦੋਨਾਂ ਦੀ। ਦੇਖੋ ਉਹਨਾਂ ਦਾ ਪਤਾ ਨਹੀਂ ਕੋਈ ਮਸਲਾ ਹੱਲ ਹੋਇਆ ਕਿ ਨਹੀਂ ਹੁਣ ਤੱਕ, ਕਿਹਨਾਂ ਨੇ ਉਹਨਾਂ ਬੱਚਿਆਂ ਨੂੰ ਉਹ ਮਾਰਿਆ, ਹਨਾ। ਬੜੀ ਮੰਦਭਾਗੀ ਗੱਲ ਹੋਈ। ਉਸ ਚੀਜ਼ ਨੂੰ ਪੋਲੀਟੀਕਲ ਪਾਰਟੀ ਨੇ, ਜਿਹੜੇ ਉੱਥੇ ਮੁੱਦੇ ਉੱਠੇ, ਉਹ ਇੱਕ ਪਾਰਟੀ ਨੇ ਉਹ ਚੱਕ ਲਏ, ਉਹਦੇ ਨਾਲ ਇਲੈਕਸ਼ਨ ਵਿਨ ਕਰ ਗਏ। ਹਾਂਜੀ, ਚਲੋ ਉਹ ਪ੍ਰੋਜੈਕਟ ਤੁਸੀਂ ਵੈਨਕੂਵਰ ਜਾਓ ਜੀ, ਬਰੋਡਵੇ ਪੱਟ ਕੇ ਬੈਠੇ ਆ ਜੀ ਉਹ। ਬਿਲਕੁਲ ਠੀਕ। ਤੇ ਆਪਣੇ ਫਰੇਜ਼ਰ ਹਾਈਵੇ ਦੇ ਉੱਤੇ ਚਲੋ ਰੋਡ ਤਾਂ ਵਾਈਡ ਹੋ ਗਈ ਉਹ ਥੋੜੇ ਜਿਹੇ ਏਰੀਏ 'ਚ, ਪਰ ਸਕਾਈ ਟ੍ਰੇਨ ਦਾ ਕਿਤੇ ਨਾਂ ਨਿਸ਼ਾਨ ਹੈਗਾ ਜੀ ਵੀ ਬਣ ਰਹੀ ਆ। ਸੋ ਇਹ ਜਿਹੜੀਆਂ ਚੀਜ਼ਾਂ ਆ, ਇਹ ਫਾਸਟ ਇੰਪਲੀਮੈਂਟੇਸ਼ਨ ਨਹੀਂ ਹੋ ਰਹੀ। ਦੂਜੀ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਆ ਜੀ, ਜਿਹੜੇ ਓਪੋਜੀਸ਼ਨ ਤੇ ਰਿਹਾ ਜੀ, ਆ ਜਿਹੜੀ ਤੁਸੀਂ ਪਹਿਲਾਂ ਗੱਲ ਕੀਤੀ ਵੀ ਜਿਹੜੇ ਹੁਣ ਕੈਂਡੀਡੇਟ ਖੜ ਗਏ ਜੀ, ਹਰੇਕ ਵਾਰੀ ਸਲੇਟਾਂ ਬਣਦੀਆਂ, ਇਹ ਵੱਡੇ ਝੋਲਿਆਂ ਵਾਲੀ ਬਣਾਉਂਦੇ ਆ, ਕਿਸੇ ਪ੍ਰੋਪਰ ਬੰਦੇ ਨੂੰ ਈਜ਼ੀਲੀ ਆਉਣ ਨਹੀਂ ਦਿੱਤਾ ਜਾਂਦਾ ਉਹ 'ਚ, ਜਿਹੜਾ ਇਹਨਾਂ ਦੇ ਫਿੱਟ ਨਹੀਂ ਬਹਿੰਦਾ। ਉਹ ਬੰਦੇ ਉਹੀ ਲਿਆਂਦੇ ਜਾਂਦੇ ਘੁਮਾ ਫਿਰਾ ਕੇ, ਜਿਹੜੇ ਇਹਨਾਂ ਨੂੰ ਪਤਾ ਹੁੰਦਾ ਵੀ ਇਹ ਸਾਡੇ ਹਿਸਾਬ ਨਾਲ ਚੱਲਣ। ਆਪਾਂ ਗੱਲ ਕੀਤੀ ਤੁਹਾਡੇ ਪਲੇਟਫਾਰਮ ਤੇ ਬਹੁਤ ਵਾਰੀ ਜੀ ਵੀ ਬਾਰਡ ਸਿਸਟਮ ਵੈਨਕੂਵਰ ਤੇ ਸਰੀ ਦੇ ਵਿੱਚ ਕਿਉਂ ਨਹੀਂ ਇੰਪਲੀਮੈਂਟ ਕਰ ਦਿੱਤਾ ਜਾਂਦਾ? ਗੱਲ ਨਹੀਂ ਕਰ ਰਿਹਾ ਉਹਦੇ ਬਾਰੇ ਕੋਈ। ਹੁਣ ਕੋਈ ਵੀ ਕੈਂਡੀਡੇਟ ਗੱਲ ਕਰ ਰਿਹਾ ਜੀ, 7-8 ਮੇਅਰ ਖੜੇ ਆ, 5-6 ਵੱਡੀਆਂ ਸਲੇਟਾਂ ਖੜੀਆਂ, ਕਿਸੇ ਇੱਕ ਨੇ ਵੀ ਕਿਹਾ ਜੀ ਵੀ ਜੇ ਅਸੀਂ ਜਿੱਤ ਜਾਾਂਗੇ ਤੇ ਬਾਰਡ ਸਿਸਟਮ ਲਾਗੂ ਕਰ ਦਾਂਗੇ। ਕਿਉਂ ਨਹੀਂ ਕਰਨਗੇ ਜੀ? ਕਿਉਂਕਿ ਪਾਵਰ ਕੰਟਰੋਲ ਆ। ਜੇ ਬਾਰਡ ਸਿਸਟਮ ਆ ਜਾਂਦਾ, ਪਾਵਰ ਕੰਟਰੋਲ ਕੁਛ ਬੰਦਿਆਂ ਦੇ ਹੱਥ 'ਚ ਨਹੀਂ ਰਹਿਣੀ, ਜਿਹੜੇ ਪਿੱਛੇ ਬੈਠੇ। ਹਾਂਜੀ, ਉਹਦੇ ਨਾਲ ਇਹ ਆਉਣ ਨਹੀਂ ਦਿੱਤਾ ਜਾਂਦਾ ਜੀ। ਵੈਨਕੂਵਰ 'ਚ ਵੀ ਸੇਮ ਗੱਲ ਹੋ ਰਹੀ, ਸਾਡੇ ਵੀ ਸੇਮ ਗੱਲ ਹੋ ਰਹੀ। ਡੈਂਸ ਪੋਪੂਲੇਟਡ ਸਿਟੀ ਆ ਦੋਨੇ, ਕੋਈ ਇਹਦਾ ਨਾਂ ਨਹੀਂ ਲੈਂਦਾ ਜੀ। ਜਿਹੜੇ ਟੈਕਸ ਆ ਨਾ ਜੀ, ਜਿਹੜੀ ਮੈਂ ਤੁਹਾਡਾ ਹੋਰ ਵਿਚਾਰ ਕੀਤੀ ਸੀ, ਹੁਣ ਬੇਸਮੈਂਟ ਸਵੀਟਾਂ ਦਾ ਇਸ਼ੂ ਆ ਜੀ। ਜਿਸ ਬੰਦੇ ਨੇ ਬੇਸਮੈਂਟ ਸਵੀਟ ਹੁਣ ਲੀਗਲ ਬਣਾਈ ਆ, ਜਾਂ ਜਿਸ ਨੇ ਡਿਕਲੇਅਰ ਕੀਤੀ ਆ, ਉਹਦੇ ਤਾਂ ਸਿਟੀ ਪੈਸੇ ਠੋਕੀ ਜਾਂਦਾ ਜੀ। ਪਰ ਜਿਹੜੀਆਂ ਅਨਡਿਕਲੇਅਰਡ ਆ ਜੀ, ਜਾਂ ਹੋਰ ਕੋਈ ਪ੍ਰੋਬਲਮ ਆ, ਉਹਨੂੰ ਸਿਟੀ ਟਰੈਕ ਕਰਨ ਲਈ ਕੁਛ ਨਹੀਂ ਕਰਦਾ। ਉਹ ਕਹਿੰਦੇ ਜੀ ਇਸ ਉਹਨੇ ਕੰਪਲੇਂਟ ਸਿਸਟਮ, ਹੁਣ ਕੋਈ ਨੇਬਰ ਕੰਪਲੇਂਟ ਕਰੇ ਉਹਦੀ ਤਾਂ ਫੇਰ ਠੀਕ ਆ। ਇਹਨਾਂ ਨੂੰ ਆਪ ਕਿਉਂ ਨਹੀਂ ਪਤਾ ਲੱਗਦਾ ਜੀ? ਇਹਨਾਂ ਦੇ ਕੋਲ ਜਿਹੜਾ ਸਿਸਟਮ ਆ, ਇਹਨਾਂ ਦੇ ਕੋਲ ਵਾਟਰ ਬਿੱਲ ਆਉਂਦਾ ਜੀ, ਇੱਕ ਆਮ ਸਿੰਗਲ ਫੈਮਿਲੀ ਘਰ ਦਾ ਬਿੱਲ ਆਉਂਦਾ ਜੀ 500, ਤੇ ਦੂਜੇ ਘਰ ਦਾ ਬਿੱਲ ਆਉਂਦਾ 1500 ਹਰੇਕ ਮਹੀਨੇ। ਤੇ ਇਹ ਜਾ ਕੇ ਚੈੱਕ ਨਹੀਂ ਕਰ ਸਕਦੇ ਵੀ ਭਾਈ ਤੁਸੀਂ ਇੱਥੇ ਕੀ ਤੁਹਾਡੇ ਚੱਲ ਰਿਹਾ, ਵੀ ਕਿੰਨੀਆਂ ਫੈਮਲੀਆਂ ਰਹਿੰਦੀਆਂ? BC ਹਾਈਡਰੋ ਵਾਲੇ ਜਦੋਂ ਜਾ ਵੜਦੇ ਆ, ਵੱਧ ਬਿਜਲੀ ਫੂਕ ਲਓ ਬਈ, ਤੁਸੀਂ ਕੋਈ ਭੰਗ ਤਾਂ ਨਹੀਂ ਲਗਾਉਂਦੇ? ਹਾਂ, ਹੁਣ ਤੁਸੀਂ ਇਹ ਵੋਟਾਂ ਦੀ ਰਾਜਨੀਤੀ ਚੱਲ ਰਹੀ ਆ ਜੀ, ਵੀ ਜਿੱਦਾਂ ਚੱਲਦਾ ਚੱਲਣ ਦਿਓ। ਜਿਹੜੇ ਟੈਕਸ ਪੇ ਕਰਦੇ ਆ ਉਹਨਾਂ ਤੇ ਵੱਧ ਠੋਕੀ ਜਾਓ, ਜਿਹੜੇ ਨਹੀਂ ਦਿੰਦੇ ਕੋਈ ਨਹੀਂ, ਵੋਟਾਂ ਸਾਨੂੰ ਪਾ ਦਿੰਦੇ ਆ, ਏਦਾਂ ਹੀ ਚੱਲੀ ਜਾਣ ਦਿਓ ਜੀ। ਹੁਣ ਇਹ ਜਿਹੜੀਆਂ ਚੀਜ਼ਾਂ ਇੱਧਰ ਧਿਆਨ ਦਿਓ। ਦੇਖੋ ਸਕੂਲਾਂ ਵਾਲੀ ਗੱਲ ਤਾਂ ਕਿਉਂਕਿ ਆਪਾਂ ਸਕੂਲ ਬੋਰਡ ਵਾਲੇ ਤਾਂ ਵੱਖਰੇ ਕੈਂਡੀਡੇਟ ਖੜੇ ਆ ਜੀ। ਸਕੂਲ ਬੋਰਡ ਦੇ ਵਿੱਚ ਸਰੀ ਦੇ ਵਿੱਚੋਂ ਪੋਰਟੇਬਲ ਐਲੀਮੀਨੇਟ ਕਦੋਂ ਹੋਣਗੇ ਜੀ? ਇਹ ਇੱਕ ਡ੍ਰੀਮ ਹੀ ਆ ਹਾਲ ਦੀ ਘੜੀ ਲੋਕਾਂ ਦਾ, ਹਨਾ।
ਸਕੂਲਾਂ ਦੇ ਦੁਆਲੇ ਕੰਜੈਸ਼ਨ ਇੰਨੀ ਹੁੰਦੀ ਆ, ਲੋਕਾਂ ਨੇ ਸਵੇਰੇ ਬੱਚਿਆਂ ਨੂੰ ਛੱਡਣਾ ਹੁੰਦਾ ਆ, ਜਿਹੜੇ ਆਪਾਂ ਨੂੰ ਬੱਚਿਆਂ ਨੂੰ ਪ੍ਰੋਬਲਮ ਆ ਰਹੀਆਂ। ਕ੍ਰਾਈਮ ਦੀ ਗੱਲ ਆ ਜੀ, ਆਪਾਂ RCMP2 ਸਰੀ ਪੁਲਿਸ ਦਾ ਰੌਲਾ ਪੈ ਰਿਹਾ ਜੀ। ਹਰਜੀਤ ਸਿੰਘ, ਮੈਂ ਆਪਣਾ ਤਜਰਬਾ ਦੱਸ ਦਿੰਦਾ। ਇੱਥੇ ਜਿੱਥੇ ਮੇਰਾ ਆਫਿਸ ਆ ਨਾ, ਸਾਨੂੰ 2 ਵਾਰੀ ਇੱਥੇ ਪ੍ਰੋਬਲਮ ਆ ਚੁੱਕੀ ਇਸ ਪਲਾਜ਼ੇ ਦੇ ਵਿੱਚ ਜੀ। ਮੇਰੇ ਕੋਲ ਪੁਲਿਸ ਵਾਲਿਆਂ ਨੇ ਆ ਕੇ ਇੱਥੇ ਮੇਰਾ ਟਾਈਮ ਲਵਾ ਕੇ ਮੇਰੇ ਕੋਲੋਂ ਵੀਡੀਓ ਰਿਕਾਰਡਿੰਗ ਕਹਿੰਦੇ ਕੱਢ ਕੇ ਰੱਖ। ਪਿਛਲੇ 3 ਮਹੀਨਿਆਂ 'ਚ 2 ਇੰਸੀਡੈਂਟ ਹੋ ਚੁੱਕੇ ਆ ਜੀ। ਮੈਂ ਦੁਬਾਰਾ ਉਹਨਾਂ ਨੂੰ ਕਹਿ ਚੁੱਕਿਆ ਫੋਨ ਕਰਕੇ ਵੀ ਮੇਰੇ ਕੋਲੋਂ ਲੈ ਜਾਓ। ਅੱਜ ਆਉਂਦਾ ਜੀ ਕੋਈ, ਮੇਰੀ ਸਾਰੀ ਇਨਫੋਰਮੇਸ਼ਨ ਦੁਬਾਰਾ ਲੈਂਦੇ ਆ ਜੀ, ਉੱਥੇ ਕੰਪਿਊਟਰ 'ਚ ਪਾਈ ਜਾਂਦੀ, ਤੇ ਡੇਟ ਆਫ ਬਰਥ ਕੀ, ਤੇਰਾ ਨਾਂ ਕੀ ਆ ਜੀ, ਕੋਈ ਨਹੀਂ ਲੈਣਾ ਹੈ। ਸੋ ਆਹ ਸਾਡੇ ਹਾਲਾਤ ਆ ਜੀ ਸਰੀ ਦੇ ਵਿੱਚ। ਸਿਕਿਉਰਿਟੀ ਦੇ ਨਾਂ ਤੇ ਸਾਡੇ ਤੋਂ $100 ਦੀ ਫੀਸ ਪਹਿਲਾਂ ਲਾਈ ਸੀਗੀ ਜੀ। ਹੁਣ ਜਿਹੜੀ ਕੌਂਸਲ ਆਈ, ਇਹਨਾਂ ਨੇ ਉਹ ਪਰ ਪਾਰਸਲ ਕੈਪੀਟਲ ਟੈਕਸ ਨਾਂ ਦਾ $300 ਪ੍ਰਤੀ ਪਾਰਸਲ ਲਾਤਾ ਜੀ ਪਿੱਛੇ। ਹੁਣ ਉਹ 300 ਸਾਨੂੰ ਵੱਖਰਾ ਲੱਗੀ ਜਾਂਦਾ, ਜਿਹੜਾ ਅਸੀਂ ਪ੍ਰੋਪਰਟੀ ਟੈਕਸ ਦਿੰਦੇ ਉਹ ਵੱਖਰਾ, ਉਹ 300 ਵੱਖਰਾ। ਹਾਂਜੀ, ਸਕੂਲ ਟੈਕਸ ਵੱਖਰੇ। ਦੂਸਰੇ ਪਾਸੇ ਸਾਡੀ ਜਿਹੜੀ ਅਪਰੇਜ਼ਲ ਵੈਲਿਊ ਵੱਧ ਗਈਆਂ ਜੀ, ਉਹਦੇ ਨਾਲ ਟੈਕਸ ਸਾਡੇ ਵੱਧ ਗਏ, ਜਿਹੜੇ BC ਗਵਰਨਮੈਂਟ ਨੂੰ ਟੈਕਸ ਜਿਹਨੇ ਘਰ ਵੇਚਣਾ ਨਹੀਂ ਉਹ ਵੀ ਮਾਂਜਿਆ ਜਾ ਰਿਹਾ ਉਹਦੇ 'ਚ। ਬਿਲਕੁਲ ਹਰਜੀਤ ਸਿੰਘ ਜੀ, BC ਅਸੈਸਮੈਂਟ ਵਾਲੇ ਦੇ ਤਾਂ ਫੇਰ ਕਿਸੇ ਦਿਨ ਮੈਂ ਪੂਰਾ ਟਾਈਮ ਉਹ ਅਲੱਗ ਵਿਸ਼ਾ। ਅੱਜ ਜਿਹੜਾ ਮਸਲਾ ਸਾਡਾ ਨਾ ਜੀ, ਵੀ ਵੋਟ ਦੇਖ ਕੇ ਪਾਓ। ਜ਼ਰੂਰੀ ਨਹੀਂ ਤੁਸੀਂ ਸਾਰੀ ਇੱਕ ਟੀਮ ਦੀ ਵੋਟ ਪਾਉਣੀ ਆ। ਦੇਖੋ, ਟੀਮਾਂ ਵਾਲਿਆਂ ਤਾਂ ਕਹਿਣਾ ਸਾਨੂੰ ਵੋਟ ਪਾਓ, ਉੱਥੇ ਜੇ ਓਪੋਜੀਸ਼ਨ ਧਿਰ ਵੀ ਬੈਠੀ ਹੋਊਗੀ, 1-2 ਕੌਂਸਲਰ ਬੈਠੇ ਹੋਊਗੇ, ਕੋਈ ਮਸਲਾ ਉਠਾਊਗਾ। ਪਿਛਲੀ ਟੀਮ ਦੇ ਵਿੱਚ ਜਿਹੜੇ ਓਪੋਜੀਸ਼ਨ 'ਚ ਵੀ ਚਾਹੇ ਨਾਲੋਂ ਹੀ ਟੁੱਟ ਕੇ ਬਣੇ ਸੀ, ਉਹਨਾਂ ਨੇ ਸਿਵਾਏ RCMP ਵਰਸਸ ਸਰੀ ਪੁਲਿਸ ਰੌਲਾ ਪਾਉਣ ਤੋਂ ਸਿਵਾਏ ਹੋਰ ਕੱਖ ਨਹੀਂ ਕੀਤਾ 4 ਸਾਲ। ਤਾਂ ਹੀ ਧਿਰ ਬਣਾਈ ਬੈਠੇ ਨੇ ਉਹ ਪੂਰੀ। ਐਗਜ਼ੈਕਟਲੀ ਕੱਖ ਨਹੀਂ ਕੀਤਾ ਜੀ ਉਹਨਾਂ ਨੇ। ਇੱਕ ਡਿਵਰਸ ਇਸ ਚੀਜ਼ ਨੂੰ ਹੀ ਮੁੱਦਾ ਬਣਾ ਕੇ ਹੁਣ ਇਲੈਕਸ਼ਨ ਦੇ ਇਲੈਕਸ਼ਨ ਤੱਕ ਲਏ 4 ਸਾਲਾਂ 'ਚ ਨਾ। ਉੱਥੇ ਬੈਠ ਕੇ ਜੇ ਤੁਹਾਨੂੰ ਲੱਗਦਾ ਵੀ ਕਰੰਟ ਕੌਂਸਲ ਪ੍ਰੋਪਰ ਨਹੀਂ ਕੰਮ ਕਰ ਰਹੀ ਜਾਂ ਕੋਈ ਇਹੋ ਜਿਹੇ ਇਸ਼ੂ ਆ ਪਬਲਿਕ ਨੂੰ ਦੱਸੇ ਜਾਣ। ਕਿਹੜੇ ਕੌਂਸਲਰ ਨੇ ਰੌਲਾ ਪਾਇਆ ਜੀ ਵੀ ਟੈਕਸਾਂ ਦੇ ਉੱਤੇ ਕੰਟਰੋਲ ਹੋਣਾ ਚਾਹੀਦਾ ਜੀ? ਜੇ ਸਿਟੀ ਦਾ ਬਜਟ ਹਰੇਕ ਘਰ ਦੇ ਉੱਤੇ $1,000 ਟੈਕਸ ਵਧਣਾ ਵੀ ਪੂਰਾ ਨਹੀਂ ਹੋ ਰਿਹਾ ਜੀ, ਤੇ ਫਿਰ ਟੈਕਸ ਪੇਅਰ ਦਾ ਕਸੂਰ ਥੋੜੀ ਆ ਜੀ ਵੀ ਉੱਥੇ ਜਿਹੜੇ ਮੋਹਰੇ ਲੀਡਰ ਆ ਉਹ ਵਾਅਦੇ ਕਰੀ ਜਾਂਦੇ ਵੱਡੇ ਤੇ ਮੁੜ ਕੇ ਤੁਸੀਂ ਉਹੀ ਪਰ ਹਾਊਸ ਹੋਲਡ ਫੀਸ ਆ ਉਹ 300 ਦੀ ਜਗ੍ਹਾ ਕੱਲ ਨੂੰ 1000 ਕਰ ਦੋ। ਅੱਛਾ, ਇੱਕ ਹੋਰ ਵਿਦੇਸ਼ਾ ਸਾਹਿਬ, ਜੇ ਚਲੋ ਵਿਰੋਧੀ ਧਿਰ ਨੂੰ ਆਪਾਂ ਦੋਸ਼ ਦੇਣਾ ਹੋਵੇ, ਜੇ ਤੁਸੀਂ ਲੌਂਗ ਟਰਮ ਦੇਖਦੇ ਹੋ, ਮੇਅਰ ਡੱਗ ਰਹੇ, ਉਹਨਾਂ ਦੀ ਟੀਮ ਦੇ ਵਿੱਚੋਂ ਫਿਰ ਡਾਇਨ ਵਾਟਸ ਰਿਵੋਲਟ ਕਰਕੇ ਆ ਗਈ ਵੀ ਟਾਈਮ ਫਾਰ ਚੇਂਜ, ਉਹ 8 ਸਾਲ ਰਹੀ। ਫਿਰ ਉਹਨਾਂ ਦੀ ਟੀਮ ਦੇ ਵਿੱਚੋਂ ਲਿੰਡਾ ਹੈਪਨਰ ਆ ਗਈ। ਲਿੰਡਾ ਹੈਪਨਰ ਤੋਂ ਬਾਅਦ ਵੇਕਅਪ ਸਰੀ ਤੋਂ ਬਾਅਦ ਮੇਅਰ ਡੱਗ ਮਕਲਮ ਫੇਰ ਆ ਗਏ। ਤੇ ਪਿਛਲੇ ਜੇ ਤੁਸੀਂ ਆਲਮੋਸਟ 22-24 ਸਾਲ ਦੇਖਦੇ ਹੋ ਤਾਂ ਕੌਣ ਰਿਹਾ ਜੀ ਪਾਵਰ ਦੇ ਵਿੱਚ, ਉਹ ਚੈੱਕ ਕਰਨ ਦੀ ਲੋੜ ਹੈ। ਬਿਲਕੁਲ ਜੀ, ਸੇਮ ਹੀ ਬੰਦੇ ਆ ਜੀ, ਸੇਮ ਹੀ ਬੰਦੇ ਇਨਵੋਲਵ ਆ। ਔਰ ਦੂਸਰੀ ਗੱਲ ਇੱਕ ਹੋਰ ਅਜੀਤ ਸਿੰਘ ਜੀ, ਬੜੀ ਇੰਟਰਸਟਿੰਗ ਗੱਲ ਆ ਵੀ ਸਪੋਰਟਰ ਵੀ ਸੇਮ ਹੀ ਆ। ਉਹ ਜਿਹੜੇ ਉਹਨਾਂ ਨਾਲ ਤੁਰੇ ਫਿਰਦੇ ਹੁੰਦੇ ਸੀ, ਉਹੀ ਹੁਣ ਵਾਲੀ ਟੀਮ ਨਾਲ ਤੁਰੇ ਫਿਰਦੇ ਆ ਜੀ। ਹੁਣ ਵਾਲੀ ਟੀਮ ਨੂੰ ਉਹੀ ਇੰਡੋਰਸ ਕਰ ਰਹੇ ਆ ਜਿਹੜੇ ਪਿਛਲੀ ਨੂੰ ਇੰਡੋਰਸ ਕਰਦੇ। 8 ਵਰੇ ਜਿੰਨਾ ਚਿਰ ਵੀ ਰਹੀ ਡਾਇਨ ਵਾਟਸ ਡੱਗ ਮਕਲਮ ਦੀ ਟੀਮ 'ਚ ਬੈਠੀ ਰਹੀ, ਫਿਰ ਕਹਿੰਦੀ ਟਾਈਮ ਫਾਰ ਚੇਂਜ ਆ ਗਈ। ਇਹ ਸਿਟੀ ਜਿਹੜੀ ਹੈ ਇਹ ਖਾਸ ਬੰਦਿਆਂ ਦੇ ਹੱਥ 'ਚ ਆ, ਉਹ ਜਿੱਤ ਗਈ 8 ਸਾਲ ਟਾਈਮ ਫਾਰ ਚੇਂਜ। ਫਿਰ ਉਹਦੀ ਚੇਲੀ ਗਾਹਾਂ ਲਿੰਡਾ ਹੈਪਨਰ ਆ ਗਈ 4 ਸਾਲ। ਤੇ ਜੇ ਇੱਕ ਦੂਜੇ ਨੂੰ ਆਪਾਂ ਕਹੀਏ ਵੀ ਸਿਟੀ ਦੀ ਡਿਵੈਲਪਮੈਂਟ ਨਹੀਂ ਹੋਈ, ਕੋਈ ਆਪੋਜੀਸ਼ਨ ਵਾਲਾ ਤਾਂ ਮੇਅਰ ਦੀ ਬੈਠਿਆ ਨਹੀਂ ਕੁਰਸੀ ਤੇ, ਸੇਮ ਥਾਟਸ ਵਾਲੇ ਰਹੇ ਨੇ। ਐਗਜ਼ੈਕਟਲੀ। ਹੁਣ ਇਹਦੇ 'ਚ ਇੱਕ ਹੋਰ ਇੰਟਰਸਟਿੰਗ ਗੱਲ ਹੈ, ਤੁਹਾਡੀ ਡਿਵੈਲਪਮੈਂਟ ਤੋਂ ਮੈਨੂੰ ਚੇਤਾ ਆ ਗਿਆ। ਡਿਵੈਲਪਮੈਂਟ ਜਦੋਂ ਕਰਦੇ ਆ ਜੀ, ਡਿਵੈਲਪਮੈਂਟ ਦੇ ਨਾਲ ਸਕੂਲਾਂ ਦਾ ਇਨਫਰਾਸਟਰਕਚਰ ਤਾਂ ਹੋਣਾ ਚਾਹੀਦਾ ਨਾ ਜੀ। ਜੇ ਸਿਟੀ ਡਿਵੈਲਪਮੈਂਟ ਕਰ ਰਿਹਾ, ਘਰ ਵੱਧ ਬਣਾ ਰਿਹਾ ਜਾਂ ਟਾਊਨ ਹਾਊਸ ਯੂਨਿਟ ਬਣ ਰਿਹਾ ਜਾਂ ਕੁਛ ਬਣ ਰਿਹਾ, ਇਹਨਾਂ ਦੀ ਜਿਹੜੀ ਅੰਡਰਸਟੈਂਡਿੰਗ ਸਕੂਲ ਬੋਰਡ ਨਾਲ ਆ ਜੀ, ਉਹਦੇ ਵਿੱਚ ਕਿਤੇ ਨਾ ਕਿਤੇ ਕੋਈ ਗੜਬੜ ਆ। ਉਹ ਜਿਹੜੇ ਪਰ ਹਾਊਸ ਹੋਲਡ ਨਿਆਣਿਆਂ ਦੀ ਕਾਊਂਟਿੰਗ ਦੇ ਵਿੱਚ ਕੁਛ ਇਹਨਾਂ ਦੀ ਸਹੀ ਨਹੀਂ ਹੈਗੇ ਨੰਬਰ। ਸਕੂਲਾਂ ਦੇ ਵਿੱਚ ਤਾਂ ਹੀ ਵੱਧ ਪੋਪੂਲੇਟਡ ਸਕੂਲ ਹੋਈ ਜਾਂਦੇ ਜੀ, ਉੱਥੇ ਸਕੂਲਾਂ ਦੀ ਕੋਈ ਇਹਨਾਂ ਦੀ ਲਾਈਨ ਅਪ ਨਹੀਂ। ਜਿਹੜੇ ਤੁਸੀਂ ਆਹ ਗੱਲ ਕੀਤੀ, ਜੇ ਇੱਕ ਹੋਰ ਬੜਾ ਇੰਟਰਸਟਿੰਗ ਕੰਮ ਹੋ ਰਿਹਾ ਵੀ ਪਿਛਲੇ 20-22 ਸਾਲਾਂ 'ਚ ਸਿਟੀ 'ਚ ਜਿਹੜੇ EMPLOYE ਕੰਮ ਕਰਦੇ ਸੀ, ਉਹੀ ਸਾਡੇ ਕਾਉਂਸਲਰ ਬਣ ਰਹੇ ਆ ਮੁੜ ਕੇ ਆ ਕੇ ਉੱਧਰੋਂ ਰਿਟਾਇਰਮੈਂਟ ਲੈ ਕੇ। ਉਹੀ ਸਾਡੇ ਸਕੂਲ ਟਰਸਟੀ ਬਣ ਰਹੇ ਆ ਜਿਹੜੇ ਬਿਊਰੋਕਰਾਟ ਨੇ ਜੀ ਪਹਿਲਾਂ, ਔਰ ਬਿਊਰੋਕਰੇਟਾਂ ਵਾਂਗੂ ਹੀ ਉਹ ਸਿਸਟਮ ਨੂੰ ਚਲਾ ਰਹੇ ਆ ਜੀ। ਉਹ ਇਵੇਂ ਨਹੀਂ ਪਬਲਿਕ ਸਰਵੈਂਟ ਵਾਂਗੂ ਨਹੀਂ ਚਲਾ ਰਹੇ ਉਹ। ਤੇ ਜਿਹੜੀ ਆ ਸਮੱਸਿਆ ਨਾ ਜੀ ਵੀ ਜਿਵੇਂ ਸੇਮ ਗਰੁੱਪ ਹੀ ਬਾਰ-ਬਾਰ ਟਾਈਟਲ ਬਦਲ ਕੇ ਆਈ ਜਾਂਦੇ ਆ, ਇਹਦੇ ਤੋਂ ਸਾਨੂੰ ਹਾਲੇ ਤੱਕ ਛੁਟਕਾਰਾ ਨਹੀਂ ਮਿਲਿਆ ਜੀ। ਔਰ ਫਿਊਚਰ ਦੇ ਵਿੱਚ ਤਾਂ ਪਤਾ ਨਹੀਂ ਕੀ ਹੋਊਗਾ, ਪਰ ਵੋਟ ਜ਼ਰੂਰ ਪਾਉਣ ਜਾਓ। ਦੇਖੋ, ਵੋਟਾਂ ਜ਼ਰੂਰ ਪਾਓ, ਆਪਣੀ ਹੈੱਡ ਕਾਊਂਟ ਹੁੰਦੀ ਆ। ਜੇ ਆਪਣੀ 80,000 ਵੋਟ ਆ, ਉਹ ਚੋਂ ਜੇ 60,000 ਪਾਉਣ ਜਾਓਗੇ ਤਾਂ ਗਾਂ ਵਾਲੀ ਆਪਣੀ ਕੋਈ ਗੱਲ ਸੁਣੂਗਾ। ਜੇ ਚ ਪਾਉਣੀ 20,000 ਗਿਆ ਤਾਂ ਪੋਲੀਟੀਸ਼ੀਅਨ ਨੂੰ ਪਤਾ ਵੀ ਇਹਨਾਂ ਨੇ 20,000 ਨਹੀਂ ਪਾਉਣ ਆਉਣਾ, ਸਾਨੂੰ ਤਾਂ ਇਹਨਾਂ ਦੀ ਲੋੜ ਨਹੀਂ ਜੀ। ਸੋ ਆਪਣੇ ਮਸਲੇ ਸਮਝੋ, ਆਪਣੇ ਮਸਲੇ ਇਹਨਾਂ ਨੂੰ ਪੁੱਛੋ। ਸਾਡਾ ਮਸਲਾ ਇਕੱਲਾ ਸਰੀ ਪੁਲਿਸ ਜਾਂ ਸਕਾਈ ਟ੍ਰੇਨ ਨਹੀਂ ਹੈਗਾ ਜੀ।
ਸਾਡੇ ਮਸਲੇ ਹੋਰ ਬਹੁਤ ਆ ਸਰੀ ਦੇ ਵਿੱਚ, ਹੋਰ ਬਹੁਤ ਪ੍ਰੋਬਲਮਾਂ ਆ ਜੀ ਜਿਹੜੀਆਂ ਛੋਟੀਆਂ ਪਾਉਂਦੇ ਆ। ਕਲੀਨਅਪ ਦੀਆਂ ਪ੍ਰੋਬਲਮਾਂ ਆ, ਗਾਰਬੇਜ ਸਿੱਟਣ ਦੀਆਂ ਪ੍ਰੋਬਲਮਾਂ ਆ, ਹੋਰ ਛੋਟੇ ਬਹੁਤ ਮਸਲੇ ਆ ਸਿਟੀ ਦੇ ਵਿੱਚ, ਪਰ ਉੱਧਰ ਕੋਈ ਧਿਆਨ ਨਹੀਂ ਦੇ ਰਿਹਾ ਜੀ। ਸਾਰੇ ਪੋਲੀਟੀਸ਼ੀਅਨ ਜਿਹੜੇ ਆ ਸਾਇਲੈਂਟ ਨੇ ਬਈ ਕੋਈ ਹੋਰ ਕਿਸੇ ਹੋਰ ਮੁੱਦੇ ਨੂੰ ਅਸੀਂ ਹੱਥ ਪਾਈਏ, ਹੈ ਨਾ। ਬਿਲਕੁਲ ਠੀਕ ਹੈ। ਜਿਹੜੀ ਮੈਂ ਇਨਫੋਰਮੇਸ਼ਨ ਦਿੱਤੀ, ਦੇਖੋ 96 ਤੋਂ 2005 ਤੱਕ ਡਗ ਮੁਕੱਲਮ ਰਹੇ, 3 ਸਾਲਾਂ ਦੀ ਟਰਮ 3 ਵਾਰ, 2005 ਤੋਂ 14 ਤੱਕ 3 ਵਾਰ ਡਾਇਨ ਵਾਟਸ ਰਹੀ। ਹੁਣ ਉਹ ਕਹਿੰਦੇ ਜੀ ਮੈਂ ਤਾਂ MP ਬਣਨੀ, MP ਤੋਂ ਬਾਅਦ ਹੁਣ ਮੈਂ MLA ਬਣਨਾ। 14 ਤੋਂ ਬਾਅਦ 18 ਤੱਕ ਲਿੰਡਾ ਹੈਪਨਰ ਪਹਿਲੀ ਵਾਰ 4 ਸਾਲ ਰਹੀ, 18 ਤੋਂ ਬਾਅਦ ਹੁਣ ਡਗ ਮੁਕੱਲਮ ਨੇ। ਦੇਖੋ ਡਗ ਮੁਕੱਲਮ ਦੀ ਟੀਮ ਦੇ ਵਿੱਚ ਡਾਇਨ ਵਾਟਸ ਬੈਠੇ ਹੁੰਦੇ ਸੀ ਕੌਂਸਲਰ, ਉਹ ਕਹਿੰਦੇ ਟਾਈਮ ਫਾਰ ਚੇਂਜ ਆ, ਮੈਂ ਤਾਂ ਇਸ ਸਰੀ ਨੂੰ ਹੁਣ ਮੈਂ ਸੋਨੇ ਦਾ ਬਣਾ ਦੇਣਾ। 5 ਤੋਂ 14 ਤੱਕ ਉਹ ਰਹੇ, 14 ਤੋਂ ਬਾਅਦ ਲਿੰਡਾ ਹੈਪਨਰ ਜੀ ਆ ਗਏ, ਲਿੰਡਾ ਹੈਪਨਰ ਤੋਂ ਬਾਅਦ ਡਗ ਮੁਕੱਲਮ ਆ ਗਏ। ਸੋ ਟੀਮ ਜੇ ਦੇਖਦੇ ਹੋ, ਇਹਦਾ ਮਤਲਬ ਬਈ ਸ਼ਹਿਰ ਦੇ ਵਿੱਚ ਕੋਈ ਹੋਰ ਸਿਆਣਾ ਸੱਜਣੇ ਹੈ ਨਹੀਂ ਜਿਹੜਾ ਕੌਂਸਲਰ ਬਣ ਜਾਵੇ, ਜਿਹੜਾ ਮੇਅਰ ਬਣ ਜਾਵੇ। ਵੋਟਾਂ ਅਸੀਂ ਪਾਉਣ ਨਹੀਂ ਜਾਂਦੇ, ਖਖੜੀਆਂ ਕਰੇਲੇ ਕਮਿਊਨਿਟੀ ਹੋਈ ਬੈਠੀ ਹੈ, ਉਹ ਦੂਜੇ ਨੂੰ ਗਾਲਾਂ ਕੱਢੀ ਜਾਂਦਾ, ਦੂਜੇ ਨੂੰ ਗਾਲਾਂ ਕੱਢੀ ਜਾਂਦਾ। ਕੰਮ ਸਾਡੇ ਨਹੀਂ ਹੋ ਰਹੇ, ਗੋਲੀਆਂ ਚੱਲ ਰਹੀਆਂ ਨੇ, ਹਸਪਤਾਲ ਸਾਡੇ ਕੋਲ ਨਹੀਂ, ਸੜਕਾਂ ਸਾਡੇ ਕੋਲ ਨਹੀਂ। ਇਸ਼ੂ ਕਿਹੜੇ ਨੇ ਸਾਡੇ? ਪੁਲਿਸ ਦੀ ਵਰਦੀ ਦੇ, ਪੁਲਿਸ ਦੀ ਵਰਦੀ ਜੇ ਤੁਸੀਂ ਕਹਿੰਦੇ ਹੋ ਵੀ ਸਰੀ ਪੁਲਿਸ ਵੀ ਆ ਜਾਊ, ਸਰੀ ਪੁਲਿਸ ਕਿਹੜੀ ਚੁਟਕੀ ਮਾਰ ਕੇ ਤੁਹਾਡਾ ਕ੍ਰਾਈਮ ਖਤਮ ਕਰ ਦੂ ਬਈ? ਗਿਣਤੀ ਦੇਖੋ ਸ਼ਹਿਰ 'ਚ ਬੰਦੇ ਕਿੰਨੇ ਆ ਰਹੇ ਨੇ। ਇਹ ਕਹੀ ਜਾਂਦੇ ਆ 6 ਲੱਖ ਆ ਗਿਣਤੀ, ਜਿਹੜਾ 1.5 ਲੱਖ ਬੰਦਾ ਸਟੂਡੈਂਟ ਤੇ ਵਰਕ ਪਰਮਿਟ ਵਾਲਾ ਰਹਿੰਦਾ, ਉਹ ਕਿਹੜੇ ਖਾਤੇ 'ਚ ਪਾਉਣਾ ਇਹਨਾਂ ਨੇ? ਹਰਜੀਤ ਸਿੰਘ ਜੀ, ਇਹ ਕਾਊਂਟਿੰਗ ਵੀ ਇਹਨਾਂ ਦੀ ਰੋਂਗ ਆ, ਇਹ ਤੇ ਵੀ ਆਪਾਂ ਕਮੈਂਟ ਲਾਉਂਦੇ ਆ ਜੀ। ਜਿਹੜੀ ਪਰ ਕੈਪੀਟਾ ਕਾਊਂਟ ਵੀ ਇਹਨਾਂ ਦੀ ਰੋਂਗ ਆ ਜੀ, ਕਿਉਂਕਿ ਸਾਰੇ ਘਰਾਂ ਦੇ ਵਿੱਚ ਜਿਹੜੀਆਂ ਹੁਣ ਜਿਹੜੀਆਂ ਸਵੀਟਸ ਬਣ ਰਹੀਆਂ, ਉਹ ਇਹਨਾਂ ਤੋਂ ਪ੍ਰੋਪਰ ਇਹਨਾਂ ਕੋਲ ਇਨਫੋਰਮੇਸ਼ਨ ਨਹੀਂ ਹੈਗੀ ਵੀ ਇੱਥੇ ਲੋਕ ਕਿੰਨੇ ਰਹਿੰਦੇ ਆ। ਇਹੀ ਨੰਬਰ ਜਿੱਦਾਂ ਤੁਸੀਂ ਗੱਲ ਕੀਤੀ ਆ ਵੀ ਅਨਕਾਊਂਟਡ ਬੰਦੇ ਬਹੁਤ ਆ, ਉਹਨਾਂ ਪ੍ਰੋਪਰ ਸਰਵਿਸਿਜ਼ ਸਾਨੂੰ ਮਿਲ ਨਹੀਂ ਰਹੀਆਂ। ਚਾਹੇ ਸਿਟੀ ਸਾਡੇ ਸ਼ਹਿਰ ਦੇ ਹਸਪਤਾਲ ਦੀ ਜ਼ਿੰਮੇਵਾਰੀ ਆਪਣੀ ਪ੍ਰੋਵਿੰਸ਼ਲ ਸਰਕਾਰ ਦੀ ਆ ਜੀ, ਪਰ ਇਹਨਾਂ ਚੋਂ ਕਿੰਨੇ ਬੰਦੇ ਆਵਾਜ਼ ਉਠਾਉਂਦੇ ਰਹੇ ਜੀ ਜਿਹੜੇ ਅੱਜ ਇਲੈਕਸ਼ਨ ਲੜ ਰਹੇ ਆ? ਕਿੰਨੇ ਬੰਦਿਆਂ ਨੇ ਆਵਾਜ਼ ਉਠਾਈ ਪਿਛਲੇ ਸਮੇਂ 'ਚ? ਇਹਨਾਂ ਦੀਆਂ ਨਿਊਜ਼ਾਂ ਕੱਢ ਕੇ ਦੇਖ ਲਓ ਵੀ ਸਾਡੀਆਂ ਰੋਡਸ ਦੇ ਉੱਤੇ ਕੀ ਪ੍ਰੋਬਲਮ ਆ ਰਹੀ ਆ, ਸਾਡੇ ਸਕੂਲਾਂ 'ਚ ਕੀ ਪ੍ਰੋਬਲਮ ਆ ਰਹੀ। ਸਿਟੀ ਦਾ ਨੰਬਰ ਕ੍ਰਾਈਮ 'ਚ ਨੰਬਰ 1 ਆ ਰਿਹਾ ਜੀ ਜਿੱਥੇ ਅਸੀਂ ਰਹਿੰਦੇ ਆ। ਤਾਂ ਪੁਲਿਸ ਨੂੰ ਕਿਹਨੇ ਪੁੱਛਣਾ ਜੀ? ਜਿਹੜੀ ਪੁਲਿਸ ਵੀ ਅੱਜ ਪਾਵਰ 'ਚ ਹੈਗੀ ਆ, ਉਹਨੂੰ ਕਿਹਨੇ ਪੁੱਛਣਾ ਜੀ ਵੀ ਤੁਸੀਂ ਕੀ ਕਰਦੇ ਆ ਭਾਈ, ਕੀ ਹੋਣ ਡਿਆ ਇਹ? ਪਰ ਗੱਲ ਆ ਜੀ, ਸਾਨੂੰ ਤਾਂ ਐਂ ਛੱਡਿਆ ਹੋਇਆ ਵੀ ਉਹ ਪੈਸੇ ਬਣਾਉਣ ਵਾਲੀ ਗੇਮ 'ਚ ਬੰਦੇ ਕੁਛ ਲੱਗੇ ਹੋਏ ਆ, ਉਹਨਾਂ ਨੂੰ ਤਾਂ ਕੋਈ ਲੱਥੀ ਚੜੀ ਦਾ ਹੈ ਨਹੀਂ ਗਾ ਵੀ ਕੀ ਹੁੰਦਾ। ਪਰ ਜਿਹੜੇ ਆਮ ਲੋਕ ਆ ਜੀ, ਉਹ ਕਿੱਥੋਂ ਤੱਕ ਪਿਸਣਗੇ ਜੀ ਇਸ ਚੱਕਰ ਦੇ ਵਿੱਚ? ਇਹ ਤਾਂ ਹੁਣ ਆਉਣ ਵਾਲਾ ਟਾਈਮ ਦੱਸੂਗਾ। ਪਰ ਵੋਟਾਂ ਸੋਚ ਸਮਝ ਕੇ ਪਾਓ, ਜਿਹਨੂੰ ਵੀ ਪਾਉਣੀਆਂ। ਕਿਸੇ ਦੇ ਲਾਰਿਆਂ 'ਚ ਨਾ ਆਓ, ਕਿਸੇ ਸੁਣੀ ਸੁਣਾਈ ਗੱਲ 'ਚ ਨਾ ਆਓ, ਦੇਖੋ ਸਟੱਡੀ ਕਰੋ ਇਹ ਕੀ ਕਰਦੇ ਆ। ਪਰ ਸਾਡੀ ਜਿਹੜੀ ਸਮੱਸਿਆ, ਜਿਹੜੀ ਤੁਸੀਂ ਗੱਲ ਕੀਤੀ ਹਰਜੀਤ ਸਿੰਘ ਜੀ, ਵੀ ਆਮ ਬੰਦਾ ਇੱਕ ਤਾਂ ਇਲੈਕਸ਼ਨ ਨਹੀਂ ਲੜ ਸਕਦਾ, ਇਲੈਕਸ਼ਨ ਇੰਨੀ ਮਹਿੰਗੀ ਕਰ ਦਿੱਤੀ। ਬਿਲਕੁਲ ਇਸ ਚੀਜ਼ ਨੂੰ ਇੰਨੀ ਮਹਿੰਗੀ ਕਰ ਦਿੱਤੀ, ਜਿੰਨੀ ਦੇਰ ਤੁਹਾਡੇ ਪਿੱਛੇ ਕੋਈ ਵੱਡੇ ਫਾਈਨੈਂਸਰ ਨਹੀਂ ਹੈਗੇ, ਕੋਈ ਵੱਡੇ ਸਪੋਰਟਰ ਨਹੀਂ ਹੈਗੇ, ਇਲੈਕਸ਼ਨ ਨਹੀਂ ਲੜ ਸਕਦੇ ਤੁਸੀਂ ਇਕੱਲੇ। ਹਾਂਜੀ, ਸੋ ਇਹਨੂੰ ਲਿਆ ਹੀ ਉਸ ਮੋੜ ਤੇ ਦਿੱਤਾ ਵੀ ਹਰੇਕ ਬੰਦਾ, ਜਿਹੜਾ ਆਮ ਬੰਦਾ ਚਾਹੇ ਜਿੰਨਾ ਮਰਜ਼ੀ ਉਹ ਵਧੀਆ ਹੋਵੇ, ਉਹ ਕਹਿੰਦਾ ਵੀ ਛੱਡੋ ਪਰੇ, ਆਪਾਂ ਇਹ ਚੋਂ ਕੀ ਲੈਣਾ, ਹੈ ਨਾ। ਸੋ ਇਹ ਇੱਧਰ ਨੂੰ ਸਟੋਰੀ ਜਾ ਰਹੀ, ਔਰ ਉਹੀ ਬੰਦੇ ਬਾਰ-ਬਾਰ ਸਾਨੂੰ ਪਾਵਰ ਕੰਟਰੋਲ ਕਰ ਰਹੇ ਆ ਟਨ ਬਾਈ ਟਨ ਆ ਕੇ। ਸੋ ਇਹਨੂੰ ਸੋਚੋ ਸਮਝੋ, ਦੇਖੋ ਪੁੱਛੋ ਕੁਐਸਚਨ, ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਇਹਨਾਂ ਨੂੰ ਜ਼ਰੂਰ ਪੁੱਛੋ, ਗੱਲਬਾਤ ਕਰੋ ਮੀਡੀਆ ਦੇ ਵਿੱਚ, ਤਾਂ ਕਿ ਇਹਨਾਂ ਤੱਕ ਸਾਡਾ ਸੁਨੇਹਾ ਜਾਵੇ ਵੀ ਭਾਈ ਇਕੱਲੀ ਪੁਲਿਸ ਚੇਂਜ ਦੇ ਨਾਲ ਨਹੀਂ, ਸਾਨੂੰ ਸਾਡੇ ਬਾਕੀ ਸਾਡੀਆਂ ਪ੍ਰੋਬਲਮਾਂ ਦਾ ਵੀ ਹੱਲ ਕਰੋ ਜੀ, ਸਿਟੀ ਦਾ, ਔਰ ਛੇਤੀ ਤੋਂ ਛੇਤੀ ਕਰੋ। ਧੰਨਵਾਦ ਹਰਜੀਤ ਸਿੰਘ ਜੀ ਟਾਈਮ ਦੇਣ ਲਈ। ਥੈਂਕ ਯੂ ਵਿਦੇਸ਼ਾ ਸਾਹਿਬ, ਥੈਂਕ ਯੂ। ਸੋ ਇਸ ਤਰ੍ਹਾਂ ਦੇ ਥਾਟਸ ਚਾਹੀਦੇ ਨੇ। ਮਰਜ਼ੀ ਜਿਹਨੂੰ ਮਰਜ਼ੀ ਵੋਟ ਪਾਓ, ਪਰ ਮੁੱਦੇ ਬਹੁਤ ਨੇ ਕਮਿਊਨਿਟੀ ਦੇ ਵਿੱਚ। ਤੇ ਪਿਛਲੀ ਲਿਸਟ ਕੱਢ ਕੇ ਦੇਖਿਓ ਵੀ ਮੇਅਰ ਤੁਹਾਡੇ ਕੌਣ ਰਹੇ ਨੇ। ਅਸੀਂ ਤਾਂ ਭੁੱਲ ਜਾਂਦੇ ਹਾਂ, ਇਸ ਤਾਂ ਰਾਤ ਰੋਟੀ ਕਾਹਦੇ ਨਾਲ ਖਾਧੀ ਸਵੇਰ ਨੂੰ ਯਾਦ ਨਹੀਂ ਹੁੰਦੀ। ਸੋ ਇਹ ਚੀਜ਼ਾਂ ਕੰਸੀਡਰ ਕਰ। ਰਾਮ ਸਰੂਪ ਅਣਖੀ ਜੀ ਦੀ ਕਹਾਣੀ ਖਾਰਾ ਦੁੱਧ। ਬਾਰ ਮੂਹਰੇ ਖੜ ਕੇ ਮੈਂ ਹਾਕ ਮਾਰੀ, ਬੜੇ ਭਾਈ, ਓ ਬੜੇ ਭਾਈ। ਨਿੰਮ ਥੱਲੇ ਟੋਆ ਪੱਟ ਕੇ ਬੈਠਾ ਡੱਬ ਖੜੱਬਾ ਕੁੱਤਾ ਭੌਂਕਿਆ। ਬਾਹਰ ਵਾਲੀ ਕੱਚੀ ਕੰਧ ਮੋਢੇ ਜਿੰਨੀ ਉੱਚੀ ਸੀ। ਉਹ ਖੜ ਜਾ, ਉਹ ਖੜ ਜਾ। ਬਹੁਤ ਕਾਇਮ ਆ ਯਾਰ, ਉਹ ਖੜ ਜਾ ਬੜੇ ਭਾਈ। ਕੋਈ ਨਹੀਂ ਸੀ ਬੋਲਦਾ। ਬਾਹਰਲੀ ਕੰਧ ਜਿਹੜੀ ਮੋਢੇ ਜਿੰਨੀ ਉੱਚੀ, ਥਾਂ ਲਿਓੜ ਪਏ ਤੇ ਜੜ੍ਹਾਂ ਵਿੱਚ ਇੱਟਾਂ ਬਿਲਕੁਲ ਹੀ ਨੰਗੀਆਂ ਪਈਆਂ। ਕੰਧ ਜਿਵੇਂ ਅੰਦਰ ਧੁੱਸ ਕੇ ਕੁੱਬੀ ਹੋ ਗਈ। ਬਾਹਰ 'ਚ ਲੱਕੜ ਦੀਆਂ ਆਣ-ਕਾਣ ਤੇ ਪੱਟੀਆਂ। ਖਿੜਕ ਵਿੱਚ ਦੀ ਬਾਂਹ ਕੱਢ, ਮੈਂ ਅੰਦਰਲਾ ਕੁੰਡਾ ਖੋਲ ਕੇ ਖਿੜਕਾ ਅੰਦਰ ਨੂੰ ਤੱਕ ਨਿੰਮ ਥੱਲੇ ਉੱਠ ਕੇ ਕੁੱਤਾ ਮੇਰੇ ਵੱਲ ਸਿੱਧਾ ਭੱਜਿਆ। ਖਿੜਕਾ ਮੈਂ ਤੇਜ਼ੀ ਨਾਲ ਭੇੜਤਾ। ਉਹ ਖੜ ਜਾ।
ਘਰਦਿਆਂ ਨੂੰ ਪਛਾਣਿਆ ਘਰ ਕੁੱਤਾ ਭੌਂਕ ਭੌਂਕ ਥੱਕ ਗਿਆ ਤੇ ਢਿੱਲੀ ਕਰਕੇ ਪੂੰਛ ਨਿੰਮ ਵੱਲ ਨੂੰ ਤੁਰ ਗਿਆ। ਗੁਰਮੀਤ ਨੇ ਮੇਰੇ ਵੱਲ ਆ ਕੇ ਅੱਖਾਂ 'ਚ ਮੈਨੂੰ ਕੁਛ ਸਮਝਾਇਆ। ਮਿਲਖੀ ਬੱਕਰੀ ਦਾ ਕੰਨ ਫੜੀ ਸਾਡੇ ਹਾਲ ਆ ਰਿਹਾ ਸੀ। ਮੈਂ ਇਹਨੂੰ ਦੇਖ ਕੇ ਮਿੰਨਾ ਹੱਸਦਾ ਸੀ। ਉਹ ਬੱਲੇ ਬੱਲੇ ਬੱਲੇ। ਕੰਨ ਫੜੀ ਸਾਡੇ ਵੱਲ ਆ ਰਿਹਾ ਸੀ ਤੇ ਮਿੰਨਾ ਹੱਸਦਾ। ਉਹ ਬੱਲੇ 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 ਛੋਟੇ ਭਾਈ ਸਤਿ ਸ੍ਰੀ ਅਕਾਲ। ਗੁਰਮੀਤ ਵੱਲ ਮੈਂ ਝਾਕਿਆ। ਮੇਰਾ ਮੰਨ ਕੇ ਉਹਨੇ ਹੱਥ ਮਿਲਾ ਕੇ ਜਾਂ ਮੈਂ ਗੁਰਮੀਤ ਪਰ ਦੇਖੋ ਟੀਟੂ ਨੂੰ ਗੋਦੀਓਂ ਲਾ ਕੇ ਚੁੰਨੀ ਦੇ ਦੋਵੇਂ ਲੜ ਫੜ ਕੇ ਮਿਲਖੀ ਦੇ ਪੈਰ ਛੋਏ। ਰੱਬ ਬਾਲਾ ਦਵੇ ਭਾਈ, ਰੱਬ ਬਾਲਾ ਦਵੇ। ਅੰਦਰ ਵੜ ਗਿਆ ਬੱਕਰੀ ਨੂੰ ਖਿੜਕੇ ਦੇ ਅੰਦਰ ਧੱਕਤਾ, ਨਾਲ ਹੀ ਮੈਂ ਅੰਦਰ ਲੱਗ ਗਿਆ। ਗੁਰਮੀਤ ਨੇ ਉਂਗਲੀ ਫੜੀ ਟੀਟੂ ਦੀ ਅੰਦਰ ਆ ਗਈ। ਖਿੜਕੇ ਦਾ ਅੰਦਰਲਾ ਕੁੰਡਾ ਲਾ ਕੇ ਮਿਲਖੂ ਨੇ ਟੀਟੂ ਜੋ ਚੱਕ ਲਿਆ। ਓਏ ਆ ਪੁੱਤ ਆ ਜਾ ਮੱਲਾ, ਆ ਜਾ ਤਾਏ ਨਾਲ ਵੀ ਮਿਲਣਾ ਮਾੜਾ ਜਿਹਾ। ਤੇਰਾ ਬਾਪੂ ਤਾਂ ਅਫਸਰ ਬਣ ਗਿਆ ਅਫਸਰ, ਇਹ ਨਹੀਂ ਆਉਂਦਾ। ਤੂੰ ਸਾਡਾ ਫੇਰ ਵੀ ਖੂਨ ਹੈ। ਆ ਮੱਲਾ। ਮਿਲਖੀ ਨੇ ਕੁੱਤੇ ਨੂੰ ਚੁੱਪ ਭੌਂਕਿਆ। ਕੁੱਤਾ ਭੌਂਕਣੋਂ ਦੀ ਹੜ ਓਏ ਟਿਕ ਕੇ ਬੈਠ, ਜੁੱਤੀ ਦਿੰਦੀ ਹੈ। ਕੁੱਤਾ ਕੁਰ ਕਰਕੇ ਬਹਿ ਗਿਆ। ਜੇਠ ਹਾੜ ਦਾ ਮਹੀਨਾ, ਗਰਮੀ ਜ਼ੋਰਾਂ ਤੇ, ਸੂਰਜ ਉੱਚਾ ਹੁੰਦਾ, ਧਰਤੀ ਤੱਪਣ ਲੱਗੀ। ਹਨੇਰੀਆਂ ਵਗਦੀਆਂ, ਤੱਤੀ ਲੂ ਵਗਦੀ। ਰੇਤਾ ਆਲੇ ਦੁਆਲੇ ਪਿੰਡ, ਕੱਚੀ ਕੰਧ, ਕੱਚਾ ਘਰ, ਵਿਹੜੇ 'ਚ ਵੀ ਰੇਤਾ। ਸੂਰਜ ਢਲੇ, ਹਵਾ ਦੀ ਤਫਸ ਥੋੜ੍ਹੀ ਜਿਹੀ ਘਟੀ। ਸ਼ਹਿਰ ਤੋਂ ਚੱਲੇ ਸੀ। 5 ਮੀਲ ਦਾ ਕੱਚਾ ਰਾਹ ਸੀ। ਸਾਈਕਲ ਕਿੱਥੇ ਚੱਲਦਾ। ਟੀਟੂ ਨੂੰ ਡੰਡੇ ਤੇ ਗੁਰਮੀਤ ਨੂੰ ਕੈਰੀਅਰ ਤੇ ਪਿੰਡ ਲੈ ਕੇ ਆਇਆ। ਅਕਲਕਾਨ ਹੋ ਗਿਆ। ਘਰ ਵਾਲੀ ਪਿੱਛੇ ਬੈਠੀ। ਜੇ ਨਾ ਸਾਈਕਲ ਚੱਲੇ ਮੈਂ ਕਿਹਾ ਬੇਇੱਜ਼ਤੀ ਹੋ ਜੂ। ਸਰੀਰ ਕਰੁੰਗਿਆ ਗਿਆ, ਜਮਾਂ ਹੀ ਇਕੱਠਾ ਹੋ ਗਿਆ। ਦਿਨ ਛਿਪਣ ਵਾਲਾ ਸੀ। ਹਵਾ ਬੰਦ ਸੀ। ਅਸਮਾਨ 'ਤੇ ਬਦਾਮੀ ਰੇਤ ਚੜ੍ਹੀ ਸੀ। ਨਿੰਮ ਥੱਲੇ ਚੌਂਕੜੇ ਦਾ ਮੰਜਾ ਚੱਕ ਕੇ ਮਿਲਖੀ ਨੇ ਸਵਾਦ ਦੇ ਮੂਹਰੇ ਡਾਤਾ। ਖੜ ਮਾੜਾ ਜਿਹਾ ਬੈਠੀ ਨਾ ਹਲੇ। ਅੰਦਰ ਗਿਆ। ਪੇਟੀ ਖੁੱਲ੍ਹਣ ਦੀ ਆਵਾਜ਼ ਆਈ। ਚਾਦਰ ਕੱਢ ਲਿਆ ਤੇ ਚਾਦਰਾਂ ਵਿਛਾਤੀਆਂ। ਗੁਰਮੀਤ ਵੱਲ ਨੰਗੇ ਮੂੰਹ ਵੱਲ ਘੂਰ ਕੇ ਦੇਖਦਾ ਸੀ। ਗੁਰਮੀਤ ਮੇਰੇ ਵੱਲ ਘੂਰ ਦੇਖੇ। ਗੁਰਮੀਤ ਸ਼ਹਿਰ ਦੀ ਜੰਪ ਵਾਲ। ਰਾਹ 'ਚ ਬਹਿਸ ਹੁੰਦੀ, ਮੇਰੀ ਗੱਲ ਸੁਣ, ਤੈਨੂੰ ਘੁੰਡ ਕੱਢਣਾ ਪਊ। ਨਾ ਜੀ ਮੈਂ ਨਹੀਂ ਘੁੰਡ ਕੱਢਣਾ। ਪਿੱਛੇ ਸਾਈਕਲ ਤੇ ਬੈਠੀ ਕਹੇ, ਮਾਮੇ ਦਾ ਪੁੱਤ ਪੁਰਾਣੇ ਖਿਆਲਾਂ ਦਾ ਹੈ, ਦੇਖੀ ਮੇਰੀ ਕਿਤੇ ਪੱਟੀ ਮੇਸ ਕਰ ਦਵੇਂ, ਘੁੰਡ ਕੱਢ ਲਈ, ਪੈਰੀ ਵੀ ਹੱਥ ਲਾ ਦੀ। ਪੈਰੀ ਨੂੰ ਤਾਂ ਹੱਥ ਮੰਨ ਲਈ, ਪਰ ਘੁੰਡ ਨਾ ਕੱਢੇ। ਨੰਗੇ ਮੂੰਹ ਬੈਠੀ ਉਹ ਮਿਲਖੀ ਖਿਜੇ। ਘੁੰਮ ਦੇਖੇ। ਖੜ ਕੇ ਪਰਨਾ ਚੱਕ ਕੇ ਖਾਜ ਕਰਨ ਲੱਗਿਆ ਕੰਨ ਤੇ। ਕੰਨ ਦੇ ਵਿੱਚ ਪਾਈ ਨੱਤੀ ਹੱਥ ਦੇ ਨਾਲ ਐ ਘੁੰਮ ਕੇ ਸੁਨੇਹਾ ਦਿੰਦੀ ਸੀ, ਟਿਕ ਜਾ, ਘੁੰਡ ਕੱਢ ਲੈ। ਇਉਂ ਕਹਿੰਦਾ ਸੀ। ਉਹਦੇ ਗੱਲ ਮੇਰੇ ਨਾਲ ਕਰੇ, ਝਾਕ ਕੇ ਉਹਦੇ ਵੱਲ ਤੇ ਲੈ ਵੀ ਐਂ ਕਰ, ਪਹਿਲਾਂ ਠੰਡਾ ਪਿਲਾਵਾਂ ਕੁਛ। ਕੋਰੀ ਤੌੜੀ ਦੇ ਵਿੱਚੋਂ ਠੰਡਾ ਪਾਣੀ ਲਿਆਂਦਾ। ਗੁਰਮੀਤ ਨੂੰ ਮੈਂ ਕਿਹਾ ਘੁੰਡ ਕੱਢ ਲਾ, ਕਿਉਂ ਜਖਣਾ ਪੱਟਦੀ ਐ। ਉਹਨੇ ਨਾ ਨੁੱਕਰ ਤਾਂ ਬਹੁਤ ਕੀਤੀ। ਮਿਲਖੀ ਜਾਂ ਪਾਣੀ ਦਾ ਵੱਡਾ ਡੋਲੂ ਤੇ ਕੱਚ ਦਾ ਗਲਾਸ ਲੈ ਕੇ ਆ ਖੜਿਆ। ਉਹਨੇ ਮੱਥੇ ਤੋਂ ਚੁੰਨੀ ਨੀਵੀਂ ਕਰ ਲਈ। ਮਿਲਖੀ ਨੂੰ ਐਂ ਲੱਗਿਆ ਜਿਵੇਂ ਜੰਗ ਜਿੱਤ ਲਈ। ਪਾਣੀ ਦਾ ਗਲਾਸ ਮੇਰੇ ਹੱਥ ਫੜਾਓ। ਮੇਰੇ ਨਾਲ ਹੀ ਮੰਜੇ ਤੇ ਬੈਠਾ। ਕਹਿਣ ਲੱਗਾ, ਹੁਣ ਬਣੀ ਨਾ ਗੱਲ, ਦੇਖ ਕਿੰਨੀ ਚੰਗੀ ਲੱਗਦੀ ਹੈ ਹੁਣ। ਪਾਣੀ ਦਾ ਘੁੱਟ ਭਰ ਕੇ ਮੈਂ ਵੀ ਹੱਸ ਪਿਆ, ਉਹ ਵੀ ਹੱਸ ਪਈ। ਗੁਰਮੀਤ ਨੇ ਮੂੰਹ ਪਰਾਂ ਕਰਤਾ। ਅੱਛਾ ਹੁਣ ਐਂ ਦੱਸ, ਚਾਹ ਕਰਾਂ ਕਿ ਕੱਚੀ ਲੱਸੀ? ਪੂਰੇ ਤਹਿਤ ਦੇ ਵਿੱਚ ਸੀ। ਚਾਹ ਦੀ ਕੀ ਲੋੜ ਹੈ, ਨਾ ਲੱਸੀ ਦੀ। ਆ ਦੇਖ ਪਾਣੀ ਪੀ ਲਾ, ਠੰਡਾ ਸਰਬਤ ਇਹਦੇ ਵਰਗਾ। ਨਾ ਇਹੋ ਨਹੀਂ ਗੱਲ। ਖੜ ਫਿਰ ਮਿਲਦਾ ਮਾੜਾ ਜਿਹਾ ਮੈਂ ਬੱਕਰੀ ਝੋ ਲਿਆਵਾਂ। ਡੋਲੂ ਲੈ ਕੇ ਬੱਕਰੀ ਵੱਲ ਨੂੰ ਤੁਰ ਗਿਆ। ਵੱਡੇ ਟੋਕਰੇ ਨੂੰ ਤਾਂ ਚੱਕ 2 ਮੇਮਣੇ ਛੱਡਤੇ। ਮੇਮਣੇ ਥਣਾ ਨੂੰ ਚੁੰਗਣ ਲੱਗੇ। 4 ਘੁੱਟਾਂ ਸੰਘਾਂ ਥੱਲੇ ਗਈਆਂ। ਮਿਲਖੀ ਨੇ ਦੋਨੇ ਮੇਮਣਿਆਂ ਦੇ ਮੂੰਹ ਪਰਾਂ ਨੂੰ ਕਰਤੇ। ਗਲੋਂ ਫੜ ਕੇ ਫਿਰ ਟੋਕਰੇ ਥੱਲੇ ਕਰਤੇ। ਮੈਨੂੰ ਬੜਾ ਆਇਆ, ਮੈਂ ਕਿਹਾ ਯਾਰ ਕਮਾਲ ਹੋ ਗਈ, ਆਪਣੀ ਮਾਂ ਨੂੰ ਚੁੰਗਦੇ ਨੇ, ਐਡਾ ਜ਼ੁਲਮ। ਅਤੇ ਫਿਰ ਉਹਨੇ ਬੱਕਰੀ ਦੇ ਥਣ ਧੋਤੇ, ਡੋਲੂ 'ਚ ਧਾਰਾਂ। ਗੁਰਮੀਤ ਚੁੱਪ-ਚਾਪ ਹੱਸਦੇ ਸੀ। ਬੱਕਰੀ ਦਾ ਦੁੱਧ ਪੀਤਾ ਕਦੇ? ਮੈਂ ਕਿਹਾ। ਉਹਨੇ ਨੱਕ ਚੜ੍ਹਾਇਆ। ਨੱਕ ਵੀ ਐਂ ਜਿਵੇਂ ਜੇਠ ਨੂੰ ਦੇਖ ਕੇ ਚੜ੍ਹਾਇਆ। ਮੈਨੂੰ ਐਂ ਨਾ ਲੱਗੇ ਵੀ ਮਿਲਖੀ ਨੂੰ ਚੜ੍ਹਾਉਂਦੀ ਹੈ ਕਿ ਦੁੱਧ ਨੂੰ ਚੜ੍ਹਾਉਂਦੀ ਹੈ। ਗਾਂਧੀ ਪਤਾ, ਗਾਂਧੀ ਬੱਕਰੀ ਦੇ ਦੁੱਧ ਦਾ ਗੇੜਾ ਨਹੀਂ ਸੀ ਪੈਣ ਦਿੰਦਾ। ਬੱਕਰੀ ਦੁੱਧ ਦੇ ਸਾਰੇ ਵਿਟਾਮਿਨ ਹੁੰਦੇ ਆ ਉਹ 'ਚ, 36 ਪਦਾਰਥ ਨੇ ਬੱਕਰੀ ਦੇ ਦੁੱਧ 'ਚ। ਜੰਗਲ ਦੀਆਂ ਸਾਰੀਆਂ ਜੜੀਆਂ ਬੂਟੀਆਂ ਦਾ ਅਸਰ ਹੈ। ਚੰਗਾ ਪੀ ਲਓ ਡਿੱਕ ਕੇ ਅੱਜ ਜਿੰਨੀ ਤੁਸੀਂ ਪੀਣੀ ਆ। ਉਹਨੇ ਹੱਸੀ ਤੇ ਚੁੰਨੀ ਦੀ ਕੋਰ ਨੱਕ ਉੱਤੇ ਦੀ ਕਰ ਲਈ। ਖੰਡ ਵਾਲਾ ਕੋਰਾ ਤਪਲਾ ਲਿਆਂਦਾ ਅੰਦਰੋਂ ਸਵਾਦ 'ਚੋਂ ਕੱਢ ਕੇ।
ਉਸਦੇ ਗਲ ਦੁਆਲਿਓ ਮੁੰਜ ਦੀ ਰੱਸੀ ਖੋਲੀ, ਖੱਦਰ ਦਾ ਚਿੱਟਾ ਪੌਣਾ ਲਾ, 3 ਮੁੱਠਾਂ ਖੰਡ ਦੇ ਪਿੱਤਲ ਦੇ ਪਤੀਲੇ 'ਚ ਖੰਡ ਦੀਆਂ ਪਾਤੀਆਂ, 1 2 3 4 5 ਵੱਡੇ ਗਲਾਸ ਪਾਣੀ ਦੇ ਪਾ ਕੇ ਕੜਛੀ ਘੁਮਾਉਣ ਲੱਗ ਗਿਆ। ਚਰ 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 ਦੀ ਆਵਾਜ਼ ਆਵੇ, ਐਂ ਲੱਗੇ ਮੈਨੂੰ ਵੀ ਦੋਨੇ ਪਿੱਤਲ ਦੀ ਕੜਛੀ ਅਤੇ ਪਿੱਤਲ ਦੇ ਬਲਟੋਈ ਦੇ ਥੱਲੇ ਚੀਨੀ ਜਿਹੜੀ ਹੈ ਨਾ ਪੁੜਾਂ 'ਚ ਆਈ ਹੋਈ ਹੈ। ਅੱਧਾ ਗਲਾਸ ਦੁੱਧ ਦਾ ਪਾ ਕੇ, ਰਾਗ ਲੱਗਦਾ ਸੀ ਜਿਵੇਂ ਕੋਈ ਰਾਗ ਭੈਰਵੀ ਕਰਦਾ ਹੋਵੇ। ਪਤੀਲੇ 'ਚ ਅੱਧੇ ਗਲਾਸ ਉਹਨੇ ਤਾਜ਼ਾ ਜਿਹੜਾ ਦੁੱਧ ਸੀ ਉਹ ਪਾ ਕੇ ਲੈ ਆਇਆ ਚੱਕ ਕੇ ਸਣੇ ਪਤੀਲੇ ਗਲਾਸ। ਟੀਟੂ ਨੂੰ ਅੱਧਾ ਗਲਾਸ ਪਹਿਲਾਂ। ਉਹ ਕਹਿੰਦਾ ਖਾਰੀ ਹੈ, ਖਾਲੀ ਨਾ ਕਹੇ ਖਾਰੀ। ਗੁਰਮੀਤ ਨੇ 1 ਗਲਾਸ ਪੀ ਲਿਆ। ਮੈਨੂੰ ਪਤਾ ਸੀ ਗੁਰਮੀਤ ਨੇ ਨਾਸਾਂ ਬੰਦ ਕੀਤੀਆਂ ਸੀ। ਮੈਂ ਤਾਂ ਬਸ ਗੁਰਮੀਤ ਕੁਰੇ ਬਰਫ਼ ਲਿਆ, ਮੈਂ ਬਰਫ਼ ਤੋਂ ਬਿਨਾਂ ਸਵਾਦ ਨਹੀਂ ਲੱਗੀ ਹੋਣੀ ਤੈਨੂੰ, ਕਹਿ ਕੇ ਮਿਲ ਕੇ ਹੱਸਿਆ। ਮੈਂ ਵੀ ਹੱਸਿਆ। ਗੁਰਮੀਤ ਕੁਰੇ ਉਹਦਾ ਕਹਿਣਾ ਬਹੁਤ ਸੋਹਣਾ ਲੱਗਦਾ, ਉਹ ਵੀ ਚਾਅ ਨਾਲ ਕਹਿੰਦਾ। 1 ਗਲਾਸ ਮੈਂ ਪੀਤਾ, ਪਤੀਲਾ ਤਾਂ ਅੱਧਾ। ਉਹ ਤੁਸੀਂ ਚਿੜੀਆਂ ਵਾਂਗੂ ਚੁੰਝਾਂ ਜਿਹੀਆਂ ਡਬੋਈ ਜਾਂਦੇ ਹੋ, ਔਰ ਕੁਛ ਤਾਂ ਪੀਓ। ਇਹ ਗਲਾਸ ਭਰ ਕੇ ਉਹਨੇ ਗੁਰਮੀਤ ਦੇ ਮੂਹਰੇ ਫੇਰ ਕਰਤਾ। ਉਹਨੇ ਹੱਥ ਹੀ ਨਾ ਕੱਢਿਆ। ਹਾਰ ਕੇ ਮੈਂ ਗਲਾਸ ਫੜਿਆ, ਟੀਟੂ ਦੇ ਮੂੰਹ ਨੂੰ ਲਾਉਣਾ, ਟੀਟੂ ਨੇ ਮੂੰਹ ਘੁਮਾ ਲਿਆ। ਪਿਛਾਂਹ ਨੂੰ ਹੋ ਗਿਆ। ਔਖਾ ਸਖਾਲਾ ਮੈਂ ਪੀਤਾ। ਮੈਂ ਕਿਹਾ ਗੁੱਸੇ ਹੋ ਜੂ। ਬਾਕੀ ਦੀ ਸਾਰੀ ਲੱਸੀ ਮਿਲਖੀ ਪੀ ਗਿਆ। ਬਲਟੋਈ ਨੂੰ ਮੂੰਹ ਲਾਤਾ, ਬਰਾਬਰੋਂ ਡੁੱਲੇ ਵੀ। ਚਰ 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 ਦੀ ਆਵਾਜ਼, ਗਲ ਦੇ ਕੌਂ ਦਾ ਉੱਪਰ ਥੱਲੇ ਜਾਣਾ ਐਨ ਦਿਖਦਾ ਸੀ ਵੀ ਜਾ ਰਿਹਾ ਲਿਕੁਇਡ ਅੰਦਰ। ਗੁਰਮੀਤ ਖੁਸ਼ ਸੀ ਬਹੁਤ। ਹਾਂ ਅੱਛਾ ਲੈ ਵੀ ਗੱਲ ਸੁਣ ਹੁਣ। ਛੋਟੇ ਭਾਈ, ਸਬਜ਼ੀ ਭਾਜੀ ਤਾਂ ਨਹੀਂ ਇੱਥੋਂ ਮਿਲਣੀ ਇਸ ਵੇਲੇ। ਦਾਲ ਲੈ ਆਉਣਾ ਧੋਤੀ ਮੂੰਗੀ ਦੀ, ਛੇਤੀ ਬਣ ਜੂ। ਬਸ ਠੀਕ ਆ, ਦਾਲ ਠੀਕ ਆ। ਫਿਰ ਕੁੰਡਾ ਘੋਟਣਾ ਕਿੱਥੇ ਆ? ਸਾਨੂੰ ਦੇਖੇ ਜਾ ਲੂਣ ਮਿਰਚਾਂ ਤੇ ਆਉਂਦੇ ਨੂੰ ਮਸਾਲਾ ਅਸੀਂ ਰਗੜੀਏ। ਤੁਸੀਂ ਬੈਠੋ, ਮੈਂ ਆਪੇ ਬਣਾ ਲੂੰ ਸਾਰਾ ਕੁਝ। ਤੁਹਾਨੂੰ ਘਰ ਆਇਆਂ ਨੂੰ ਕੰਮ ਲਾਉਣਾ। ਗੈਸ ਵਰਗੀ ਭਰਜਾਈ ਲੈ ਕੇ ਬਿਠਾਈ ਐ, ਤੂੰ ਰੋਟੀ ਪਕਾਵੇਂਗਾ। ਹੁਣ ਤਾਂ ਜਿੰਨੇ ਦਿਨ ਅਸੀਂ ਇੱਥੇ ਰਹਿਣਾ ਇਹੀ ਕਰੂ, ਚੁੱਲ੍ਹੇ ਦਾ ਕੰਮ ਸਾਰਾ। ਉਹ ਚੁੱਪ ਕੀਤਾ ਖੜਾ। ਮੈਨੂੰ ਲੱਗਿਆ ਜਿਵੇਂ ਸੁੱਕੇ ਥੁੱਕ ਦੀ ਕੌੜੀ ਘੁੱਟ ਉਹਨੇ ਲੰਘਾਈ ਹੋਵੇ। ਕੌਂ ਉਹਦਾ ਫੇਰ ਉੱਪਰੋਂ ਥੱਲੇ ਤੱਕ ਪਤਲਾ ਸਰੀਰ, 6 ਫੁੱਟ 2 ਇੰਚ ਕੱਦ, ਉੱਚਾ ਚਾਦਰਾ, ਲੰਮਾ ਕੁੜਤਾ, ਉੱਪਰ ਦੀ ਬਾਸਕਟ, ਗਲ 'ਚ ਸਿੰਘ ਤਵੀਤ, ਕੰਨਾਂ 'ਚ ਨੱਤੀਆਂ, ਉੱਪਰ ਸੱਜਾ ਜਿਹੜਾ ਪਿੱਫਣ ਸੀ ਉਹਦੇ ਉੱਪਰ ਚੰਦ, ਮੁੱਛਾਂ ਪੂਰੀਆਂ ਕੈਮ, ਥੱਲੇ ਗਰਦਨ 'ਤੇ ਉਸਤਰਾ ਅਤੇ ਉੱਪਰ ਮੋਚਨਾ। ਜਿਵੇਂ ਐਨ ਬੇਕਿਰਕੀ ਦੇ ਨਾਲ ਦੇਖਿਆ। ਮੈਂ ਥੱਲੇ ਬੈਠੇ ਵੇਖਿਆ, ਨੱਕ ਦੇ ਵਿੱਚ ਵੀ ਬਾਲ ਨਹੀਂ ਸੀ। ਮੈਨੂੰ ਲੱਗਿਆ ਬੜਾ ਭਾਈ ਸਫਾ ਸਾਫ ਹੈ। ਗੁਰਮੀਤ ਕੌਰ ਵੀ ਦੇਖ ਰਹੀ ਸੀ ਵੀ ਬੰਦਾ ਸੁਹੰਡਣਾ ਹੈ। ਅੱਜ ਤਾਂ ਇਹ ਪਕਾ ਦੂ, ਕੱਲ੍ਹ ਨੂੰ ਕੌਣ ਪਕਾਊ? ਮਿਲਖੀ ਨੇ ਕਿਹਾ। ਉਹ ਕੱਲ੍ਹ ਨੂੰ ਵੀ ਪਕਾ ਦੂ। ਮੇਰੇ ਕੰਨਿਓ ਭਾਈਆਂ ਦਾ ਵੰਡ ਹੈ ਕੁਛ, 20 ਦਿਨ ਰੱਖ ਲਾ ਚਾਹੇ। ਮੈਂ ਉੱਚੀ ਦਿਨ ਹੱਸਿਆ। ਗੁਰਮੀਤ ਨੇ ਮੇਰੇ ਪਾਸੇ ਘੁੰਡ ਦਾ ਪੱਲਾ ਉਠਾ ਕੇ ਮਿੱਠੇ ਮਿੱਠੇ ਤੀਰ ਛੱਡੇ ਜਿਵੇਂ ਉਹਨੇ ਬੇਇੱਜ਼ਤੀ ਮੰਨੀ ਹੋ। ਭਰਾਵਾ ਕੌਣ ਰਹਿੰਦੀ ਆ? ਚੱਕ ਕੇ ਉਹਨੇ ਦੋਨੇ ਹੱਥ ਢਾਕਾਂ 'ਤੇ ਰੱਖ ਲਏ, ਅੰਦਰਲੇ ਨੂੰ ਹੱਥ ਪਾਸੇ ਨੂੰ ਕਰਕੇ। ਅੰਦਰਲੇ ਹੱਥ ਪੁੱਠੇ ਨਹੀਂ, ਜਿਵੇਂ ਲੱਕ ਦੇ ਹੱਡ ਦੇ ਉੱਪਰ ਬਿਲਕੁਲ ਬੱਖੀ 'ਚ ਹੱਥ ਨਹੀਂ ਫਸਾਉਂਦੇ ਹੁੰਦੇ ਪਿੰਡ ਵਾਲੇ। ਦੋਨੇ ਹੱਥ ਕਰਕੇ ਖੜ ਗਿਆ। ਉਹਨਾਂ ਦੇ ਬੋਲਾਂ 'ਚ ਹੌਕਾ ਸੀ। ਸਵਾਦ ਦੇ ਵਿੱਚੋਂ ਕੁੰਡਾ ਘੋਟਣਾ, ਸਵਾਦ ਦੇ ਮੂਹਰਲੇ ਚੌਂਤਰੇ 'ਤੇ ਕੋਲ ਲਿਆ ਕੇ ਰੱਖਤਾ। 3 ਕੁੱਜੇ 'ਤੇ 1 ਤਪਲਾ ਲਿਆ ਕੇ ਧਰਦਾ। ਤਪਲੇ 'ਚ ਸਾਬਤ ਲਾਲ ਮਿਰਚਾਂ, ਸਕਾਈਆਂ ਹੋਈਆਂ ਕੁੱਜਿਆਂ 'ਚ ਲੂਣ, ਵਸਾਰ, ਹਲਦੀ, ਧਨੀਆ, ਜੀਰਾ, ਗੱਠਿਆਂ ਵਾਲੀ ਪੀਪੀ ਦਾ। ਤੁਸੀਂ ਪੁੱਛੋ ਜੀ ਮਿਰਚਾਂ ਕਿੰਨੀਆਂ ਕੁ ਕੌੜੀਆਂ ਨੇ? ਮਿਰਚ ਦੀ 1 ਡੰਡੀ ਚੱਕ ਕੇ ਗੁਰਮੀਤ ਨੇ ਕਿਹਾ। ਗੁਰਮੀਤ ਵੀ ਕੰਮ ਲੱਗੀ ਹੋਈ ਸੀ। ਮੈਨੂੰ ਇੰਨਾ ਆਨੰਦ ਆ ਰਿਹਾ ਸੀ ਜਿਵੇਂ ਮੈਂ ਅਸਲ ਘਰੇ ਆਇਆ ਹਾਂ। ਬੜੇ ਭਾਈ ਹੋ, ਮਿਰਚਾਂ ਕਹਿ ਪਾਈਏ? ਕਿੰਨੀਆਂ ਹੀ ਪਾ ਲਓ ਹੈ ਬਈ, ਕਿੰਨੀਆਂ ਹੀ ਪਾ ਲਓ। ਮੈਨੂੰ ਤਾਂ ਕੌੜੀਆਂ ਫਿੱਕੀਆਂ ਦਾ, ਮੇਰੇ ਸਾਲੀਆਂ ਦਾ ਲੱਗਦਾ ਹੀ ਕੁਛ ਨਹੀਂ। ਕਿੰਨੀਆਂ ਹੀ ਪਕਾ ਲਾ, ਮੈਨੂੰ ਤਾਂ ਸਾਲੀ ਫਿੱਕੀ ਉਹ ਲੱਗਦੀ ਹੈ। ਤੁਸੀਂ ਆਪਣੇ ਹਿਸਾਬ ਨਾਲ ਪਾ ਲਓ ਮੇਰਾ ਵੀਰਾ, ਕਹਿ ਕੇ ਖਿੜਕ ਖੋਲ੍ਹ ਕੇ ਬਾਹਰ ਚਲੇ ਗਿਆ। ਮਿਲਖੀ ਦੀ ਉਮਰ 50 ਤੋਂ ਉੱਪਰ। 2 ਭਾਈ ਸੀ, ਮਾਮੇ ਦੇ ਪੁੱਤ ਦੂਜਾ ਛੋਟਾ ਸੀ। ਭਰ ਜਵਾਨੀ ਸੱਪ ਲੜ ਕੇ ਮਰ ਗਿਆ। ਮਾਮਾ 10 ਸਾਲਾਂ ਹੋਏ, 80 ਸਾਲ ਦੀ ਉਮਰ ਭੋਗ ਕੇ ਮਰ ਗਿਆ। ਮਾਮੀ 5-6 ਸਾਲ ਬਾਅਦ ਮੁੱਕ ਗਈ। ਛੋਟੇ ਮੁੰਡੇ ਦਾ ਦਰੇਗ ਬਹੁਤ ਸੀ, ਭੈਣ ਕੋਈ ਨਹੀਂ ਸੀ। ਮਿਲਖੀ ਇਕੱਲਾ, ਜਾਨ ਨਹੀਂ ਜਾਨ। ਮਾਮਾ ਵੀ ਇਕੱਲਾ ਸੀ। ਵਿਆਹ ਕਿਵੇਂ ਨਾ ਕਿਵੇਂ ਹੋ ਗਿਆ। ਪਿੰਡ ਦੀ ਲੰਡੌਰ ਢਾਣੀ ਨਾਲ ਲਾ ਕੇ ਸ਼ਰਾਬ ਪੀਂਦਾ ਮਾਮਾ, ਅਤੇ ਬੇਥਾਹ। ਅਤੇ ਫਿਰ ਪਿਛਲੀ ਉਮਰ ਫੀਮ ਖਾਣ ਲੱਗ ਗਿਆ। 15 ਘੁਮਾ ਜ਼ਮੀਨ ਜੱਟ ਨੇ, 10 ਘੁਮਾ ਉਹਨੇ ਸ਼ਰਾਬ ਅਤੇ ਫੀਮ ਦੇ ਮੂੰਹੋਂ
ਸ਼ਰੀਕਾਂ ਨੂੰ ਬੈਕ ਕਰਤੀ। ਮਿਲਖੀ ਨੂੰ ਸਾਖ ਨਾ ਚੜਿਆ, ਨਾ ਹੀ ਛੋਟੇ ਨੂੰ। ਪੈਸਿਆਂ ਦਾ ਸਾਖ ਮਾਮਾ ਲੈਂਦਾ ਨਹੀਂ, ਕਹਿੰਦਾ ਨਾ ਸੁੱਚੀ ਇੱਕੋ ਲਾਲੀ ਘਰ ਲਿਆਵਾਂਗੇ ਤੇ ਪੁੰਨ ਦਾ ਲਾਵਾਂਗੇ ਸਾਖ, ਨਹੀਂ ਮਾੜਾ ਖਲਣਾ ਨਹੀਂ ਲਿਆਉਣਾ ਘਰੇ। ਮਾਮਾ ਹੱਥ ਮਾਰਦਾ। ਮਿਲਖੀ ਇਕੱਲਾ ਰਹਿ ਗਿਆ। ਮਿੱਤਰ ਬੇਲੀ ਉਹਨੂੰ ਕਹਿੰਦੇ, ਮਿਲਖੀ ਆ ਹੁਣ ਤਾਂ ਤੈਨੂੰ ਪੈਸਿਆਂ ਦਾ ਸਾਖ ਹੋਊ, ਕੋਈ ਮੁੱਲ ਦੀ ਤੀਵੀਂ ਲਿਆ, ਨਹੀਂ ਤਾਂ ਕਿਸੇ ਕੈਂਪ 'ਚੋਂ ਲਾਇਆ, ਕੋਈ ਡੁੰਡੀ ਲੰਗੜੀ ਜਾਂ ਅੰਨੀ ਕਾਣੀ ਲਿਆ ਕੰਜਰਾ, ਐਂ ਤਾਂ ਬੀਤ ਜਾਏਗਾ, ਰੋਟੀ ਦਾ ਕੀ ਬਣੂ। ਓਏ ਇਹੋ ਜੀ ਨਾਲੋਂ ਉਈਓ ਚੰਗਿਆਂ ਭਰਾਵੋ, ਪਿਓ ਦਾਦੇ ਦੇ ਨਾਂ ਨੂੰ ਲਾਜ ਤਾਂ ਨਹੀਂ ਲਾਉਣੀ, ਅੱਧੀ ਕੁ ਲੰਘ ਹੀ ਐਂ ਲੰਘ ਜੂ, ਗੱਲੇ ਕੋਈ ਨਹੀਂ। ਮਿਲਖੀ ਜਵਾਬ ਦਿੰਦਾ, ਪੈਸਿਆਂ ਦਾ ਸਾਗ ਤੂੰ ਲੈਂਦਾ ਨਹੀਂ, ਪੁੰਨ ਦਾ ਤੈਨੂੰ ਹੋਣਾ ਨਹੀਂ, ਮੁੱਲ ਦੀ ਤੂੰ ਲਿਆ ਕੇ ਰਾਜੀ ਨਹੀਂ, ਫਿਰ ਕਰੇਗਾ ਕੀ ਯਾਰ। ਤੀਵੀਂ ਬਿਨਾਂ ਗਤੀ ਨਹੀਂ ਹੁੰਦੀ। ਬੰਦੇ ਪ੍ਰੇਤ ਹੋ ਕੇ ਪਿੰਡ ਦੇ ਆਲੇ ਦੁਆਲੇ ਤੁਰੇ ਫਿਰਦੇ ਨੇ, ਸਵੇਰੇ ਜੰਗਲ ਪਾਣੀ ਜੀ ਜਾਂਦੀਆਂ ਬੁੜੀਆਂ ਨੂੰ ਭੱਜ ਕੇ ਪੈਂਦੇ ਨੇ। ਪਿੰਡ ਦੇ ਵਿੱਚ ਪ੍ਰੇਤ ਘੁੰਮਦਾ, ਤੂੰ ਪ੍ਰੇਤ ਬਣ ਕੇ ਫਿਰੇਂਗਾ, ਚੌਰਿਆ ਸਾਹ ਕਿਵੇਂ ਨਿਕਲਣਗੇ ਨਾਲ ਦੇ ਕਹਿੰਦੇ। ਮਿਲਖੀ ਡੂੰਘੀਆਂ ਸੋਚਾਂ 'ਚ ਪੈਂਦਾ, ਜਿਵੇਂ PhD ਦਾ ਥੀਸਿਸ ਕਰਨ ਵੇਲੇ ਬੰਦਾ ਸੋਚਦਾ। ਅਜੇ ਤਾਂ ਕਣ ਹੈਗਾ ਤੇਰੇ 'ਚ, ਭੂਆ ਦੇ ਪਿੰਡ ਜਾਂ ਨਾਨਕੀ ਜਾ ਕੇ ਕੱਢ ਲਿਆ ਕੋਈ ਲਾਟ ਅਰ ਗਈ, ਪਿੰਡ ਦੇ ਨੇੜੇ ਦੇ ਬੰਦੇ ਕਹਿੰਦੇ। ਮਿਲਖੀ ਤੋਂ ਇਹ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ ਹੋਣ ਲੱਗੀ। ਉਹ ਢੇਰੀ ਢਾਹ ਗਿਆ ਸੀ 8-9 ਸਾਲ ਤੋਂ, ਕਿਤੇ ਵੀ ਨਹੀਂ ਗਿਆ, ਨਾ ਨਾਨਕੀ, ਨਾ ਸਾਡੇ ਪਿੰਡ, ਨਾ ਭੂਆ ਕੋਲ, ਕਿਤੇ ਵੀ। ਸਾਡੇ ਪਿੰਡ ਉਹ ਮੇਰੇ ਵਿਆਹ 'ਚ ਆਇਆ ਸੀ, 5-4 ਸਾਲ ਹੋਏ। ਦਮਦਮੇ ਵਾਲੀ ਵਿਸਾਖੀ 'ਤੇ ਮੈਨੂੰ ਮਿਲਿਆ। ਉਦੋਂ ਉਹਨੇ ਜ਼ੋਰ ਦਿੱਤਾ ਕਿ ਮੈਂ ਉਹਦੇ ਯਾਰ ਪਿੰਡ ਤਾਂ ਆਇਆ ਕਰ, ਫੇਰ ਵੀ ਤੇਰੇ ਮਾਮੇ ਦਾ ਪਿੰਡ ਆ ਯਾਰ, ਤੂੰ ਆਉਂਦਾ ਹੀ ਨਹੀਂ, ਮਿਲਦਿਆਂ ਦੀਆਂ ਸਕੀਰੀਆਂ ਹੁੰਦੀਆਂ ਨੇ। ਕਿਹਾ ਮੈਂ ਕਹਿ ਤਾਂ ਦਿੱਤਾ ਆਊਂ, ਪਰ ਐਡੀ ਦੂਰ ਜਾਵੇ ਕਿਹੜਾ। ਸਾਡੇ ਪਿੰਡ ਤੋਂ 60-65 ਮੀਲ ਬਾਪੂ ਨੇ ਦੂਰ ਵਿਆਹ ਕਰਾਇਆ, ਅਤੇ ਬੇਮਤਲਬ ਕੌਣ ਜਾਵੇ। ਕੁਝ ਕੁ ਚਿਰ ਹੋ ਗਏ ਮੇਰੀ ਬਦਲੀ ਨਾਨਕਿਆਂ ਦੇ ਨੇੜੇ ਹੋ ਗਈ, 5 ਮੀਲ। ਮੈਂ ਸ਼ਨੀਚਰਵਾਰ ਨੂੰ ਜਾਣ ਦੀ ਸਲਾਹ ਬਣਾ ਲਈ। ਬੰਦੇ ਦੇ ਹੱਥ ਮਿਲਖੀ ਨੂੰ ਸੁਨੇਹਾ ਭੇਜਤਾ, ਘਰੇ ਸੀ ਉਹ। ਮਿਲਖੀ ਦੁਕਾਨ ਤੋਂ ਵਾਪਸ ਆਇਆ, ਗੁਰਮੀਤ ਮਸਾਲਾ ਰਗੜ ਰਹੀ ਸੀ ਕੁੰਡੇ 'ਚ। ਸਵਾਦ 'ਚੋਂ ਭਾਲ ਕੇ ਲਾਲਟਨ ਡੁੰਗ ਲਈ। ਮਿਲਖੀ ਨੇ ਸਮੋਸੇ ਦੇ ਦੋਵੇਂ ਲੜਾਂ 'ਚ ਕੁਝ ਬੰਨ੍ਹ ਕੇ ਲਿਆਂਦਾ, ਗਲ 'ਚ ਲਮਕਾਏ ਹੋਏ। ਇੱਕ ਲੜ ਖੋਲ੍ਹ ਕੇ ਧੋਤੀ ਮੂੰਗੀ ਦੀ ਦਾਲ ਉਹਨੇ ਇੱਕ ਚੌੜੇ ਚੱਪਣ 'ਚ ਪਾਈ, ਗੁਰਮੀਤ ਮੂਹਰੇ ਲਿਆ ਕੇ ਰੱਖਤੀ। ਦੂਜਾ ਲੜ ਉਵੇਂ ਬੰਨ੍ਹਿਆ ਰਿਹਾ। ਸਮੋਸਾ ਉਸਨੇ ਇਹ ਬੰਨ੍ਹਿਆ ਬਣਾਇਆ ਕੀਲੇ 'ਚ ਟੰਗਤਾ। ਮੈਂ ਚਾਹੁੰਦਾ ਪੁੱਛਾਂ ਸੀ ਸਮੋਸੇ 'ਚ ਹੈ ਕੀ। ਟੀਟੂ ਮੇਰੇ ਕੋਲ ਮੰਜੇ 'ਤੇ ਬੈਠਾ। ਗੁਰਮੀਤ ਨੇ ਚੁੱਲ੍ਹੇ 'ਤੇ ਦਾਲ ਧਰਤੀ, ਰੋਟੀ ਪੱਕ ਰਹੀ ਸੀ। ਜਿਵੇਂ ਘਰ ਵਸ ਗਿਆ ਹੁੰਦਾ, ਇਸਤਰੀ ਨਾਲ ਇਹ ਘਰ ਵਸਦਾ। ਅੱਜ ਮਿਲਖੀ ਦਾ ਘਰ ਜਿਹੜਾ ਭਾਂ ਕਰਦਾ ਸੀ, ਅੱਜ ਬੱਲੇ ਬੱਲੇ ਹੋਈ ਪਈ ਸੀ। ਚੀਜ਼ ਦੀ ਲੋੜ ਹੁੰਦੀ, ਗੁਰਮੀਤ ਮੈਨੂੰ ਕਹਿੰਦੀ, ਮੈਂ ਉਸੇ ਚੀਜ਼ ਦਾ ਨਾਂ ਉੱਚੀ ਦੇ ਕੇ ਲੈਂਦਾ। ਮਿਲਖੀ ਉਹੀ ਚੀਜ਼ ਅੰਦਰੋਂ ਸਵਾਦ 'ਚੋਂ ਅੱਗ ਵਾਂਗੂ ਕੱਢ ਕੇ ਲਿਆਉਂਦਾ। ਜੇ ਵੱਡੇ ਡਿਪਾਰਟਮੈਂਟਲ ਸਟੋਰ 'ਚ ਮੂਹਰੇ ਬੈਠਾ ਲਾਲਾ ਵੱਡੇ ਢਿੱਡ ਵਾਲਾ ਖਾਕ ਮਾਰ ਕੇ ਕਹਿੰਦਾ, ਕਾਕਾ ਆਹ ਸਰਦਾਰ ਜੀ ਉਹਦਾ ਉਹ ਲਿਆ ਕੇ ਦਿਓ ਸਵਾਦ ਆ। ਜਵਾਕ ਐ ਪੈਰੋਂ ਹੀ ਭੱਜਦਾ। ਇਉਂ ਹੀ ਮਿਲਖੀ ਨੂੰ ਮੈਂ ਹਾਕ ਮਾਰਦਾ, ਬੜੇ ਭਾਈ ਆਹ ਲਿਆਈ, ਆਇਆ ਲੈ। ਉਹ ਕਦੇ ਇੱਧਰ ਜਾਂਦਾ, ਕਦੇ ਉੱਧਰ, ਕਦੇ ਅੰਦਰ ਜਾਂਦਾ, ਕਦੇ ਬਾਹਰ। ਉਰੀ ਵਾਂਗੂ ਘੁੰਮਦਾ ਸੀ, ਜਿਵੇਂ ਉਹਨੂੰ ਪਤਾ ਹੀ ਨਹੀਂ ਕੀ ਹੋਇਆ ਹੁੰਦਾ। ਇੱਕ ਬਾਟੀ ਹੱਥ 'ਚ ਲੈ ਕੇ ਉਹ ਇੱਕਦਮ ਘਰੋਂ ਬਾਹਰ ਹੋ ਗਿਆ, ਜਿਵੇਂ ਉਹਦੇ ਚਾਣਚੱਕ ਕੋਈ ਚੀਜ਼ ਯਾਦ ਆ। ਥੋੜ੍ਹੇ ਦੇਰ ਬਾਅਦ ਆਇਆ ਉਹ ਵਾਪਸ ਆਇਆ। ਗੁਆਂਢੀਆਂ ਦੇ ਘਰੋਂ ਦੇਸੀ ਘਿਓ ਮੁੱਲ ਲੈ ਕੇ ਆਇਆ, ਪਾਟੀ ਭਰ ਕੇ। ਕਿੱਲੇ ਤੋਂ ਸਮੋਸਾ ਲਾ ਕੇ ਉਹਨੇ ਲੜ ਖੋਲ੍ਹਿਆ। ਦੇਸੀ ਖੰਡ ਨੂੰ ਆਟਾ ਛਾਨਣੀ ਨਾਲ ਇੱਕ ਥਾਲੀ 'ਚ ਛਾਣ ਲਿਆ। ਇੱਕ ਕੌਲੀ ਖੰਡ ਗਲਗਸੀ ਕਰਕੇ ਉਹ 'ਚ ਘਿਓ ਪਾਇਆ। ਕਰੀਰ ਦੇ ਡੱਕੇ ਨਾਲ ਖੰਡ ਘਿਓ ਰਲਾ ਲਿਆ। ਧਾਰ ਬੰਨ੍ਹ ਕੇ ਜਦ ਦੇਸੀ ਘਿਓ ਪਾਇਆ, ਚਰ ਚਰ ਦੀ ਆਵਾਜ਼ ਦੂਰੋਂ ਦਿਖਦੀ ਸੀ। ਖੰਡ ਉਹਨੂੰ ਥੋੜ੍ਹੀ ਜਿਹੀ ਸੁੱਕੀ ਲੱਗੇ। ਖੰਡ ਵਾਲੀ ਕੌਲੀ ਵਿੱਚ ਉਹਨੇ ਬਾਟੀ 'ਚੋਂ ਘਿਓ ਦੀ ਫੇਰ ਧਾਰ ਜਿਹੀ ਪਾ ਤੀ। ਇੱਕ ਹੋਰ ਕੌਲੀ 'ਚ ਗੁਰਮੀਤ ਤੋਂ ਦੁਆਲ ਪਾ ਕੇ ਉਹ 'ਚ ਘਿਓ ਦੀ ਹੋਰ ਧਾਰ ਬਣੀ। ਫਿਰ ਬਾਟੀ ਤੋਂ ਬਾਹਰ ਡਿੱਗਦਾ ਘਿਓ, ਉਂਗਲਾਂ ਦੋਨਾਂ ਨਾਲ ਅੰਦਰ ਕਰਤਾ। ਚਿੱਬ ਖੜੱਬੇ ਥਾਲ 'ਚ ਦੋਨੇ ਕੌਲੀਆਂ ਰੱਖ ਕੇ ਗੁਰਮੀਤ ਨੇ ਲਿਆ ਕੇ ਕਹਿੰਦਾ, 2 ਰੋਟੀਆਂ ਧਰ ਭਾਈ ਥਾਲ 'ਚ। ਗੁਰਮੀਤ ਨੇ 2 ਰੋਟੀਆਂ ਥਾਲ 'ਚ ਧਰਤੀਆਂ। ਮਿਲਖੀ ਨੇ ਦੋਨੇ ਰੋਟੀਆਂ ਦੇ 4 ਖਾਨੇ ਬਣਾ ਲਏ। ਥਾਲ ਚੁੱਕ ਕੇ ਮੇਰੇ ਵੱਲ ਆਉਂਦਾ, ਪਤਾ ਨਹੀਂ ਉਹਨੂੰ ਕੀ ਯਾਦ ਆਇਆ। ਥਾਲ ਗੁਰਮੀਤ ਨੂੰ ਫਾਇਆ, ਕਹਿਣ ਲੱਗਾ, ਕੌਲੀਆਂ ਐਵੇਂ ਜਿਵੇਂ ਰੱਖਦੇ ਭਾਈ ਸੇਖ ਦੇ ਮੂਹਰੇ, ਗੁਰਮੀਤ ਕੁਰੇ ਰੋਟੀਆਂ ਵੀ ਹਾਲੇ ਪਲੋਣੇ 'ਚ ਲਵੇੜ ਸੇਵਾ ਕਰਨੀਆਂ ਛੋਟੇ ਭਾਈ ਦੀ। ਮੈਂ ਤਾਂ ਗੱਲੇ ਭੁੱਲ ਗਿਆ, ਮੈਂ ਤਾਂ ਭੱਜਿਆ ਫਿਰਦਾ, ਜਮਾਂ ਹੀ ਦਾਗ ਲਵਾ ਲਿਆ ਸੀ ਮੈਂ ਤਾਂ। ਸਾਬਤ ਕਾਲੇ ਕਦਮੀ ਬਾਹਰ ਗਿਆ। ਮੱਕੀ ਦੇ ਗੁੱਲ ਵਾਲੀ ਘਸਮੈਲੀ ਜਿਹੀ ਬੋਤਲ ਕੱਢ ਲਿਆ, ਇੱਕ ਪਾਣੀ ਦੀ ਗੜਬੀ, ਕੱਚ ਦਾ ਗਲਾਸ, ਬੋਤਲ ਮੇਰੀ ਬਾਹੀਂ ਥੱਲੇ ਲਿਆ। ਲੈ ਬਈ ਛੋਟੇ ਭਾਈ, ਕਰ ਮੂੰਹ ਕੌੜਾ ਕਸੈੜਾ, ਖੜ ਜਾ ਮਾੜਾ ਜਾ ਨਾਲੇ ਅੰਦਰ। ਚਾਰ ਪਾਇਆ ਹੋਇਆ ਤੁੱਕਿਆਂ ਦਾ। ਅੰਦਰੋਂ ਗਿਆ, ਮਰਤਮਾਨ ਹਲਾਇਆ, ਤੁੱਕਿਆਂ ਦਾ ਅਚਾਰ ਲਿਆ। ਖੜ ਜਾ, 4 ਡੇਲੇ ਵੀ ਪਾ ਲਿਆਉਣ ਦੇ, ਹੁਣ ਡੇਲਿਆਂ ਦਾ ਅਚਾਰ ਵੀ ਪਾ ਲਿਆਂਦਾ। ਨਹੀਂ ਨਹੀਂ ਭਾਈ ਰਹਿਣ ਦੇ, ਗਰਮੀ ਤਾਂ ਅੱਗੇ ਮਚਾਈ ਜਾਂਦੇ ਆ, ਰੋਟੀ ਖਾ ਲੈਣਾ, ਰਹਿਣ ਦੇ। ਨਹੀਂ
ਐ ਕਿਵੇਂ ਹੋ ਜਾਏ, ਗਰਮੀ ਨੂੰ ਗਰਮੀ ਮਾਰੂ, ਬਹੁਤਾ ਨਹੀਂ ਪੀਂਦੇ, 2 ਪੇਕ ਲਾਉਣੇ ਨਰੋਏ ਜੇ ਉਹਨੇ ਐਂ ਕਿਹਾ। ਅਸੀਂ ਪੀਣ ਲੱਗ ਗਏ। ਟੀਟੂ ਕਹਿੰਦਾ ਮੰਮੀ ਦੇ ਦੀ ਦੰਦੇ, ਟੀਟੂ ਗੁਰਮੀਤ ਨੂੰ ਕਹਿ ਰਿਹਾ ਸੀ। ਪੈਗ ਨਾਲ ਅਸੀਂ ਇੱਕ ਸਿੱਟਿਆ, ਇੱਕ ਪੈਗ ਲਾ ਕੇ ਉਹਨੇ ਪੂਰਾ ਗਟਰ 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 ਪੁੱਠੇ ਹੱਥ ਨਾਲ ਮੁੱਛਾਂ ਪਿੱਛੇ ਨੂੰ ਕੀਤੀਆਂ, ਮੁੱਛਾਂ ਤਣ ਗਈਆਂ। ਗਰਦਨ ਮੈਨੂੰ ਐਂ ਲੱਗੇ ਮਿਲਖੀ ਦੀ ਜਿਵੇਂ ਲਾਲ ਹੋ ਗਈ ਹੁੰਦੀ ਹੈ, ਕੋੜ ਕਿਲੇ ਵਰਗੀ ਗਰਦਨ, ਥੋੜ੍ਹੀਆਂ ਥੋੜ੍ਹੀਆਂ ਝੁਰੜੀਆਂ ਸੀ ਪਰ ਲਾਲ ਰੱਤੀ ਹੋ ਗਈ। ਉਹਨੇ ਫੜ ਕੇ ਚੱਕ ਕੇ ਕੌਲੀ ਦੇ ਵਿੱਚੋਂ ਤੁੱਕਾ ਉਹਨੂੰ ਫੜਾਇਆ, ਮੈਨੂੰ ਫੜਾਇਆ। ਮੈਂ ਤੁੱਕੇ ਨੂੰ ਦੰਦੀ ਵੱਢੀ। ਉਹਨੇ ਜਦ ਤੁੱਕਾ ਮੂੰਹ 'ਚ ਪਾਇਆ, ਐਂ ਲੱਗੇ ਜਿਵੇਂ ਤੁੱਕਾ ਨੱਚ ਰਿਹਾ ਹੋਵੇ, ਕੋੜ ਕਿਲੇ ਦੀ ਪੂੰਛ ਵਾਂਗੂ ਉੱਪਰ ਥੱਲੇ ਜਾਵੇ ਤੁੱਕਾ। ਖੜ ਜਾ, ਡੇਲਾ ਵੀ ਲੈਣਾ ਇੱਕ। ਡੇਲਾ ਵੀ ਉਹਨੇ ਮੈਨੂੰ ਫੜਾਇਆ। ਬੰਤਾ ਤਰਾਰਾ ਕਿ ਨਹੀਂ, ਮਾਲ ਬਹੁਤ ਕਾਇਮ ਬਣਾਇਆ, ਖੱਟਰ ਬਣਾਇਆ ਬਹੁਤ। ਮਿਲਖੀ ਨੇ ਹੌਕਾ ਲਿਆ, ਜਾਨੂੰ ਪੈਗ 'ਚ ਹੋ ਗਿਆ। ਛੋਟੇ ਭਾਈ, ਹਾਂ ਬਈ ਇੱਕ ਗੱਲ ਕਰਾਂ। ਗੁਰਮੀਤ ਕੌਰ ਵੱਲ ਨੂੰ ਝਾਕ ਕੇ ਕਹਿੰਦਾ, ਧੀਮੀ ਬਿਨਾਂ ਵੀ ਘਰ ਦਾ ਕੁਛ ਨਹੀਂ ਬੱਟੀ ਦਾ, ਧੀਮੀ ਤੋਂ ਬਿਨਾਂ ਬਸ ਸਮਝ ਲੈ ਜਮਾਈ ਗੱਲ ਇਹ ਕੋਈ ਨਹੀਂ। ਬਹੁਤ ਵੱਡੀ ਗੱਲ ਕਹਿਦੀ। ਇਹ ਗੱਲ ਐਡੀ ਉਮਰ ਦਾ ਹੋ ਕੇ ਬੜੇ ਭਾਈ ਤੈਨੂੰ ਹੁਣ ਯਾਦ ਆਈ ਆ, ਪਹਿਲਾਂ ਕਰਦਾ ਕੋਈ ਪੰਨ ਸੁੱਭ ਧੀਮੀ ਦਾ ਜਦੋਂ ਮਰਜ਼ੀ ਲੈ ਆਵੇ ਕੋਈ ਘਰੇ। ਪਰ ਮੇਰੇ ਯਾਰਾ ਤੂੰ ਬਰਾਬਰ ਦਾ, ਧੀਮੀ ਵੀ ਚੱਜ ਦਾ ਹੀ ਹੋਵੇ, ਨਰਕ ਥੋੜ੍ਹਾ ਲਿਆ ਕੇ ਬੰਨਣਾ ਘਰੇ। ਧੀਮੀ ਹੋਵੇ ਧਰਮ ਨਾਲ ਸਵਰਗ ਹੋਵੇ, ਧੀਮੀ ਦੇ ਨਾਲ ਹੀ ਘਰ ਹੈ। ਮਾੜੀ ਧੀਮੀ ਮੈਂ ਕਿੱਥੋਂ ਲੈ ਆਵਾਂ ਯਾਰ, ਚੱਲ ਪਾ ਪੇਕ। ਛੱਜ ਦੇ ਮਤਲਬ ਤੇਰਾ ਬਾਈ, ਮਤਲਬ ਆਨੰਦ ਕਾਰਜਾਂ ਵਾਲੀ ਹੋਵੇ, ਪੁੰਨ ਦੀ ਹੋਵੇ, ਮੈਂ ਸਾਰਾ ਕੁਝ। ਹੋਰ ਇਹੀ ਤਾਂ ਮੈਂ ਕਹਿੰਦਾ, ਮੁੱਲ ਦੀ ਤੀਵੀਂ ਜਦ ਮਰਜ਼ੀ ਲੈ ਆਊਂਗਾ ਮੈਂ, 5 ਘੁਮਾ ਮੈਂ ਫੂਕਣੀ ਆ, ਕੱਲ੍ਹ ਨੂੰ ਲੈ ਆਊਂ। ਜਿਹੜੀ ਯਾਰ ਕਿਸੇ ਦਾ ਘਰ ਪੱਟ ਕੇ ਆਈ ਹੋਵੇ, ਉਹ ਮੇਰੇ ਵਰਗੇ ਕੋਲ ਕਹਿਣ ਲੱਗੀ ਉੜ ਜੂ ਲਾ ਜੂ ਭੱਜ ਜੂ, ਤਾਂ ਲੈ ਕੇ ਮੇਰੇ ਕੋਲੋਂ ਜਿਹੜਾ ਕੋਲ ਰਹਿੰਦਾ ਉਹ ਵੀ ਲੈ ਜੂ। ਨਹੀਂ ਬਾਈ, ਐ ਨਹੀਂ ਕਰਦੀਆਂ ਇਹ, ਜਿੱਥੇ ਆ ਕੇ ਬਸਦੀਆਂ ਨੇ ਉਹਦੀ ਸੁੱਖ ਮੰਗਦੀਆਂ। ਖਾਣ ਪਹਿਨਣ ਨੂੰ ਖੁੱਲ੍ਹਾ, ਕੋਲੋਂ ਬੰਦਾ ਹਿੱਲੇ ਨਾ, ਫੇਰ ਇਹਨੂੰ ਤਿਉ ਹੀ ਕਹਿੰਦੇ ਨੇ। ਪਰ ਤੈਨੂੰ ਨਹੀਂ ਪਤਾ, ਜਿਹੜੀ ਚੀਜ਼ ਮੁੱਲ ਦੀ ਹੋਵੇ ਉਹਦਾ ਪਤਾ ਨਹੀਂ ਕਦ ਉੱਡ ਜਾਂਦੇ ਆ। ਮੁੱਲ ਦੀ ਚੀਨੀ ਵੀ ਮੁੱਕੇ ਜਾਂਦੀ ਹੈ। ਬਾਈ ਲਿਆਂਦੀ ਸੀ ਕੋਈ, ਲਿਆਂਦੀ ਕਾਹਨੂੰ ਆ, ਮੈਂ ਸੁਣਦੇ ਆ ਇੱਥੇ ਕੰਦੇ ਦੇ ਮੁੰਡੇ ਨੇ ਕੇਰਾਂ ਲਿਆਂਦੀ ਸੀ ਐਤਕੀ ਸਿਆਲਾਂ 'ਚ 2 ਮਹੀਨੇ ਰਹੀ, ਐਂ ਰਹੀ ਜਿਵੇਂ ਇੱਥੇ ਦੀ ਜੰਮੀ ਹੁੰਦੀ ਆ ਕੰਜਰ ਦੀ। ਪਰ ਜਦੋਂ ਗਈ ਪਤਾ ਹੀ ਨਹੀਂ ਲੱਗਿਆ, ਊਂ ਹੀ ਪਤਾ ਨਹੀਂ ਲੱਗਿਆ ਕਿੱਧਰ ਗਈ, ਕਦੋਂ ਗਈ, ਕਿਹਦੇ ਨਾਲ ਗਈ। ਕਬੀਸ਼ਰ ਵਾਂਗੂ ਹੱਥ ਚੱਕਤਾ, ਤੈਨੂੰ ਲਿਆ ਕੇ ਦਈਏ ਬਾਈ ਕੋਈ। ਰਾਮ ਰਾਮ ਗਾਰਾ, ਇੱਦੋਂ ਚੰਗੇ ਆ। ਨਾਲੇ ਗੁਰਮੀਤ ਕੌਰ ਵੱਲ ਝਾਕ ਲੱਗ ਰਹੇ, ਜੇ ਮੁੱਲ ਦੀ ਹੋਵੇ ਪਰ ਹੋਵੇ ਚੱਜ ਦੀ ਹੋਵੇ, ਫੇਰ ਤਾਂ ਮੈਂ ਆ ਨਾ ਕੋਈ ਡਰ ਨਹੀਂ। ਚੱਜ ਦੀ ਹੋਊ, ਕੰਮ ਵੀ ਪੂਰਾ ਕਰੂ, ਨਾਲੇ ਇੱਕ ਮੁੰਡਾ ਇੱਕ ਕੁੜੀਆ, ਬੋਲ ਜੇ ਸਲਾਹ। ਅੱਛਾ ਨਾ ਬਈ, ਇਹ ਤਾਂ ਬਹੁਤ ਲੰਗ ਲੇੜ ਹੈ, ਇੰਨਾ ਕੀ ਕਰਨੀ ਆ, ਬਸ ਐਂ ਠੀਕ ਆ, ਕੀ ਕਰਨੀ ਆ ਹੁਣ। ਇੱਕ ਹੋਰ ਲਾ ਪੇਕ ਪਾ ਕੇ ਨਾ। ਉਹਨੇ ਗਲਾਸ ਚੱਕ ਕੇ ਐਨ ਬਰਾਬਰ ਬੋਤਲ ਕਰਕੇ ਗਲਾਸ 'ਚ ਝਾਕ ਕੇ ਕੰਗਣੀ ਬੰਨੀ, ਜਿਵੇਂ ਮਿਣਕੇ ਪਾਉਂਦਾ ਹੁੰਦਾ। ਗੁਰਮੀਤ ਕੁਰੇ ਲਿਆ ਹੁਣ ਰੋਟੀ ਖਾ ਲਈਏ ਭਾਈ, ਘਿਓ ਥੋੜ੍ਹਾ ਜਿਹਾ ਹੋਰ ਪਾ ਲਈ ਦਾਲ 'ਚ। ਨਾਲੇ ਮੈਨੂੰ ਨਾ ਬੋਲਣ ਦਾ, ਆਪ ਗੁਰਮੀਤ ਕੌਰ ਨੂੰ ਬੁਲਾਉਂਦਾ। ਦੋਨਾਂ ਨੇ ਰੋਟੀ ਖਾ ਲਈ। ਟੀਟੂ ਪਹਿਲਾਂ ਹੀ ਗੁਰਮੀਤ ਤੋਂ ਰੋਟੀ ਖਾ ਕੇ ਮੇਰੇ ਵਾਲੇ ਮੰਜੇ 'ਤੇ ਸੌਂ ਗਿਆ ਸੀ। ਠੰਡੀ ਠੰਡੀ ਹਵਾ ਆ ਰਹੀ ਸੀ, ਰਵੇਸਲੀ ਜ਼ਮੀਨ ਠੰਡੀ ਹੋ ਗਈ। ਦੂਜੇ ਪਾਸੇ ਮਿਲਖੀ ਨੇ ਮੰਜਾ ਢਾਹ ਲਿਆ। ਸਵਾਦ ਵਿੱਚੋਂ ਦਰੀਆਂ ਖੇਸ ਸਰਾਣੇ ਲਿਆ। ਮੈਂ ਟੀਟੂ ਨੂੰ ਸੁੱਤੇ ਪਏ ਨੂੰ ਗੋਦੀ ਚੁੱਕ 'ਚ ਪਾਤਾ। 3 ਬਿਸਤਰੇ ਮਿਲਖੀ ਨੇ ਆਪ ਵਿਛਾਏ। ਗੁਰਮੀਤ ਰੋਟੀ ਲਾ ਕੇ ਜੂਠੇ ਪੰਜ ਮਾਰ। ਮਿਲਖੀ ਕਹਿੰਦਾ ਨਾ ਇਹ ਹੋਣਾ ਕਰ ਭਾਈ, ਤੂੰ ਪੈ ਜਾ, ਮੈਂ ਆਪੇ ਮਾਂਜ ਨੂੰ ਭਾਂਡੇ। ਗੁਰਮੀਤ ਦੇ ਨਾਮ ਮੰਨਣ 'ਤੇ ਖੀਰੋ ਭਾਂਡੇ ਮੰਨ ਗਈ। ਅਸਮਾਨ 'ਚ ਖੱਖ ਚੜ੍ਹੀ ਹੋਈ ਪੂਰੀ, ਕੋਈ ਤਾਰਾ ਦੱਸੇ। ਹਵਾ ਵਗ ਪਈ। ਹਵਾ ਠੰਡੀ ਨਹੀਂ ਸੀ ਪਰ ਆਰਾਮ ਸੀ। ਮੁੜ ਕੇ ਠੰਡੀ ਹਵਾ ਆ ਗਈ। ਗੱਲਾਂ ਕਰਦੇ ਕਰਦੇ ਚੁੱਪ ਹੋ ਗਏ, ਸੌਂ ਗਏ। ਤੜਕੇ ਤੱਕ ਮੈਨੂੰ ਇਉਂ ਲੱਗੇ ਜਿਵੇਂ ਮਿਲਖੀ ਪਾਸੇ ਮਾਰੀ ਜਾਂਦਾ। ਮੂੰਹ ਨੇਰੇ ਉੱਠ ਕੇ ਬੱਕਰੀ ਚੋਕੇ ਚਾਹ ਬਣਾਤੀ, ਮੂੰਹ ਹੱਥ ਧੋ ਕੇ ਚਾਹ ਪੀਤੀ। ਗੁਰਮੀਤ ਨੇ ਟੀਟੂ ਨੂੰ ਜਗਾ ਕੇ ਚਾਹ ਪਿਲਾਤੀ। ਖਾਰੀ ਖਾਰੀ ਚਾਹ ਲੱਗੀ ਸਵਾਦ। ਥੋੜ੍ਹੀ ਪੀ ਲਈ। ਪੈਂਟ ਪਾ ਕੇ ਮੈਂ ਸਿਰ 'ਤੇ ਪੱਗ ਤਰੀ, ਸਾਈਕਲ ਚੱਕਿਆ, ਹਵਾ ਟੋਈ। ਛੋਟੇ ਭਾਈ ਆਹ ਤਿਆਰੀ ਜੀ ਕੀ ਕਰਦਾ ਫਿਰਦਾ ਯਾਰ, ਹਲੇ ਤਾਂ ਜੰਗਲ ਪਾਣੀ ਜਾਣਾ। ਨਹਾਵੋ ਧੋਵੋ, ਰੋਟੀ ਖਾ ਕੇ ਜਾਵੇ, ਇੰਨਾ ਸੱਜਰੇ ਤਾਂ ਕਿੱਥੇ ਵੀ ਜਾਣਾ ਯਾਰ। ਨਹੀਂ ਬਾਈ ਧੁੱਪ ਚੜ੍ਹ ਜਾਓ, ਫਿਰ ਰੋਟੀ ਉੱਥੇ ਜਾ ਕੇ ਖਾ ਲਾਂਗੇ। ਹੁਣ ਨਹਾਵਾਂਗੇ ਵੀ ਉੱਥੇ ਹੀ, ਗਰਮੀ ਆ ਜਾਣੀ ਰਾਤ 'ਚ। ਉਹ ਕਿਹੜੀ ਚੜ੍ਹ ਜੂ ਧੁੱਪ, ਵੱਡਿਆ ਅਫਸਰਾ, ਇੰਨੀ ਕਾਹਲ ਨਾ ਕਰ ਯਾਰ। ਨਹੀਂ ਕਾਹਲ ਵਾਲੀ ਕੋਈ ਗੱਲ ਨਹੀਂ, ਬਸ ਠੰਡੇ ਠੰਡੇ ਠੀਕ ਆ, ਜੰਗਲ ਪਾਣੀ ਰਾਹ 'ਚ ਹੋ ਲਾਂਗੇ। ਉਹ ਉੱਚੀ ਹੱਸਿਆ।
ਸਿਰ ਦੁਆਲੇ ਸਮੋਸਾ ਬਲੇਟਿਆ, ਖੁੱਲੀ ਦਾੜੀ ਦੀ ਗੁੱਟੀ ਕਰਕੇ ਪੰਪ ਤੋਂ ਪਾਣੀ ਦਾ ਡੋਲੂ ਭਰ ਲਿਆ। ਮੇਰੀ ਮਾਂ ਫੜ ਕੇ ਕਹਿਣਾ, ਓਏ ਆ ਚੱਲੀਏ, ਓਏ ਆ ਨਿਆਈਆਂ 'ਚ ਜਾ ਆਉਣਾ ਯਾਰ ਆਪਾਂ, ਚੱਲ ਤਾਂ ਸਹੀ। ਨਿਆਈਆਂ 'ਚੋਂ ਆ ਕੇ ਮੈਂ ਫੇਰ ਕਾਹਲ ਕੀਤੀ, ਉਹ ਪਾਣੀ ਦੀ ਬਾਲਟੀ ਭਰੀ, ਹੁਕਮ ਦਾ ਚੱਲ ਨਾ। ਗੁਰਮੀਤ ਨੂੰ ਕਿਹਾ, ਗੁਰਮੀਤ ਕੋਲੇ ਤੂੰ ਚਾਹ ਧਰ, ਮੈਂ ਲਿਆਉਣਾ ਬੱਕਰੀ ਤਿੱਖੀ ਜਿਹੀ ਬਣਾਉਣਾ, ਚਾਹ ਸਵਾਦ ਨਹੀਂ ਆ ਪਹਿਲੇ ਸਵੇਰ ਦੀ ਚਾਹ ਦਾ। ਪਿੰਡ ਤੋਂ ਬਾਹਰ ਕਾਫੀ ਦੂਰ ਤੱਕ ਉਹ ਸਾਨੂੰ ਛੱਡਣ ਆਇਆ। ਸਾਈਕਲ ਉਹਨੇ ਮੇਰਾ ਫੜਿਆ ਹੋਇਆ, ਅਸੀਂ ਦੋਨੇ ਤੁਰੇ ਜਾਂਦੇ ਸੀ। ਜਵਾਕ ਮੈਂ ਚੱਕਿਆ ਹੋਇਆ, ਪਹੇ 'ਚ ਟੀਟੂ ਕਹਿੰਦਾ ਅੱਤੀ ਅੱਤੀ ਅੱਤੀ। ਗੁਰਮੀਤ ਨੇ ਬਹਿ ਕੇ ਉਹਨੂੰ, ਜੰਗਲ ਪਾਣੀ ਹੋ ਗਿਆ, ਨੇੜੇ ਚੱਲ ਰਹੇ ਹਲਟ 'ਚ ਹੱਥ ਪੈਣ, ਜਾਣੀ ਮਿਲਖੀ ਨੂੰ ਐਂ ਸੀ ਵੀ ਟਾਈਮ ਲੱਗੀ ਜਾਵੇ। ਮਿਲਖੀ ਚੁੱਪਚਾਪ ਮੇਰੇ ਕੋਲ ਖੜਾ ਰਿਹਾ, ਮੈਂ ਵੀ ਕੋਈ ਨਹੀਂ ਸੀ ਬੋਲ ਰਿਹਾ, ਬਹੁਤ ਉਦਾਸ ਸੀ। ਗੁਰਮੀਤ ਟੀਟੂ ਨੂੰ ਗੋਦੀ ਚੁੱਕੀ ਜਾਂ ਸਾਡੇ ਵਾਲਾ, ਮਿਲਖੀ ਨੇ ਹੌਲੀ ਦੇ ਕੇ ਬੋਲ, ਹਾਏ ਤੂੰ ਫਿਰ। ਮੈਂ ਕਿਹਾ, ਹਾਂ ਬਈ ਤੂੰ ਫਿਰ ਕਰ ਲਈ ਗੱਲ ਜੇ ਸਿਰੇ ਚੜ੍ਹਦੀ ਆ। ਕਿਹੜੀ ਗੱਲ ਆ? ਮੈਂ ਕਿਹਾ, ਉਹ ਜਿਹੜੀ ਰਾਤ ਕਰਦਾ ਸੀ ਮੁੰਡੇ ਤੇ ਕੁੜੀ ਵਾਲੀ, ਉਹ ਤੀਵੀਂ ਦੀ, ਕਰ ਲਈ ਗੱਲ ਤੂੰ। ਮੈਂ ਫਿਰ ਸੋਚਦਾ, ਫਿਰ ਕਿਹਾ ਅੱਛਾ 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 ਮੈਂ ਕਰੂੰਗਾ, ਤੈਨੂੰ ਚਿੱਠੀ ਲਿਖੂੰ। ਫਿਰ ਚਿੱਠੀ ਨੂੰ ਕੀ ਆ ਯਾਰ, ਮੈਂ ਆ ਜਾਊਂ 10 ਦਿਨਾਂ ਨੂੰ ਆਪੇ ਹੀ, ਤੂੰ ਮਾੜਾ ਜਿਹਾ ਸੁਨੇਹਾ ਭੇਜ ਜਿਵੇਂ ਆਹ ਸੁਨੇਹਾ ਭੇਜਿਆ ਸੀ। ਗੁਰਮੀਤ ਨੇੜੇ ਆ ਚੁੱਕੀ, ਮੈਂ ਮਿਲਖੀ ਨੂੰ ਮੱਥਾ ਟੇਕਿਆ, ਮੱਥਾ ਮੰਨ ਕੇ ਉਹਨੇ ਮੇਰੇ ਵੱਲ ਹੱਥ ਮਿਲਾਇਆ। ਗੁਰਮੀਤ ਨੇ ਉਹਦੇ ਪੈਰੀ ਹੱਥ ਲਾ ਤੇ, ਸਿਰ 'ਤੇ ਹੱਥ ਰੱਖ ਕੇ ਕਹਿੰਦਾ, ਭਾਈ ਬਹੁਤਾ ਦਵੇ ਰੱਬ। ਮਿਲਖੂ ਨੇ ਟੀਟੂ ਦੀ ਗੱਲ 'ਚ ਹੱਥ ਫੇਰ ਕੇ ਪਿਆਰ ਦਿੱਤਾ। ਚੱਲ ਪਏ। ਥੋੜ੍ਹੀ ਦੂਰ ਜਾ ਕੇ ਮੈਂ ਪਿਛਾਂਹ ਝਿੰਕਿਆ, ਮਿਲਖੀ ਘੁੰਮ ਸਾਡੇ ਵੱਲ ਦੇਖਦਾ ਜਾ ਰਿਹਾ ਸੀ, ਪਿੰਡ ਨੂੰ ਮੁੜਿਆ ਜਾ ਰਿਹਾ ਸੀ। ਮੈਂ ਹੁਣ ਪੱਕਾ ਕਰ ਲਿਆ ਸੀ ਵੀ ਜਾਂਦੇ ਹੀ ਇਹਦੇ ਟੱਬਰ ਦੀ ਗੱਲ ਕਰਨੀ ਸੀ। ਦੁਬਾਰਾ ਇੱਕ ਵਾਰ ਫੇਰ ਮੈਂ ਮੁੜ ਕੇ ਝਾਕਿਆ, ਮਿਲਖੀ ਵੀ ਝਾਕ ਰਿਹਾ ਸੀ। ਮਿਲਖੀ ਦੀ ਉਧੇੜ ਮਾਣ ਜਿਹੜੀ ਹੈ ਉਹ ਮੈਨੂੰ ਦੱਸ ਰਹੀ ਸੀ ਵੀ ਮਿਲਖੀ ਹੁਣ ਖਾਰਾ ਦੁੱਧ ਨਹੀਂ, ਹੁਣ ਤਾਂ ਚੀਨੀ ਵਾਲੀ ਕੱਚੀ ਲੱਸੀ ਕਰਕੇ ਪੀਆ। ਗਲ ਪੂਰਾ ਸੂਤ ਨਹੀਂ ਸੀ, ਜ਼ੋਰ ਨਹੀਂ ਲਾ ਹੋਇਆ, ਨਹੀਂ ਤਾਂ ਕਹਾਣੀ ਜਿੰਨੀ ਮਿਲਖੀ ਦੀ ਵਧੀਆ ਸੀ ਬੱਲੇ ਬੱਲੇ ਹੋਣੀ ਸੀ। ਧੰਨਵਾਦ ਬਹੁਤ ਬਹੁਤ ਬਾਈ ਗੁਰਦਿਆਲ ਸਿੰਘ ਰਾਏ, ਉਹਨਾਂ ਦਾ ਆਸਟ੍ਰੇਲੀਆ 'ਚ ਕੌਪਸ ਹਾਰਬਰ ਰਹਿੰਦੇ ਆ, ਪ੍ਰੋਗਰਾਮ ਸੁਣ ਰਹੇ ਸੀ। ਬਾਈ ਸੋਢੀ ਚਾਹਲ ਹੁਣੀ ਗਏ ਹੋਏ ਆ ਉੱਥੇ ਪੱਲੀਆਂ ਵਾਲੇ, ਅਤੇ ਦੂਰ ਦੂਰ ਜਿੱਥੇ ਵੀ ਤੁਸੀਂ ਬੈਠੇ ਹੋ ਸੁਨੇਹੇ ਆਉਂਦੇ ਨੇ। ਕਹਾਣੀ ਤੁਸੀਂ ਪਸੰਦ ਕੀਤੀ ਹੈ, ਪਰ ਮਾਫੀ ਵੀ ਹੈ ਵੀ ਗੱਲ ਥੋੜ੍ਹਾ ਜਿਹਾ ਅੱਜ ਸੁਰ 'ਚ ਨਹੀਂ ਸੀ। ਜਗਦੀਪ ਬਰਾੜ ਜੀ ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਸੌਰੀ ਕੱਲ ਕਨੈਕਸ਼ਨ ਕੱਟ ਹੋ ਗਿਆ, ਗੱਲ ਨਹੀਂ ਹੋਈ ਆਪਣੀ। ਹਾਂ ਤੇ ਚਲੋ ਅੱਜ ਵਾਲੇ ਮਸਲੇ ਤੇ ਗੱਲ ਕਰਦੇ ਹਾਂ। ਵਾਕਿਆ ਹੀ ਬਾਈ ਇਹ ਜਿਹੜੇ ਕਿਰਦਾਰ ਨਾ ਪਿੰਡ ਜਿਹੇ ਤਕਰੀਬਨ ਹੁੰਦੇ ਸੀ ਇਸ ਤਰ੍ਹਾਂ ਦੇ, ਸਿੰਘ ਤਵੀਤਾਂ ਵਾਲੇ, ਤੇ ਫਿਰ ਐ ਜਮਾਂ ਪੂਰੇ ਪੱਬਾਂ ਦੇ ਹੁੰਦੇ ਸੀ ਬੰਦੇ ਇਹ। ਤੇ ਬਾਕੀ ਜਿਹੜੀ ਤੁਸੀਂ ਹੁਣ ਸੁਣਾਉਣ ਦਾ ਤਰੀਕਾ, ਤੇ ਜਿਹੜਾ ਬਾਈ ਸਭ ਤੋਂ ਨਵੇਕਲਾ ਨੋਟ ਕੀਤੀ ਆ ਅੱਜ ਵਾਲੀ ਕਹਾਣੀ ਦੇ ਵਿੱਚ, ਜਿਹੜਾ ਦਰਵੇਸ਼ ਦੀ ਆਵਾਜ਼ ਸੀ ਨਾ ਵਿੱਚ, ਜਮਾਂ ਸਿਰਾ ਹੀ ਹੋ ਗਿਆ ਉਹਦਾ। ਧੰਨਵਾਦ ਬਾਈ। ਥੈਂਕ ਯੂ ਬਰਾੜ ਸਾਹਿਬ, ਥੈਂਕ ਯੂ। ਇਹ ਝੰਡੇ ਹੇਠਲੇ ਬੰਦੇ ਹੁੰਦੇ ਸੀ, ਦਰਵੇਸ਼ ਪੂਰੇ ਬਹੁਤ ਕਾਇਮ, ਅਤੇ ਪਰ ਉਹ ਜਿਹੜੀ ਖੰਘਣ ਨਹੀਂ ਸੀ ਦਿੰਦੇ ਕਿਸੇ ਨੂੰ। ਫਿਰ ਉਹਨੇ ਜਦ ਦੇਖਿਆ ਰੋਟੀ ਪਾਣੀ ਗੁਰਮੀਤ ਕੌਰ ਬਣਾ ਗਈ, ਜਾਣ ਵੇਗਾ ਵੀ ਦੇਖ ਲਈ ਫਿਰ ਆ ਕਰ ਲਾਂਗੇ ਆਪਾਂ, ਹੈਂ ਤੂੰ ਹੀ ਆ ਜੀ। ਉਹ ਕਹਿੰਦਾ ਚਿੱਠੀ, ਕਹਿੰਦਾ ਚਿੱਠੀ ਨਹੀਂ ਮੈਂ ਆ ਜੂ ਯਾਰ, ਗੱਲ ਕਿਹੜੀ ਆ, ਜਿਹੜਾ ਦੂਰ ਆ ਮੈਂ ਆ ਜੂ। ਦਵਿੰਦਰ ਕੌਰ ਪੱਟੀ ਜੀ ਲਾਈਨ ਨੰਬਰ 1। ਹਾਂਜੀ ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ ਭੈਣ ਜੀ। ਹਾਂਜੀ ਮੈਂ ਜੀ ਤੁਹਾਡੀ ਕਹਾਣੀ ਸੁਣੀ ਆ, ਮੈਂ ਹਮੇਸ਼ਾ ਆਈ ਬੁੱਧਵਾਰ ਮੈਂ ਤੁਹਾਡੀ ਕਹਾਣੀ ਸੁਣਦੀ ਹਾਂ। ਧੰਨਵਾਦ ਜੀ। ਤੇ ਮੈਨੂੰ ਇੰਨਾ ਵਧੀਆ ਲੱਗਦਾ, ਤੇ ਮੈਂ ਇਕੱਲੀ ਕੰਮ ਕਰੀ ਜਾਂਦੇ ਨਾਲ ਮੇਰੇ ਦਿਮਾਗ ਦੇ ਵਿੱਚ ਨਾ ਮੈਨੂੰ ਹਾਸਾ ਬਹੁਤ ਆਉਂਦਾ, ਤੇ ਮੈਂ ਸੋਚਦੀ ਵੀ ਤੁਸੀਂ ਇੰਨਾ ਤੁਹਾਡਾ ਦਿਮਾਗ ਪਰਮਾਤਮਾ ਨੇ ਤੁਹਾਡੀ ਦੀ ਬਖਸ਼ਿਸ਼ ਆ ਕਿ ਤੁਸੀਂ ਕਿੰਨਾ ਵਧੀਆ ਉਹਨੂੰ ਸਾਰੀਆਂ ਚੀਜ਼ਾਂ ਆਪੇ ਹੈਂਡਲ ਕਰੀ ਜਾਂਦੇ ਜੀ। ਧੰਨਵਾਦ। ਆਈ ਐਮ ਵੈਰੀ ਹੈਪੀ, ਬਹੁਤ ਖੁਸ਼ੀ ਹੁੰਦੀ ਮੈਂ ਜਦੋਂ ਮੈਂ ਤੁਹਾਨੂੰ ਆਵਾਜ਼ ਸੁਣਦੀ, ਮੈਂ ਬਹੁਤ ਖੁਸ਼ ਹੁੰਦੀ ਹਾਂ। ਧੰਨਵਾਦ। ਤੇ ਬਾਕੀ ਭਾਜੀ ਆ ਬਾਕੀ ਜਿਹੜੀਆਂ ਇਲੈਕਸ਼ਨ ਦੀ ਹੋ ਰਹੀ ਆ, ਹੁਣ ਕੋਈ ਕਹਿ ਰਿਹਾ ਡੱਗ ਮੁਕੱਲਮ ਕੋਈ ਕੁਛ ਹੋਣਾ, ਬਾਕੀ ਮਸਲੇ ਜਿਵੇਂ ਕਿੰਨੇ ਟ੍ਰੇਨ ਦਾ ਕਰ ਲਓ, ਇਹ ਕਰ ਲਓ, ਬਟ ਜਿਹੜੀਆਂ ਰੈਂਟ ਜਿਹੜੇ ਇੰਨੇ ਵਧੇ ਹੋਏ ਆ, ਪਲੀਜ਼ ਇਹ ਸਹੀ ਵੀ ਰੈਂਟ ਤੇ ਆ, ਇਹਦੇ ਬਾਰੇ ਕੋਈ ਸੋਚੋ ਜੀ। ਜੀ ਬੇਸਮੈਂਟਾਂ ਦੀਆਂ 1800 ਜੀ ਰੈਂਟ ਵਾ, ਬੜਾ ਬੁਰਾ ਹਾਲ ਜੇ। ਹੁਣ ਜਿਹੜੇ ਪੈਨਸ਼ਨ ਵਾਲੇ ਬੰਦੇ, ਆਪਾਂ ਪੈਨਸ਼ਨ ਲੈਂਦੇ ਆ, ਅਸੀਂ ਰੈਂਟ ਦੇਈ ਜਾਂਦੇ, 1300 ਰੈਂਟ ਅਸੀਂ ਦੇ ਰਹੇ ਹਾਂ ਨਾ, ਮਤਲਬ ਕੁਛ ਨਾ ਕੁਛ ਜਿਸ ਤਰ੍ਹਾਂ ਇਹ ਜ਼ਰੂਰ ਪਲੀਜ਼ ਇਹਦੇ ਬਾਰੇ ਕੁਛ ਗੱਲ ਕਰੂੰਗਾ ਜੀ। ਧੰਨਵਾਦ। ਓਕੇ, ਥੈਂਕ ਯੂ ਸੋ ਮਚ ਜੀ। ਮਾਝੇ ਦੀ ਬੋਲੀ ਆ ਜਿਹੜੀ, ਉਹਦਾ ਕਿਤੇ ਰੀਸ ਆ, ਉਹਦੀ ਕੋਈ ਮਝੈਲੀ ਬੋਲੀ ਦੀ ਰੀਸ ਹੀ ਹੈ ਨਹੀਂ। ਲਓ ਜੀ, ਰੱਬ ਰਾਖਾ। ਫਿਰ ਕੱਲ੍ਹ ਨੂੰ ਆਉਣੇ ਆ ਜੇ ਸਿਹਤ ਠੀਕ ਰਹੀ, ਜੇ ਨਾ ਗਲ ਸੂਤ ਹੋਇਆ ਫਿਰ ਔਖਾ।